Allah'a doğru. Bak. Allahu Akbar, Allahu Akbar. Allahu Akbar. Allahu Akbar. أشهد أن لا إله إلا الله. أشهد أن لا إله إلا الله. أشهد أن لا إله إلا الله. وحده لا شريك. وحده. أشهد أن محمد رسول الله. أشهد أن محمد رسول الله. أشهد أن محمد رسول الله. صلى الله. لا حول ولا قوة إلا بالله. لا حول ولا قوة إلا بالله. حي على الفلاح. لا حول ولا قوة إلا بالله. حي على الفلاح. لا حول ولا قوة إلا بالله. الله أكبر الله أكبر لا إله إلا الله لا إله إلا الله اللهم صل على محمد وعلى آل محمد كما صليت على إبراهيم إبراهيم إنك حميد مجيد بارك على محمد وعلى آل محمد كما باركت على إبراهيم رب هذه الدعوة التامة والصلاة القائمة آت محمدا الوسيلة والفضيلة ومقاما محمودا الذي وعدته الحمد لله وسلام على عباده الذين اصطفى أما بعد فأعوذ بالله من الشيطان الرجيم بسم الله الرحمن الرحيم يا أيها النبي حرض المؤمنين على القتال إن يكن منكم 20 صابرون يغلبوا 200 وإن يكن منكم 100 يغلبوا 1000 من الذين كفروا بأنهم قوم لا يفقهون الآن خفف الله عنكم وعلم أن فيكم ضعفا وإن يكن منكم 100 صابرة يغلبوا 200 وَإِنْ يَكُمْ مِنْكُمْ أَلْفٌ يَغْلِبُوا أَلْفَانِ بِإِذْنِ اللَّهِ وَاللَّهُ مَعَ الصَّابِرِينَ حاضرین کرام قرآن مجید کا دسواں پارا سورہ الانفال اور وہ 65 تے 66 دو آیتاں پڑھیاں مضمون جڑا تہاڈے سامنے چل رہا خلافت دے بارے مگر وہ سلسلے تمہیدی باتاں کچھ ضروری ہے واقعہ کربلا دی اہمیت جڑی لوگوں نے بالکل نظر انداز کرتی یقین جانو ایک روشنی دا مینار ہے جنہوں بحثاں چل جاتا یزید حسین رضی اللہ عنہ پھسے ہے گل نہیں سمجھتے کہ یہ بہت بڑی بات ہے دین دا ایک تھم ہے اگر یہ گر جائے تو دین کچھ بھی نہیں صرف یہ اپنے جگہ سے ملا کھاندے کھیراں حلوے انہاں لئی روس آ جائے امریکہ آ جائے انہاں دا اسلام ٹھیک ہی ٹھیک انہاں نوں کی پتہ بھی خلافت کی شاید جس لئی جان دینی اور بچے قربان کر لینے منظور کیتے حسین رضی اللہ عنہ خلافت نوں پہچانو تے صحیح پہلا یہ بات جڑی ہے سمجھ ہونا چیر نہیں آنی جب تک پہلا اگلی وقت بھائی وقت زیادہ ہو گیا میرے لحاظ اس تو خطبے زیادہ کر دینے وقت دے اندر رہنا مگر یہ بات اس طرح بیان کر دینی کہ اگر یہ کتاب چھپے تو 1400 سال کا جڑا قرضہ اتارا جائے میں یہ بارے اتنا غرق ہو گیا اور حدیث دے دفتر کھنگالے قصہ کی یہ لیے یقین جانو پہلا یہ گل صاف کرنی پڑی بے رسول اللہ دے زمانے جڑے لوگ ایمان لے سارے ایک وجہ نہیں سی یہ کوڑوں گل بنائی ہے بھائی جنہیں حضور نو ویکھ لیا وا درجہ بناوٹی گل صرف پردہ پاؤنے جرمان سے گل بنائی ہوئی دین سے کوئی وجود نہیں اس زمانے کے لوگوں سے وہی قانون لگ جڑے سڑتے ہیں جن برا کیتا برا پہلا یہ صاف کرو ذہن بت پرستی چھڈو جتھے انبیاء علیہ السلام کی اختاواں رب گندا اسے صحابی کی ہے
ਬਨਾਉਟੀ ਗੱਲ ਬਣਾ ਲਈ ਵੀ ਬੰਦੇ ਫੜੇ ਨਾ ਜਾਣ। ਇਸ ਪਾਰੋਂ ਸਾਡੇ ਬਹੁਤ ਬੜੇ ਬੜੇ ਇਮਾਮ ਹੈ ਜਿਹਨਾਂ ਦਾ ਮੈਂ ਨਾਂ ਲਵਾਂ ਤਾਂ ਹੈਰਾਨ ਹੋਵੋ, ਜਿਹੜੇ ਆਉਂਦੇ ਸਭ ਕੁਛ ਬਿਆਨ ਕਰੋ ਇਮਾਮ ਹੁਸੈਨ ਰਜ਼ੀ ਦੀ ਸ਼ਹਾਦਤ ਬਿਆਨ ਕਰਨਾ ਹਰਾਮ। ਚੋਰ ਜੋ ਦਾੜੀ ਚਿਨਕਾ, ਪਤਾ ਵੀ ਅਸੀਂ ਜੁਰਮ ਕੀਤਾ ਛੁਪਾਉਣਾ ਚਾਹੁੰਦੇ। ਖੁਦਾ ਦੇ ਬੰਦੇ ਜਿਹੜੀ ਮੈਂ ਤੁਹਾਡੇ ਸਾਹਮਣੇ ਦੋ ਪੜ੍ਹੀਆਂ, ਇਹਦੇ 'ਚ ਕੀ ਰੱਬ ਨੇ ਗੱਲ ਬਿਆਨ ਕੀਤੀ? ਉਦੋਂ ਹੀ ਦੱਸਦਾ ਮੈਂ ਰਸੂਲਾਂ ਦੇ ਜ਼ਮਾਨੇ 'ਚ ਕਲਮਾ ਪੜ੍ਹਨ ਵਾਲੇ ਇੱਕ ਲੈਵਲ ਦੇ ਨਹੀਂ। ਇਹ ਗੱਲ ਲੋਕਾਂ ਦੀ ਸਮਝ 'ਚ ਆ ਜਾਵੇ ਤਾਂ ਪਤਾ ਲੱਗੇ ਵੀ ਕੋਈ ਸਹਾਬੀ ਜੇ ਥੱਲੇ ਆਉਂਦਾ ਤਾਂ ਕੁਰਾਨ ਦੱਸਦਾ ਵੀ ਉਸੇ ਦਰਜੇ ਦਾ ਸੀ ਉਹ। ਅੱਲਾਹ ਪਾਕ ਨੇ ਇਹਦੇ 'ਚ ਪਹਿਲਾਂ ਰਸੂਲ ਕਰੀਮ ਅਲੈਹਿ ਸਲਾਮ ਨੂੰ ਫਰਮਾਇਆ, ਤੁਸੀਂ ਕਹਿ ਦਿਓ ਵੀ ਮੁਸਲਮਾਨ 20 ਹੋਣਗੇ ਨਾ ਤਾਂ 200 'ਤੇ ਗਲਬ ਆਉਣਗੇ, ਔਰ ਅਗਰ 100 ਹੋਣਗੇ ਤਾਂ 1000 'ਤੇ ਗਲਬ ਆਉਣਗੇ। ਉਸ ਵੀ ਇੱਕ ਕਾਫਰ ਦਾ ਮੁਕਾਬਲਾ, 10 ਕਾਫਰਾਂ ਦਾ ਮੁਕਾਬਲਾ ਇੱਕ ਮੁਸਲਮਾਨ, ਉਸੇ ਕੁਰਾਨ 'ਚ ਆ ਗਿਆ। ਫਿਰ ਹੈਰਾਨ, ਮੁਸਲਮਾਨ ਵੱਧ ਗਏ, ਬਹੁਤ ਹੋ ਗਏ, ਈਮਾਨ ਘੱਟ ਗਿਆ। ਹਜ਼ੂਰ ਦੇ ਦੌਰ 'ਚ ਕਿੰਨਾ ਘਟਿਆ? ਇੱਕ 10 ਦਾ ਮੁਕਾਬਲਾ ਸੀ, ਇੱਕ 2 ਦਾ ਰਹਿ ਗਿਆ ਕੁਰਾਨਾਂ ਦਾ, ਕਿ ਹੁਣ ਇਹ ਨਹੀਂ ਈਮਾਨ, ਉਹ ਨਹੀਂ ਰਹੇ। ਉਹ ਪਹਿਲਿਆਂ ਦੇ ਈਮਾਨ ਮਜ਼ਬੂਤ ਸੀ, ਉਹ ਇੱਕ 10 ਦਾ ਮੁਕਾਬਲਾ ਕਰ ਅੱਲਾ ਅਲ ਆਨਾ ਖਫਾ ਫਲਾਨਕੁਮ। ਹੁਣ ਰੱਬ ਨੇ ਪਾਈ ਬੋਝ ਘਟਾ ਦਿੱਤਾ, ਇੱਕ 10 ਵਾਲੀ ਨਹੀਂ ਗੱਲ ਰਹੀ। ਵਾਰੇ ਮਨ ਨਾ ਫੀ ਕੁਮਜ਼ਾਫ, ਅੱਲਾ ਨੂੰ ਮਾਲੂਮ ਹੋ ਗਿਆ ਵੀ ਤੁਹਾਡੀ ਬਸੀਰਤ ਔਰ ਤੁਹਾਡੀ ਅਜ਼ੀਮਤ ਔਰ ਈਮਾਨ ਜਿਹੜੇ ਉਹਦੀ ਕਮਜ਼ੋਰੀ ਆ। ਮੁਸਲਮਾਨ ਹੋ ਗਿਆ ਜ਼ਿਆਦਾ, ਈਮਾਨ ਕਮਜ਼ੋਰ। ਅੱਲਾ ਨੇ ਆਖਿਆ ਕਮਜ਼ੋਰੀ ਦਾ ਇਲਮ ਹੋ ਗਿਆ, ਹੁਣ ਸਿਰਫ ਇਹ ਆ ਵੀ ਤੁਹਾਡੇ 'ਚੋਂ 100 ਹੋਊਗਾ ਤਾਂ 200 ਦਾ ਮੁਕਾਬਲਾ ਕਰ ਸਕਦਾ, ਔਰ 1000 ਹੋਣਗੇ ਤਾਂ 2000 ਦਾ ਮੁਕਾਬਲਾ। ਉਹ ਪਹਿਲਾਂ 1-10, ਹੁਣ 1-2, ਕਿਉਂ? ਦਫ ਔਰ ਸਲਾਈ ਸਾਹਿਬ ਫਰਮਾਇਆ ਇਹਨੂੰ ਜਿਸਮਾਨੀ ਕਮਜ਼ੋਰੀ ਨਾ ਕਰੋ, ਬਸੀਰਤ ਔਰ ਈਮਾਨ ਦੀ ਕਮਜ਼ੋਰੀ। ਈਮਾਨ ਕਮਜ਼ੋਰ ਹੈ, ਕਲਮਾ ਪੜ੍ਹੀ ਜਾਂਦੇ ਨਹੀਂ ਉਹ ਪੁਖਤੀ, ਔਰ ਕੁਰਾਨ ਮਜੀਦ ਸੂਰਾ ਤੌਬਾ ਬਾਅਦ ਫਿਰ ਫੈਲ ਜਾਂਦੀ ਹੈ। ਉਹ ਜਿੱਥੋਂ ਰਜ਼ੀ ਅੱਲਾਹ ਅਨਹੁ ਰਜ਼ੂ ਪੜ੍ਹਦੇ ਕੁਰਾਨ ਪਾਕ ਨਾਲ ਸਰੀ ਜ਼ੁਲਮ ਕਰੀ, ਐਡੇ ਧੋਖਾਬਾਜ਼ ਲੋਕ ਆ। ਕੁਰਾਨ ਨੇ 3 ਗਰੁੱਪ ਉੱਥੇ ਬਿਆਨ ਕਰ ਲਏ, ਬਸ ਸਭ ਇੱਕ ਵਲੂਨ ਮਿਨ ਅਲ ਮੁਹਾਜਰੀਨ ਵਲ ਅਨਸਾਰ ਵੱਲਜ਼ੀਨ ਤਬੂਮ ਬੇਸਾਨ। ਇੱਕ ਗਰੋਹ ਹੈ ਕਿ ਜਿਹੜੇ ਨੇਕੀਆਂ 'ਚ ਪਹਿਲ ਕੀਤੀ, ਉਹਨਾਂ ਨੇ ਸ਼ੁਰੂ 'ਚ ਕਲਮਾ ਪੜ੍ਹਿਆ ਔਰ ਬਹੁਤ ਅੱਗੇ ਨਿਕਲ ਗਿਆ, ਜਿਹਾਦ ਕੀਤੇ, ਮਾਲ ਕੁਰਬਾਨ ਕੀਤੇ, ਅਤੇ ਕੁਛ ਬਾਅਦ 'ਚ ਆਏ ਮਗਰ ਉਹ ਵੀ ਜਿਹੜੇ ਸੀ ਬੇਅਹਿਸਾਨ, ਜਿੱਦਾਂ ਦੇ ਪਹਿਲੇ ਸੀ ਉਦਾਂ ਦੀਆਂ ਨੇਕੀਆਂ ਉਹਨਾਂ ਨੇ ਕਰਕੇ ਖਾਈ। ਇਹਨਾਂ ਲਈ ਫਰਮਾਇਆ ਕਿ ਅੱਲਾ ਇਹਨਾਂ 'ਤੇ ਰਾਜ਼ੀ ਹੈ ਅਤੇ ਇਹ ਰੱਬ 'ਤੇ ਰਾਜ਼ੀ, ਇਹ ਅੱਗੇ ਨਿਕਲ ਗਿਆ ਨੇਕੀ। ਦੂਜੇ ਗਰੋਹ ਦਾ ਉੱਥੇ ਇਹ ਹੈ ਸੂਰਤ ਤੌਬਾ ਔਰ 100, 101, 103 ਕੱਢ ਕੇ ਵੇਖ ਲਿਓ ਅਤੇ ਕੀ ਮੌਲਵੀ ਚਲਾਕੀ ਕਰਦੇ ਰਜ਼ੀ ਅੱਲਾ ਨਾਲ ਰਜ਼ੀ ਨਾਲ ਪੜ੍ਹੇ। ਉਹ ਬਹੁਤ ਥੋੜ੍ਹੇ ਜਿਹੇ ਬੰਦੇ ਪਹਿਲੇ ਜਿਹੜੇ ਸੀ ਗਰੋਹ। ਦੂਜਾ ਅੱਲਾ ਨੇ ਫਰਮਾਇਆ ਮਿਮਨ ਹੌਲਕ ਮਿਨ ਅਲ ਅਰਾਬ ਮੁਨਾਫਿਕੂਨ ਮਿਨ ਅਹਲ ਅਲਮਦੀਨਾ, ਤੇਰੇ ਅਸਹਾਬ 'ਚ ਅੱਲਾ ਦੇ ਰਸੂਲ ਮਦੀਨੇ 'ਚ ਇਰਦ ਗਿਰਦ ਮੁਨਾਫਿਕ ਬਹੁਤ ਜੰਗੇ, ਉਹ ਚੀਜ਼ ਤੀਸਰਾ ਹਿੱਸਾ ਨਿਕਲਾਇਆ ਸੀ। ਲਾ ਤਾਲ ਮਹਾਰਾਜ ਵਲ ਨਿਫਾਕ, ਉਹ ਪੱਕੇ ਬੇਈਮਾਨ ਹੈ, ਮਾਹਿਰ ਹੈ। ਲਾ ਤਾਲ ਮਹਮ ਨਾਹਨੂ ਨਾਲ, ਇੰਨੇ ਮਾਹਿਰ ਹੈ ਕਿ ਤੂੰ ਨਬੀ ਹੁੰਦਿਆਂ ਵੀ ਨਹੀਂ ਸਮਝ ਸਕਦਾ ਕਿ ਮੁਨਾਫਿਕ ਸਿਰਫ ਅਸੀਂ ਜਾਣਦੇ। ਇਹ ਕਿੱਧਰ ਲੈ ਜਾਣੇ ਲੋਕਾਂ ਦੇ ਵੇਖਣ 'ਚੋਂ ਸਾਹਬ ਹੀ ਹੈ, ਰਸੂਲ ਨਹੀਂ ਜਾਣਦਾ, ਤੁਸੀਂ ਕਿਸੋਂ ਜਾਣਨਾ? ਖੁਦਾ ਦਾ ਖੌਫ ਕਰੋ, ਨਾ ਕਹੋ ਕਿ ਉਸ ਜ਼ਮਾਨੇ ਦੇ ਸਾਰੇ ਠੀਕ ਸੀ। ਇੱਕ ਆਲਾ ਤਰੀਨ ਗਰੋਹ ਸੀ ਇੱਕ ਮੁਨਾਫਿਕਾਂ ਦਾ, ਔਰ ਤੀਜਾ ਦਰਮਿਆਨਾ ਸੀ, ਮੁਨਾਫਿਕ ਨਹੀਂ ਸੀ, ਲਿਆਏ ਈਮਾਨ ਹੀ ਸੀ, ਮਗਰ ਰਲਵੇਂ ਮਿਲਵੇਂ ਕੰਮ। ਉਹ ਨਾਲ ਹੀ ਅਗਲੀ ਆਇਤ ਵਾਖਰ ਨਾ ਤਰਫੂ ਬਜਨੂਬ ਮੈਂ ਖਰਾ ਤੂੰ ਅਮਲਨ ਸਾਹ ਲਿਆ ਵਾਖਰਾ ਸਹੀ ਹੈ। ਉਹ ਰਲਵੇਂ ਮਿਲਵੇਂ ਕੰਮ ਕਰਦੇ, ਵਿੱਚੇ ਚੰਗੇ ਹੁੰਦੇ, ਵਿੱਚੇ ਬੁਰੇ ਹੁੰਦੇ। ਇਹਨਾਂ ਨੂੰ ਕੋਈ ਨਹੀਂ ਆਖਿਆ ਬਖਸ਼ਣਾ, ਅਸੱਲਾ ਹੋਈ ਤੂੰ ਬਲਨ, ਸ਼ਾਇਦ ਅੱਲਾ ਇਹਨਾਂ ਤੌਬਾ ਕਬੂਲ ਕਰ ਲੈ। ਇਹ ਸ਼ਾਇਦ ਇਹ 3 ਗਰੁੱਪ ਉਸੇ ਜਗ੍ਹਾ ਇੱਕ ਐਤ ਫੜੀ ਜਾਂਦੇ ਹਰ ਮੈਂਬਰ 'ਤੇ ਚੜ੍ਹਨੇ ਰਜ਼ੀ ਅੱਲਾ ਨਾਲ। ਉਹ ਭਾਈ ਨੇਕੀਆਂ 'ਚ ਬਹੁਤ ਅੱਗੇ ਗਰੋਹ ਅੱਗੇ ਜਿਹਨਾਂ ਦੀ ਉਹ ਸ਼ਾਨ ਹੈ, ਦੂਜਾ ਮੁਨਾਫਿਕਾਂ ਦਾ ਗਰੋਹ ਆ, ਤੀਸਰਾ ਉਹ ਜਿਹੜੇ ਰਲਵੇਂ ਮਿਲਵੇਂ ਕੰਮ ਕਰਦੇ। ਔਰ ਇੱਕ ਆਇਤ ਜਿਹੜੀ ਉਹ ਸੂਰਾ ਆਲ ਇਮਰਾਨ ਦੀ ਸਾਹਮਣੇ ਰੱਖਣੀ ਹੈ ਕਿ ਜੰਗੇ ਉਹ ਜਿਸ ਹੋਇਆ ਬਾਅਦ 'ਚ ਆਇਆ ਤੁਸੀਂ ਹਜ਼ਰਤ ਅਬਦੁੱਲਾ ਇਬਨ ਮਸੂਦ, ਹਜ਼ਰਤ ਅਬਦੁਰਮਾਨ ਬਿਨ ਆਫ, ਹਜ਼ਰਤ ਅਬੂਤਲਾ, ਤਿੰਨਾਂ ਦੀ ਰਵਾਇਤ ਇਮਾਮ ਇਬਨ ਕਸੀਰ ਨੇ ਲਿਖੀ। ਔਰ ਹਜ਼ਰਤ ਅਬਦੁੱਲਾ ਬਿਨ ਮਸੂਦ ਆਉਂਦੇ, ਇਸ ਤੋਂ ਪਹਿਲਾਂ ਸਾਨੂੰ ਕਸਮ ਦਿੰਦਾ ਅਤੇ ਮੈਂ ਤਿਆਰ ਸੀ ਵੀ ਕਹਿ ਦਿਆਂ ਵੀ ਸਾਹਬਾ 'ਚ ਕੋਈ ਦੁਨੀਆ ਦਾ ਤਾਲਬ ਨਹੀਂ, ਈਮਾਨ ਸੀ ਸਾਡਾ, ਬੇ ਸਾਰੇ ਦੀਨ ਲਿਆ ਪਰੋਂ ਆਇਆ। ਮਗਰ ਜਦੋਂ ਆਇਤ ਉੱਤਰ ਗਈ ਮੈਨ ਕੁੰਮਈ ਉਰੀਦ ਦੁਨੀਆ ਵ ਮੈਨ ਕੁੰਮਈ ਉਰੀਦ ਆਖਰਾ, ਤੁਹਾਡੇ ਵਿੱਚ ਹੀ ਉਹ ਸਾਹਬ ਹੈ ਜਿਹੜੇ ਦੁਨੀਆ ਚਾਹੁੰਦੇ ਆ ਅਤੇ ਤੁਹਾਡੇ ਵਿੱਚ ਹੀ ਉਹ ਜਿਹੜੇ ਆਖਰ ਚਾਹੁੰਦੇ। ਉਸ ਵੇਲੇ ਮੈਨੂੰ ਹੈਰਾਨੀ ਹੋਈ ਵੀ ਪਹਿਲੇ ਜ਼ਮਾਨੇ 'ਚ ਹੀ ਆਵੜੇ ਜਿਹੜੇ ਦੁਨੀਆ ਚਾਹੁੰਦੇ। ਇਹ ਕੁਰਾਨ ਹੈ ਜਿਹੜੀ ਸਵਾ ਫਰਮਾਉਂਦਾ, ਹੁਣ ਨਹੀਂ, ਹੁਣ ਨਹੀਂ ਅਸੀਂ ਕਹਿ ਸਕਦੇ ਵੀ ਕੌਣ ਦੁਨੀਆ ਦੀ ਆਯਾਤ ਕੌਣ ਦਿੱਲੀ। ਇਹ ਕੁਰਾਨ ਪਾਕ ਦੇ ਹਵਾਲੇ ਦਿੱਤੇ ਤਾਂ ਕਿ ਪਰੇਸ਼ਾਨ ਨਹੀਂ ਹੋਣਾ ਵੀ ਐਡੇ ਐਡੇ ਹਿਸਾਬ ਦਾ ਤੁਸੀਂ ਨਾ ਰਹਿੰਦੇ। ਖੁਦਾ ਤੋਂ ਡਰ ਜਾਓ, ਹਿਸਾਬ ਦਾ ਅੱਲਾ ਨੂੰ ਪਤਾ ਕਿਹੜੇ ਸੱਚੇ ਹਿਸਾਬ ਹੈ ਵਿੱਚੋਂ ਅਤੇ ਕਿਹੜੇ ਨਹੀਂ। ਲੋਕਾਂ ਲਈ ਸਾਰੇ ਹਿਸਾਬ ਹੀ ਸੀ, ਹੱਤਾ ਕਿ ਰਸੂਲ ਕਰੀਮ ਅਲੈਹਿ ਸਲਾਮ ਨੇ ਅਬਦੁੱਲਾ ਬਿਨ ਉਬੈ ਨੂੰ ਆਪਣੇ ਹਿਸਾਬ ਕੀਆ, ਜਦੋਂ ਆਖਿਆ ਕਿ ਯਾ ਰਸੂਲ ਇਜਾਜ਼ਤ ਦੇ ਉਹਨੂੰ ਕਤਲ ਕਰ ਦੀਏ ਜਾਂ ਇਹਨੂੰ ਕਤਲ ਕਰ ਦੀਏ। ਹਜ਼ੂਰ ਨੇ ਫਰਮਾਇਆ ਦੁਆਈ ਮਚਾਉਣੀ ਹੈ ਤੁਸੀਂ, ਅੰਨਾ ਮੁਹੰਮਦ ਨਹੀਂ ਅਖਤੁੱਲਾ ਸਾਹਿਬ,
ਕਿ ਮੁਹੰਮਦ ਆਪਣੇ ਹਿਸਾਬ ਨੂੰ ਹੀ ਕਤਲ ਕਰਨ ਲੱਗ ਪਿਆ, ਇਹ ਰਹਿਣ ਦਿਓ ਅੱਗੇ ਹੀ ਨਿਬੜ ਗਏ, ਮੈਂ ਕੀ ਕਰਾਂ? ਇਹਨਾਂ ਨੇ ਉੱਤੋਂ ਕਲਮਾ ਪੜਿਆ, ਮਰਵਾਵਾਂ, ਦੁਆਈ ਮੱਝ ਜਾਣੀ ਵੀ ਹਰ ਦੂਜੇ ਦਿਨ ਹੈ, ਇਸ ਤੋਂ ਅਸਾਬ ਦਾ ਪਹਿਲਾਂ ਸੇ ਇਨਸਾਫ ਕਰੋ ਕੁਰਾਨ ਦੇ ਮੁਤਾਬਕ। ਉੱਥੇ ਹਰ ਕਿਸਮ ਦੇ ਲੋਕ ਸੀ, ਆਲਾ ਤਰੀਨ ਵੀ ਆ ਜਿਹੜੇ ਬਹੁਤ ਉੱਚੇ ਨਿਕਲਦੇ, ਦੁਨੀਆਂ ਦੇ ਤਾਲਬ ਵੀ ਆ, ਮੁਨਾਫਿਕ। ਰਸੂਲ ਕਰੀਮ ਅਲੈਹਿ ਸਲਾਮ ਇਹ ਸਭ ਕੁਝ ਜਾਣਦੇ ਸੀ, ਵਹੀ ਦੇ ਜ਼ਰੀਏ ਆਪ ਨੂੰ ਪਤਾ ਸੀ, ਦੋ ਖਤਰੇ ਸਿਰ 'ਤੇ ਮਿਲਾਉਂਦੇ ਸੀ। ਇਹ ਵਾਕਿਆ ਕਰਬਲਾ ਵਾਲੀ ਸਮਝੋ, ਕੀ ਕਰਾਂ, ਇਹ ਗੱਲ ਬਹੁਤ ਲੰਮੀ ਕਰਨੀ ਪਈ, 1400 ਸਾਲ ਹੋ ਗਿਆ ਪਰਦਾ ਪਾਇਆ। ਇਹ ਕਿਆਮਤ ਕਿਉਂ ਆਈ, ਕਿਉਂ ਅੱਲਾਹ ਦੇ ਰਸੂਲ ਦਾ ਬੱਚਾ ਬੇਸਬਰਾ ਹੋ ਗਿਆ, ਔਰ ਕਿਉਂ ਅਲੀ ਨੂੰ ਮੈਦਾਨ 'ਚ ਨਿਕਲ ਕੇ ਤਲਵਾਰ ਫੜਨੀ ਪਈ ਬੁਢਾਪੇ 'ਚ ਮੁਸਲਮਾਨਾਂ ਦੇ ਖਿਲਾਫ? ਅੱਲਾਹ ਦੇ ਰਸੂਲ ਅਲੈਹਿ ਸਲਾਮ ਨੇ ਇੱਕ ਦਿਨ ਫਰਮਾਇਆ, ਇਹ ਸ਼ਰਫ ਸੁਣਨਾ ਇਮਾਮ ਬਗਵੀ ਦੀ ਮੁਸਨਦ ਅਹਿਮਦ ਵੀ ਔਰ ਅਲਾਮਾ ਅਲਬਾਨੀ ਸਾਹਿਬ ਦਾ ਸਿਲਸਿਲਾ ਤੁਲ ਹਦੀਸ ਹੈ, 5ਵੀਂ ਜਿਲਦ, ਉਹਦੇ 'ਚ ਅਬੀ ਸਈਦ ਅਲ ਖੁਦਰੀ ਕਾਰਾ ਸਮੇਤ ਰਸੂਲ ਜਾਣਦਾ ਇਹਨਾਂ ਕੀ ਚੰਦ ਚੜਾਉਣੇ ਆ ਵਿੱਚੋਂ, ਰਲੇ ਤਾਂ ਹੈ, ਕਲਮਾ ਪੜਿਆ, ਹੁਣ ਇਹਨਾਂ ਨੂੰ ਵੱਢਦਾ ਅਤੇ ਬਦਨਾਮੀ ਇੱਕ ਮੁਸਲਮਾਨ ਮਾਰਦਾ, ਜ਼ਿੰਦਾ ਰਹਿਣ ਦੇਣਾ ਤੇ ਇਹਨੇ ਪਿੱਛੋਂ ਬਹੁਤ ਕੰਮ ਖਰਾਬ ਕਰਨਾ, ਸਾਰਾ ਕੁਛ ਹਜ਼ੂਰ ਨੂੰ ਇਲਮ। ਔਰ ਉਹ ਖਤਰੇ ਦੋ ਜਿਹੜੇ ਸੀ ਨਾ, ਉਹ ਸਹੀ ਹਦੀਸਾਂ 'ਚ ਮੌਜੂਦ ਹੈ, ਇਹਨਾਂ ਦੀ ਸ਼ਾਮਤ ਆ ਜਾਣੀ ਹੈ, ਜਿਹਦੇ 'ਚ ਰਸੂਲ ਕਰੀਮ ਅਲੈਹਿ ਸਲਾਮ ਨੇ ਫਰਮਾਇਆ, ਇੰਨਾ ਮਿਨ ਕੁਮੈ ਯੁਕਾਤਲ ਅਲਾ ਤਾਵੀਲ ਕੁਰਾਨ ਕਮਾ ਕਾਤਲ ਤੋ ਅਲਾ ਤਨਜ਼ੀਲੇ। ਤਰੀਖਾਂ ਦੀ ਲੋੜ ਨਹੀਂ, ਖੁਦਾ ਦੇ ਬੰਦੇ ਹੋ, ਸ਼ੈਖ ਹਦੀਸ ਹੋ, ਰੱਬ ਦਾ ਨਾਮ ਮੰਨੋ, ਕਿਸੇ ਦਿਨ ਰਫਾ ਇਦਾਨ 'ਚੋਂ ਨਿਕਲ ਕੇ ਫਿਤਨਿਆਂ ਦੀਆਂ ਹਦੀਸਾਂ ਪੜ੍ਹੋ ਕਿ ਰਸੂਲਾ ਕੀ ਦੱਸ ਗਿਆ ਸੀ, ਤੁਸੀਂ ਕੀ ਕਰਨ ਦਾ ਹੋਇਆ ਜੀ, ਕਿਹਨਾਂ ਦੀ ਵਕਾਲਤ ਸ਼ੁਰੂ ਕੀਤੀ, ਜਿਹਨਾਂ ਦੀਨ ਬਰਬਾਦ ਕੀਤਾ? ਤਾਂ ਹਜ਼ਰਤ ਰਸੂਲ ਕਰੀਮ ਅਲੈਹਿ ਸਲਾਮ ਨੇ ਫਰਮਾਇਆ, ਲੋਗੋ ਤੁਹਾਡੇ ਵਿੱਚ ਇੱਕ ਆਦਮੀ ਐਸਾ ਜਿਨ ਨੇ ਜਿਸ ਤਰ੍ਹਾਂ ਮੈਂ ਕੁਰਾਨ ਦੀ ਤਨਜ਼ੀਲ 'ਤੇ ਜੰਗ ਕੀਤੀ ਨਾ, ਇਹਦੇ ਉੱਤਰ ਨੂੰ ਨਹੀਂ ਲੋਕ ਮੰਨਦੇ, ਮੰਨਦੇ ਨਹੀਂ ਵੀ ਅੱਲਾ ਦੀ ਚਰਮ, ਮੈਨੂੰ ਇਹਦੇ ਲਈ ਲੜਨਾ ਪਿਆ ਇਹਨਾਂ ਨੂੰ ਕਲਮਾ ਪੜਾਉਣ ਲਈ, ਉਹਨੂੰ ਵਿਚਾਰੇ ਨੂੰ ਕਲਮਾ ਪੜਨ ਵਾਲੇ ਨਾਲ ਲੜਨਾ ਪੈਣਾ ਜਿਹੜੇ ਪੜ੍ਹਦੇ ਕੁਰਾਨ ਹੀ ਉਹਨੇ ਗਲਤ ਤਸ਼ਰੀਹ ਕਰਕੇ ਦੀਨ ਦਾ ਬੇੜਾ ਗਰਕ ਕਰਦੇ ਆ। ਇੱਕੋ ਆ ਗਰੀਬ ਜਿਹਨੂੰ ਇਹ ਕੰਮ ਕਰਨਾ ਪੈਣਾ, ਕਾਰ ਅਬੂ ਬਕਰ ਨਾ ਹੋਇਆ ਯਾਰ ਸੂਰ, ਹਜ਼ਰਤ ਅਬੂ ਬਕਰ ਨੇ ਆਖਿਆ ਅੱਲਾ ਦੇ ਰਸੂਲ ਮੈਂ, ਕਾਰ ਅੱਲਾ ਕਿਆ ਨਹੀਂ, ਕਾਰ ਉਮਰ ਅਨਾ ਹੋਇਆ ਯਾਰ ਸੂਰ, ਅੱਲਾ ਦੇ ਰਸੂਲ ਮੈਂ, ਕਾਰ ਅੱਲਾ ਵਲਾ ਕਿਨ ਖਾਸ ਹੁੰਨਾ, ਫਰਮਾਇਆ ਜਿਹੜਾ ਜੁੱਤੀ ਗੰਢ ਰਿਹਾ ਨਾ ਇਹ ਕਾਲਾ ਵਕਾਨਾ ਤਾਲੀ ਅੰਨਾ ਅਲੋ ਯਕਸਿਫਾ, ਜੁੱਤੀ ਹਜ਼ੂਰ ਨੇ ਆਪਣੀ ਜਿਹੜੀ ਸੀ ਟੁੱਟੀ ਅਲੀ ਨੂੰ ਦਿੱਤੀ ਸੀ, ਗੰਢ ਹੋ ਰਿਹਾ ਸੀ, ਸਾਹਬਾ ਦੌੜੇ ਦੱਸਣ ਲਈ ਵੀ ਅਲੀ ਹਜ਼ੂਰ ਨੇ ਤੇਰੇ ਬਾਰੇ 'ਚ ਕਿਹਾ, ਉਹ ਹੱਸ ਪਏ, ਜਿਸ ਤੋਂ ਅਸੀਂ ਮਾਲੂਮ ਕੀਤਾ ਉਹਨੇ ਸੁਣ ਲਿਆ, ਇਹ ਅਲੀ ਦੇ ਗਲ ਪੈ ਗਈ ਗੱਲ ਵੀ ਕਲਮਾ ਗਵਾਉਣਾ ਬਦਸ਼ਕਿਸਮਤੀ ਨਾ, ਤੈਨੂੰ ਲੜਨਾ ਪੈਣਾ, ਮੈਨੂੰ ਕਾਫਰਾਂ ਨਾਲ ਲੜਨਾ ਪਿਆ, ਤੈਨੂੰ ਕਲਮਾ ਗੋ ਜਿਹੜੇ ਵਿਗੜ ਜਾਣੇ ਨਾ, ਤੈਨੂੰ ਉਹਨਾਂ ਨੂੰ ਜੰਗਾਂ ਕਰਨੀ, ਉਹ ਅੱਗੇ ਆ ਜਾਣਗੀਆਂ, ਫਿਰ ਇੱਕ ਇੱਕ ਜੰਗ 'ਤੇ ਹਜ਼ੂਰ ਨੇ ਮੋਹਰ ਲਾਈ ਕਿ ਅੰਮਾ ਐਸਾ ਝੂਠੀ ਹੋਊਗੀ, ਮੁਆਵਜ਼ਾ ਝੂਠਾ ਹੋਊਗਾ, ਖਾਰਜੀ ਝੂਠੇ ਹੋਣਗੇ, ਇਹ ਬੁਖਾਰੀ ਔਰ ਮੁਸਲਿਮ ਦੇ ਸਾਰੇ ਦਫ਼ਤਰ, ਇਹਨਾਂ ਨੂੰ ਪਾਣੀ ਫੇਰ ਦਿੱਤਾ ਨਾ ਜ਼ਾਲਮ, ਹਕੂਮਤ 90 ਸਾਲ ਬਣੋ ਮਈਆਂ ਨੇ ਕੀਤੀ, ਬਾਅਦ 'ਚ ਅੱਬਾਸੀਆਂ ਨੇ ਕੀਤੀ, ਹਰ ਮੈਂਬਰ ਉਹਨਾਂ ਦੇ ਕਬਜ਼ੇ 'ਚ, ਮੁੱਲਾਂ ਉਹਨਾਂ ਦੇ ਸੀ, ਹਦੀਸਾਂ ਫੈਲਾਤੀ, ਕਿਆ ਸ਼ਾਨ ਆ ਸ਼ਾਨ, ਹਰੀ ਦੇ ਮੁਕਾਬਲੇ 'ਚ ਮੁਆਵਜ਼ੇ ਨੂੰ ਲਾਇਆ, ਕਿਆਮਤ, ਕਿ ਜਿਹਦੇ ਬਾਰੇ 'ਚ ਇੰਨੀਆਂ ਹਦੀਸਾਂ ਕਿ ਸਾਡੇ ਉਲਮਾ ਅਹਿਮਦ ਇਬਨੇ ਹੰਬਲ ਇਮਾਮ ਨਸਾਈ ਸਾਰਿਆਂ ਦੇ, ਕਿ ਜੋ ਦਫ਼ਤਰ ਸਾਡੇ ਕੋਲ ਆਇਆ ਨਾ ਉਹਦਾ, ਇਹਦੇ ਅੰਦਰ ਇੰਨੀਆਂ ਸਹੀ ਹਦੀਸਾਂ, ਕਿਸੇ ਸਾਹਬੀ ਦੀ ਸ਼ਾਨਤ ਨਹੀਂ ਜਿੰਨੀ ਅਲੀ ਦੀ ਸ਼ਾਨਤ, ਮੌਜੂਦ ਹੈ ਦਫ਼ਤਰ ਉਧਰੋਂ ਮੁਆਵਿਆ ਦੀ ਸ਼ਾਨਤ ਜਿੰਨੀਆਂ ਘੜੀਆਂ ਸੀ ਹਕੂਮਤ ਦੇ ਲਾਲਚ, ਆਪ ਉਲਮਾਏ ਸਲਾਮ ਨੇ ਆਖਿਆ ਅਲੇ ਹਦੀਸਾਂ ਦੇ ਲਮ ਜਿਸੇ ਫੇ ਬਦਲੇ ਮੁਆਵਿਆ ਹਦੀਸਨ ਕੱਤ, ਇੱਕ ਵੀ ਨਹੀਂ ਉਹਦੀ ਸ਼ਾਨਤ ਸਹੀ, ਸਭ ਝੂਠ ਕਰੇ, ਬਰਾਬਰ ਕਰ ਲਈ, ਪਹਿਲੀ ਤੁਹਾਨੂੰ ਆਖ ਯਾਰ ਬਰਾਬਰ ਦੇ ਦੋਸਤ, ਤੋਬਾ ਕਿੱਥੇ ਅਦੀ, ਪਹਿਲੇ ਦਿਨ ਤੋਂ ਇਸਲਾਮ ਦਾ ਦਿਫਾਅ ਕਰਨ ਵਾਲਾ ਅਤੇ ਜੰਗਾਂ ਲੜਨ ਵਾਲਾ ਇਸਲਾਮ ਦੀ, ਅਤੇ ਮੱਕਾ ਫਤਿਹ ਹੋਏ ਅਤੇ ਕਾਲਜਾ ਚੱਬਣ ਵਾਲੀ ਦਾ ਹਮਦਾ ਦਾ ਪੁੱਤਰ ਆਖਰਾ ਤਲਕ ਬਾਦ ਦਾ ਹਿੰਦ ਦਾ, ਇਹਨੂੰ ਅਲੀ ਦੇ ਮੁਕਾਬਲੇ 'ਚ ਲੈ, ਔਰ ਪ੍ਰੋਪਗੰਡੇ ਦਾ ਅਸਰ ਲੋਕ ਕਹਿੰਦੇ ਜੀ ਬਰਾਬਰ ਦੇ ਸਿੱਖਦਾਰ, ਖੁਦਾ ਤੋਂ ਡਰਦਾ, ਤੋਬਾ ਕਰੋ, ਅਲੀ ਦੇ ਜਿੰਨੇ ਲਾ ਗਿਆ ਨਬੀ ਕਿ ਦੀਨ ਤਬਾਹ ਹੋਣਾ, ਮੈਨੂੰ ਕਲਮਾ ਪੜਾਉਣ ਲਈ ਲੜਨਾ ਪਿਆ, ਤੈਨੂੰ ਤਾਵੀਲ ਹੀ ਲੜਨਾ ਪਿਆ, ਕੁਰਾਨ ਦੀ ਗਲਤ ਤਸ਼ਰੀਹ ਦੇ ਮੁਕਾਬਲੇ 'ਚ ਹੋਣਾ ਪਿਆ, ਔਰ ਇੱਕ ਇੱਕ ਜੰਗ 'ਤੇ ਹਜ਼ੂਰ ਨੇ ਮੋਹਰ ਲਾਈ, ਸਬਰ ਕਰੋ ਆ ਜਾਣਗੀਆਂ ਹਦੀਸਾਂ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਤਾਰੀਖ ਨੂੰ ਅੱਗ ਲਾਓ, ਇਹ ਤਾਰੀਖ ਆ ਉਹ ਭੱਜਦੇ ਨਾ ਮੁਰਾਦ ਜਿਹੜਿਆਂ ਦੇ ਯਜ਼ੀਦ ਸੱਚਾ ਸੀ, ਮੈਂ ਫਿਰ ਆਪ ਅਪਣਾ ਲੈਂਦੇ, ਹਦੀਸਾਂ ਲਾਓ, ਇਹਨਾਂ ਨੂੰ ਪਤਾ ਲੱਗੇ ਕਿ ਅੱਲਾਹ ਦੇ ਰਸੂਲ ਅਲੈਹਿ ਸਲਾਮ ਕੀ ਦੱਸਿਆ, ਉਹ ਕਿਹੜੇ ਖਤਰੇ ਸੀ ਅੱਲਾਹ ਦੇ ਰਸੂਲ ਦੀ ਨਜ਼ਰ, ਕਿ ਦੋ ਜਿਹੜੇ ਇਹਨਾਂ ਦੀ ਕਮਬਖਤੀ ਆ ਜਾਣੀ, ਇਹ ਜਿਹੜੇ ਨਾ ਦੁਨੀਆ ਵਾਸਤੇ ਇਸਲਾਮ 'ਤੇ ਆਵੜੇ, ਇਹਨਾਂ ਦੋਵਾਂ ਦੇ ਪੇਸ਼ ਪੈ ਜਾਣਾ, ਉਹ ਦੋਵੇਂ ਇਸਲਾਮ ਦੇ ਵਿਚਾਰੇ ਮਦਦਗਾਰ ਆ, ਇਹਨਾਂ ਦੀ ਖੈਰ ਨਹੀਂ ਹੋਣੀ, ਉਹਨਾਂ 'ਚ ਇੱਕ ਅਨਸਾਰ ਦਾ ਆਪਣੇ ਫਰਮਾਇਆ ਕਿ ਮਦੀਨੇ ਵਾਲੇ ਬਦਕਿਸਮਤ ਹੋਣੇ, ਇਹਨਾਂ ਨਾਲ ਬਹੁਤ ਜ਼ੁਲਮ ਆਉਣਾ, ਇਹ ਅੱਲਾਹ ਦੇ ਰਸੂਲ ਅਲੈਹਿ ਸਲਾਮ ਨੇ ਪੇਸ਼ਗੀ ਕਿਹਾ, ਇਹਦੇ ਬਾਰੇ 'ਚ ਐਲਾਨੀਆਂ ਦੱਸਿਆ, ਇਹ ਇਮਾਮ ਬੁਖਾਰੀ ਰਹਿਮਤੁੱਲਾ ਨੇ ਆਪਣੀ ਸਹੀ ਕਈ ਜਗ੍ਹਾ ਇਸ ਹਦੀਸ ਨੂੰ ਲਿਆ, ਯਾਨੀ ਅੱਲਾਹ ਦੇ ਰਸੂਲ ਅਲੈਹਿ ਸਲਾਮ ਨੇ ਵਾਜ਼ੇ ਬਿਆਨ ਫਰਮਾ ਦਿੱਤਾ ਕਿ ਮੇਰੇ ਬਾਅਦ ਅਨਸਾਰ ਦੀ ਖੈਰ ਨਹੀਂ, ਜਿੰਨਾ ਇਹਨਾਂ ਤਾਵਨ ਕੀਤਾ ਨਾ, ਮੱਕਾ ਬੇਈਮਾਨ ਸੀ, ਮੇਰਾ ਸਾਥ ਨਹੀਂ ਸੀ ਦਿੰਦਾ, ਇਹ ਮੇਰੀ ਬਰਾਦਰੀ ਮੇਰੀ ਦੁਸ਼ਮਣ ਸੀ, ਇਹ ਮੈਨੂੰ ਲਾਇਆ, ਇਹ ਹੁਣ ਉਹਨਾਂ ਦੇ ਪੁੱਤ ਹੋ ਗਏ ਮੁਸਲਮਾਨ, ਦਿਲ 'ਚ ਉਹ ਗੱਲ, ਮਦੀਨਾ ਜਿਹੜਾ ਇਹਦੀ ਖੈਰ ਕੋਈ ਨਹੀਂ ਆਉਣੀ, ਲੋਕਾਂ ਨੇ ਵੇਖ ਲਿਆ, ਉਹ ਬਾਅਦ ਤੁਸੀਂ ਪੜ੍ਹੋ ਕਿ 3 ਦਿਨ ਇਮਾਮ ਹੁਸੈਨ ਦੀ ਸ਼ਹਾਦਤ ਤੋਂ ਬਾਅਦ ਜਿਹੜਾ ਯਜ਼ੀਦੀ ਲਸ਼ਕਰ ਮਦੀਨੇ ਆਇਆ,
تین دن جنہ صحابہ اور تابعین قتل ہوئے تھے جنہیں گھر لٹے اور جو کچھ مدینہ منورہ دی ایٹ نائٹ ہو جائی دنیا کم دی کہ یار کربلا تو کچھ بھی نہیں سی ہر راج کی رہے ایسے ایسے صحابی رسول اللہ نے اولاد مار دیتے کہتے رہے حضور نے اسے فرمایا کہ دین دی خدمت کا تو حاصلہ ملنا تو انہوں بعد نالوں والی حضور دعواں کر دے گا اللہ مرحم الانصار و ابنا الانصار و ابنا ابنا الانصار حضور نے تو انہوں نے احسان کا پتا سی تو کوئی بھی نہیں سی مینوں چل رہا ہے غریب لیا ہے آپ نے آخیا انصار تے انصار دی اولاد تے انہوں دی اولاد دی اولاد تے رحمت تین پشتوں لی حضور نے دعا منگی مگر نال دس دتا بے نتیجہ برا یہ لوگ کرما پڑھ گئے مگر بیٹھے تو انہوں نے جنہوں نے وڈے مارے جنگے بدر دے مقتولین لے لو میں نہ انہیں سارے جا کے کڈو کتاباں کہ جنہاں کافراں دا نام بنام ذکر ہے مارے گئے سی انہوں سے چوبی کا قاتل علی ہے کہ نہیں علی غریب کی تلوار جی سی وہ واسطے مصیبت بن گئی تو انہوں نے نانے مارے یا تو انہوں کے بھرا مارے آ گئے امیر معاویہ کا بھرا حنزلہ قتل ہویا سی نانا اتبا علی کی تلوار نہ قتل ہویا سی عقبا بن معیط جنہیں حضور سے وہ جڑی پائی سی وہ ہاتھوں مریا سی وہ پتر گورنر بن گیا بعد حضرت عثمان دے زمانے ولید علی کی شامت آنی سی کہ نہیں سی آنی چوبی جڑے بدر دے ہیں نا کافر سترہ جو علی نے مارے علی غریب کی مصیبت آ گئی مدینے والے دیا اللہ دے رسول علیہ السلام نے واضح اے بخاری شریف کئی جگہ گل ہے مڈ اتوں شروع کر رہی ہے یزید حسین تو گل ہی کوئی نہیں صرف پردہ پوائنٹ پچھو لو کہ دین دی بربادی کدھر شروع ہوئی اور رسول کیویں کمبدا گیا کہ میرے بعد کی نتیجہ نکلا اے باب ہے اس بارے کہ اللہ دے رسول علیہ السلام نے فرمایا خرج یومن فصلی علی احد صلات المیت بہت جگہ حدیث آئی میں اتنے کتاب المناقب چ پڑھ دیا 3596 نمبر بخاری شریف حضرت عقبہ بن عامر آدھے جدو رسول اللہ نے اللہ کی طرف اطلاع ملی بھی تھی دنیا چھڑ جانا اسے پھر حضور عہد چ گئے شہید 70 دفن فصلی علی احد صلات المیت آپ نے انہیں درد نہ اتنے پھر انہیں دعا بخشی دی منگی جیویں میت دے جنازے سے بندہ رو رو کے کر بہت دعا پتا سی آخری پھر سمن صرف آئر الممبر پھر آگر ممبر تے چڑھے وکار انی فرتکم آکھیا مسلمانوں میں تواڈے تو اگے اگے جا رہا میرا وقت آ گیا میں چلیا ہوں وانا شہید ہونا رہ میرے سامنے جو کچھ تھی کرتے سی میں وہی گواہی دوں گا میرے سامنے نہیں چل وینی ولہ انظر اللہ حوض الان اور میں اپنے اس ممبر تے کھڑا اس وقت ہی اپنا حوض کوثر ویکھ رہا پردے اٹھاتے رب نے حوض ویکھ رہا میں وینی کدو تی تو خزائنہ مفاتی لرز تے زمین دے خزانے بھی جڑے ان کی کنجیاں رب نے میرے حوالے کر دیا بہت ملک مسلمانوں نے فتح کرنے مگر ہونا کی ہے وینی واللہ ما خاف بعد ان تشرک مینو اس گل کا ڈر نہیں کہ تسی میرے بعد مشرق ہو جاؤ گے یہ تو میں بے فکر ہوں بھی بت نہیں بننے نہ تسی کافر ہونا مگر ایک گل سن لو ہو جانی ہے ولا کہ نہ خاف ان تنافس فیہا تسی میرے بعد دنیا کے لالچ ایک دوسرے سے ٹوٹ پینا لڑائیاں تے جنگاں تے خون تے خرابے دنیا دا جڑا نا ہرس یہ غالب آدمی بالکل اللہ دے رسول نے اسے واضح کرتا کہ کافر نہیں ہوں تسی مڑ کے ہونا مگر دنیا دا لال حضرت عثمان دے زمانے تلوار ہی چلا بعد چون اج تک چل رہی ہے حضور نے اسے کہتا شرک دا ڈر نہیں مگر دنیا دا لال بالکل یہ کھول کے اسے بیان کر اور نال ہی فرمایا کہ تسی اس گل نوں بھی اچھے طریقے نال سن لو کہ انصار غریب جڑے نا اے مناقب الانصار صحیح بخاری دے باب رسول کریم علیہ السلام صاحب فرمایا باب دے کی ہے باب قول نبی صلی اللہ علیہ وسلم دے انصار اس بیرو حتی تلقونی الحوض نبی علیہ السلام نے آکھیا کیا انصار تسی بڑی نیکی کیتی سی ہینا خرا جما الی الورید کالا یا بن سعید اللہ کہ میں حضرت انس بن مالک رضی اللہ عنہ سنیا انس کون ہے 10 سال ماں نے دیتا حضور پاک نوں 10 سال حضور دی خدمت رہا گھر دا تندا نہیں کیتا خادم رسول اللہ مگر حشر یہ ہویا جو دسیا سی ایتھے لویا تپا کے حجاج نے ڈم لایا اکھانیاں کیتیاں حد دے اتنے اگ دے تپا کے نشان لاتے ولید کو گئے پھر وہ حاکم وقت کو شکایت کر لی اس وقت گل سنائی یہ حضور نے سانو دس دتا میری مدد کرنے کا پھڑا ملنا تھانوں بنا دی اولاداں تختے آ جانیا تو تسی پھرنا برے حال ہو مگر صبر کرو اللہ اسے فرمایا جدو ولید کی طرف انہوں نے لے گئے لوگ پکڑ کے کارا دن نبی صلی اللہ علیہ وسلم یقتا احمد بحرین رسول اللہ نے بلایا بھائی یار تسی بڑی قربانی کرتے رہے ہوں بحرین کا علاقہ فتح ہویا میں اتوں تمہیں جاگیراں دینا چاہتا تھوڑا معاوضہ دینا تمہیں زمینہ دئیے فقالوا لا ایڈے نیک انصار کہہ گئے نہ اللہ دے رسول صاحب نہ دے الا ان تقتا لاخواننا من المہاجرین مصر جے دینا تو سارے برا مہاجران بھی نال برابر برابر دے
ਜੋ ਅਸੀਂ ਪਹਿਲਾਂ ਦੇ ਚੁੱਕੇ ਸੀ ਉਹਦਾ ਕੋਈ ਬਦਾਨਾ ਨਹੀਂ ਲੈਣਾ। ਉਸ ਵੇਲਾ ਦੇ ਰਸੂਲ ਨੇ ਫਰਮਾਇਆ ਉਹ ਪਰਦੇ ਗਾਇਬ ਵਿੱਚ ਉੱਠ ਗਏ। ਕਾਲ ਮਲਾ ਫਸਬੇ ਹੱਟਾ ਤਲਕੋਨੀ ਫੈਨ ਸਯੂਸੀਬ ਕੁੰਬਾ ਦੀ ਅਸਰ ਆ, ਕਢਾ ਲਓ ਜਾ ਕੇ ਨਾ ਕੁਛ ਦੀ ਸਾਂ, ਅੱਲਾ ਦੇ ਨਬੀ ਨੂੰ ਝੂਠਾ ਕਰਦੇ। ਫਰਮਾਇਆ ਪਲਿਓ ਮਾਨਸੋ, ਸਬਰ ਕਰਿਓ, ਬਰਦਾਸ਼ਤ ਕਰਿਓ, ਮਗਰ ਮੇਰੇ ਬਾਦਾਨ ਕਰੀਬ ਤੁਹਾਡੇ ਨਾਲ ਜ਼ਿਆਦਤੀ ਬੜੀ ਹੋਣੀ, ਤੁਹਾਡਾ ਹੱਕ ਮਾਰਿਆ ਜਾਣਾ, ਤੁਹਾਡੇ ਨਾਲ ਬਹੁਤ ਜ਼ੁਲਮ ਔਰ ਜ਼ਿਆਦਤੀ ਹੋਣੀ। ਉੱਤੇ ਇਬਨ ਹਜ਼ਰਤ ਰਹਿਮਤੁਲ੍ਲਾਹ ਫਰਮਾਉਂਦੇ 118 ਸਫ਼ਾ ਫਰਮਾਉਂਦੇ, ਫਿਰ ਹੋਇਆ ਅਸ਼ਾਰਾ ਬਿਜ਼ਾਲੇ ਕਲਾਲ ਨਾਮਰ ਯਸੀਰ ਫੀ ਗੈਰ ਭਾਈ ਅਖਸਤੀ ਦੋਨੋਂ ਬਲਾਮਵਾਲ। ਕੱਲਾ ਦੇ ਰਸੂਲ ਨੇ ਕਿਉਂ ਕਿਹਾ? ਫਰਮਾਇਆ ਹਕੂਮਤ ਕੁਰੈਸ਼ੀਆਂ ਸੰਭਾਲ ਲੈਣੀ ਆ, ਜਿਨ੍ਹਾਂ ਨਾਲ ਤੁਸੀਂ ਜੰਗਾਂ ਲਓ, ਪਲਟਾ ਪਲਟ ਜਾਣਾ ਹੈ, ਰਾਜ ਉਹਨਾਂ ਦੇ ਹੱਥ ਆ ਜਾਣਾ, ਔਰ ਉਹਨਾਂ ਨੇ ਫਿਰ ਮਾਲ ਜਿਹੜੇ ਉਹ ਗਸਬ ਕਰ ਲੈਣਾ, ਬੈਤੁਲ ਮਾਲ ਖਾ ਜਾਣਾ, ਤੁਹਾਨੂੰ ਕੁਛ ਨਹੀਂ ਮਿਲਣਾ। ਵਕਾਨ ਲੰਬੜ ਕਮਾ ਬਸਫਾ, ਜਿਵੇਂ ਅੱਲਾ ਦੇ ਰਸੂਲ ਅਲੈਹਿ ਸਲਾਮ ਫਰਮਾਇਆ ਸੀ, ਇਬਨ ਹਜ਼ਰ ਫਰਮਾਉਂਦੇ ਵਾਕਈ ਉਸੇ ਤਰ੍ਹਾਂ ਅਨਸਾਰ ਦੀ ਕੋਈ ਕਦਰ ਨਾ ਹੋਈ। ਉਹ ਵਾਕਿਆ 'ਚ ਪੈ ਜਾਣ ਪਤਾ ਲੱਗੇ ਕਿ ਹਜ਼ਰਤ ਅਬੂ ਅਯੂਬ ਅਨਸਾਰੀ ਨਾਲ ਹਜ਼ਰਤ ਮੁਆਵਿਆ ਨੇ ਕੀ ਕੀਤਾ, ਜਿਹਨੇ 6 ਮਹੀਨੇ ਰਸੂਲਾਂ ਨੂੰ ਮਨਾ ਰੱਖਿਆ ਸੀ, ਕੀ ਜਵਾਬ ਮਿਲਿਆ? ਬਹੁਤ ਸਰੀ ਹਦੀਸਾਂ 'ਚ ਪੜ੍ਹਾਂ ਕਿ ਕਿਸ ਪਰਦੇ 'ਚ ਤੁਸੀਂ ਪੈ ਜੇ, ਹੁਸੈਨ ਗਰੀਬ ਨੂੰ ਆਉਂਦੇ ਨਿਕਲਦਾ ਨਿਕਲਦਾ ਨਾ ਤਾਂ ਹੋਰ ਮਰ ਜਾਂਦਾ ਘਰ 'ਚ ਘੁੱਟ ਕੇ। ਫਰਮਾਇਆ ਉਸੇ ਤਰ੍ਹਾਂ ਹੋਇਆ ਜਿਵੇਂ ਅੱਲਾ ਦੇ ਰਸੂਲ ਅਲੈਹਿ ਸਲਾਮ ਨੇ ਦੱਸਿਆ, ਵਾਹ ਮਾਦੂਦਨ ਫੀ ਮਾ ਅਖਬਰਾ ਬਹਿ ਮਿਨਲ ਉਮੁਰ ਆਤੀਆ ਫਵਕਾ ਕਮਾਕਰ। ਇਹ ਉਹਨਾਂ ਪੇਸ਼ਗੋਈਆਂ 'ਚੋਂ ਜਿਹੜੀ ਅਜੇ ਹੋਈ ਵੀ ਨਹੀਂ ਸੀ ਗਲਤ ਅੱਲਾ ਦੇ ਰਸੂਲ ਨੇ ਦੱਸਤੀ, ਅਤੇ ਵਾਕਈ ਉੱਦਾਂ ਹੀ ਹੋਇਆ ਜਿਵੇਂ ਹਜ਼ੂਰ ਨੇ ਦੱਸਿਆ। ਮੈਂ ਜਿਹੜਾ ਸ਼ੁਰੂ 'ਚ ਕਿਹਾ ਸੀ ਕਿ ਹਜ਼ੂਰ ਦੀ ਪੇਸ਼ਗੋਈਆਂ ਸੱਚੀਆਂ ਹੋਈਆਂ ਕਿ ਜੋ ਨਬੀ ਕਿਹਾ ਗਿਆ ਸੀ ਹੋ ਗਈ। ਅਨਸਾਰ ਨਾਲ ਇਹ ਹੋਇਆ ਜ਼ੁਲਮ ਔਰ ਜ਼ਿਆਦਤੀ ਦੀ ਹੱਦ, ਕੋਈ ਕਦਰ ਕਿਤੇ ਨਹੀਂ ਹੋਈ, ਬਹੁਤ ਬੁਰੇ ਸੁਰਮੁਖ ਹੋਏ। ਇੱਕ ਉਮਰ ਬਿਨ ਅਬਦੁਲ ਅਜ਼ੀਜ਼ ਹਲਾਲ ਦਾਦਾ ਨਿਕਲਿਆ, ਮਰਵਾਨ ਦਾ ਪੋਤਾ, ਮਰ ਖੁਦਾ ਦਾ ਵਲੀ ਸੀ। ਜਿਵੇਂ ਹਜ਼ੂਰ ਨੇ ਆਖਿਆ ਸੀ ਕਿ ਅਨਸਾਰ ਦੀ ਮੁਹੱਬਤ, ਉਹ ਵੀ ਬੁਖਾਰੀ ਸ਼ਰੀਫ 'ਚ ਮੁਸਲਿਮ, ਅੱਲਾ ਦੇ ਰਸੂਲ ਕਿਉਂ ਕਿਹਾ? ਬੰਦੇ ਤਾਂ ਹੋਰ ਵੀ ਚੰਗੇ ਸੀ, ਦੋ ਬੰਦਿਆਂ ਦਾ ਕਿਹਾ ਮੈਂ ਤੁਹਾਨੂੰ ਦੱਸ ਦੇਵਾਂ, ਮੋਮਿਨ ਔਰ ਮੁਨਾਫਿਕ ਦੀ ਨਿਸ਼ਾਨੀ। ਇੱਕ ਅਨਸਾਰ ਨਾਲ ਮੁਹੱਬਤ ਕਰਨ ਵਾਲੇ ਮੋਮਿਨ ਹੋਣਗੇ, ਇਹਨਾਂ ਨਾਲ ਬੂਜ਼ ਰੱਖਣ ਵਾਲੇ ਮੁਨਾਫਿਕ ਹੋਣਗੇ, ਅਤੇ ਜਿਹੜੇ ਅਲੀ ਨਾਲ ਮੁਹੱਬਤ ਰੱਖਣ ਵਾਲੇ ਉਹ ਮੋਮਿਨ ਹੋਣਗੇ, ਇਹਦੇ ਨਾਲ ਦੁਸ਼ਮਣੀ ਕਰਨ ਵਾਲੇ ਮੁਨਾਫਿਕ। ਸੋ ਦੋ ਬੰਦਿਆਂ ਦੀ ਹਜ਼ੂਰ ਨੇ ਐਲਾਨੀ ਦੱਸਤਾ, ਇਹਨਾਂ ਦਾ ਹੀ ਪਤਾ ਸੀ, ਇਹਨਾਂ ਹੀ ਦੀਨ ਦੀ ਖਿਦਮਤ ਜ਼ਿਆਦਾ ਹਿੱਸਾ ਲਿਆ, ਇਹਨਾਂ ਦੇ ਮਗਰੋਂ ਪੈ ਜਾਣੇ। ਉਹ ਬੇਟੇ ਜਿਨ੍ਹਾਂ ਦੇ ਆ, ਕਿਸੇ ਦਾ ਪਿਓ ਵਲੀਦ ਮਰਿਆ, ਕਿਸੇ ਦਾ ਉਸਬਾ ਮਰਿਆ, ਉਹ ਛੱਡਣ ਦਾ, ਉਹਨਾਂ ਬਦਲੇ ਲਏ ਫਿਰ ਹੁਸੈਨ ਕੋਲੋਂ ਤਾਂ ਹਸਨ ਕੋ, ਕਿਸੇ ਨੂੰ ਜ਼ਹਿਰ ਦਿੱਤਾ, ਕਿਸੇ ਨੂੰ ਮਾਰਿਆ। ਇਹ ਛੋਟੀ ਮੋਟੀ ਗੱਲ ਨਹੀਂ, ਵਿਆਜ ਬੁਖਾਰ ਚੜ੍ਹ ਗਿਆ ਸੀ ਬਹੁਤ ਪਿੱਛੇ। ਅੱਲਾ ਦੇ ਰਸੂਲ ਅਲੈਹਿ ਸਲਾਮ ਨੇ ਦੁਆਈ ਦੇ ਕੇ ਆਖਿਆ ਕਿ ਲੋਗੋ ਅਨਸਾਰ ਦੀ ਮੁਹੱਬਤ, ਇਹੀ ਬਾਬ ਹੈ, ਹੁਬਰ ਅਨਸਾਰ ਹੈ ਮੇਰਾ ਈਮਾਨ। ਇਹਦੇ 'ਚ ਫਰਮਾਇਆ ਅਨਸਾਰ ਜਿਹੜਾ ਮਨ ਹੱਬਾ ਲਾ ਯੁਹਿੱਬੋ ਮਿਲਾ ਮੋਮਿਨ, ਫਰਕ ਦੱਸ ਗਿਆ ਕਿ ਮੇਰੇ ਪਾਸ ਸਾਹਬਾਂ ਨੂੰ ਵੇਖਣਾ ਆਇਆ ਨਾ, ਅਲ ਅਨਸਾਰ ਲਾ ਯੁਹਿੱਬੋ ਮਿਲਾ ਮੋਮਿਨ, ਅਨਸਾਰ ਨਾਲ ਜਿਹੜਾ ਪਿਆਰ ਕਰੂਗਾ ਉਹ ਮੋਮਿਨ ਹੋਊ। ਉਹਨੇ ਇਸ ਤੋਂ ਹੀ ਪਿਆਰ ਕਰਨਾ ਵੀ ਯਾਰ, ਰਸੂਲਾਂ ਨੂੰ ਇਹਨਾਂ ਨੇ ਆਪਣੇ ਸ਼ਹਿਰ ਜਗ੍ਹਾ ਦਿੱਤੀ। ਵਲਾ ਯੁਬਗਜ਼ੂ ਮਿਲਾ ਮੁਨਾਫਿਕ, ਔਰ ਜੋ ਇਹਨਾਂ ਨਾਲ ਦੁਸ਼ਮਣੀ ਕਰੂਗਾ ਮੁਨਾਫਿਕ ਹੋਣ। ਫਮਨ ਅਹੱਬਾ ਮੁਹੱਬਤੁਲਲਾਹ, ਜਿਹੜਾ ਇਹਨਾਂ ਨਾਲ ਮੁਹੱਬਤ ਕਰੇ ਅੱਲਾ ਉਹਦੇ ਨਾਲ ਮੁਹੱਬਤ ਕਰੇ, ਫਮਨ ਅਬਗਜ਼ਹੁਮ ਅਬਗਜ਼ਹੁਲਲਾਹ। ਆਇਤੁਲ ਈਮਾਨ ਹੁਬੁਲ ਅਨਸਾਰ, ਈਮਾਨ ਦੀ ਨਿਸ਼ਾਨੀ ਜੇ ਅਨਸਾਰ ਦੀ ਮੁਹੱਬਤ, ਆਇਤੁਲ ਮੁਨਾਫਿਕ ਬੂਜ਼ੁਲ ਅਨਸਾਰ। ਇਹ ਤਾਂ ਨਾ ਗਰੀਬਾਂ ਨੇ ਪੁੱਛਿਆ, ਸਹੀ ਮੁਸਲਿਮ ਜਿਹੜਾ ਇੱਕ ਬਾਬ ਜਿਹੜਾ ਇਸੇ ਬਾਰੇ 'ਚ ਅੱਲਾ ਦੇ ਰਸੂਲ ਨੇ ਅਲੀ ਦੇ ਬਾਰੇ 'ਚ ਕਿਹਾ, ਔਰ ਹਜ਼ਰਤ ਅਲੀ ਨੇ ਕਸਮ ਖਾ ਕੇ ਖੁਦਾ ਦੀ ਲੋਕਾਂ ਨੂੰ ਆਖਿਆ ਵੀ ਅੱਲਾ ਦਾ ਰਸੂਲ ਮੈਨੂੰ ਕਹਿ ਨਹੀਂ ਸੀ ਗਿਆ, ਨਬੀ ਉਮੀ ਮੈਨੂੰ ਕੀ ਕਿਹਾ ਸੀ, ਤੂੰ ਦੀਨ ਦੀ ਖਿਦਮਤ ਕਰਦਾ ਫਿਰਨਾ, ਜੰਗੇ ਬਦਰ ਜਿੱਦਾਂ ਦੇ ਬਹੁਤ ਮਾਰਦਾਂ ਦੇ ਖੰਦਕ ਤੂੰ ਕਰਨਾ, ਨਤੀਜਾ ਕੀ ਹੋਣਾ ਫਿਰ, ਕੀ ਤੈਨੂੰ ਇਹਦਾ ਫਲ ਮਿਲਣਾ? ਉਸ ਵੇ ਸਹੀ ਮੁਸਲਿਮ ਈਮਾਨ ਦੇ ਬਾਬ ਫਰਮਾਇਆ ਹਜ਼ਰਤ ਅਲੀ ਨੇ ਕਸਮ ਖਾ ਕੇ ਅੱਲਾ ਤਾਲਾ ਦੀ ਕਿ ਉਸ ਖੁਦਾ ਦੀ ਕਸਮ ਹੈ ਜਿਹਨੇ ਦਾਣੇ ਪੈਦਾ ਕੀਤੇ ਆ ਅਤੇ ਜਾਨਾਂ ਜਿਹੜੀਆਂ ਨੇ ਇਹਨੂੰ ਬਣਾਇਆ, ਅੱਲਾ ਦੇ ਰਸੂਲ ਅਲੈਹਿ ਸਲਾਮ ਨੇ ਪੇਸ਼ਗੀ ਮੈਨੂੰ ਦੱਸ ਦਿੱਤਾ ਸੀ ਵੀ ਬਣਨਾ ਆ ਕੁਛ ਹੀ, ਨਤੀਜਾ ਜਿਹੜਾ ਹੋਣਾ ਨਾ ਉਹ ਹੈ। ਉਹਦੇ ਵਿੱਚ ਇਹ ਗੱਲ ਫਰਮਾਈ ਕਿ ਰਸੂਲ ਕਰੀਮ ਅਲੈਹਿ ਸਲਾਮ ਨੇ ਅਰਾਨੀਆਂ ਕਿਹਾ ਵੀ ਤੇਰੇ ਨਾਲ ਮੁਹੱਬਤ ਕਰੂਗਾ ਮੋਮਿਨ ਔਰ ਤੇਰੇ ਨਾਲ ਦੁਸ਼ਮਣੀ ਕਰੂਗਾ ਮੁਨਾਫਿਕ, ਦੋਵਾਂ ਨੇ ਪੁੱਛਿਆ। ਬਾਕੀ ਜੋ ਅਨਸਾਰਾ ਤੁਹਾਡੇ ਸਾਹਮਣੇ ਆਈਨਾ ਆ ਗਿਆ ਕਿ ਉਹਨਾਂ ਦੇ ਛਜਰੇ ਵੇਖੋ ਜਿਹੜੇ ਲੜੇ ਅਲੀ ਨਾਲ ਔਰ ਹਜ਼ਰਤ ਹੁਸੈਨ ਨੂੰ ਕਤਲ ਕਰ ਰਹੇ, ਕਿਹਨਾਂ ਦੀ ਔਲਾਦ, ਉਹਨਾਂ ਦੇ ਵੱਡੇ ਕਿਹੜੀ ਕਿਹੜੀ ਜੰਗ 'ਚ ਮਰੇ ਸੀ, ਕਿਹਨ ਮਾਰੇ ਸੀ, ਅਤੇ ਬਾਅਦ 'ਚ ਐਵੇਂ ਚਾਂ ਐਨ ਰੋਸ਼ਨੀ ਹੁੰਦੀ ਆਉਣੀ ਕਿ ਅੱਜ ਦੀ ਗੱਲ ਨਹੀਂ, ਦੇਰੀ ਨਾ ਦੁਸ਼ਮਣੀ, ਬਿਲਕੁਲ ਬਦਲੇ ਲੈ ਜਾ ਰਿਹਾ। ਅਨਸਾਰ ਦਾ ਵਾਕਿਆ ਹਰ ਰਾਜ ਬਰਬਾਦ ਹੋਣਾ, ਮਦੀਨੇ ਸ਼ਰੀਫ ਦਾ 3 ਉੱਜੜਨਾ, ਇਹ ਯਜ਼ੀਦ ਨੂੰ ਖਪਤ ਨਹੀਂ ਹੋਇਆ ਦੁਸ਼ਮਣੀ ਲਈ ਕਿ ਤੁਸੀਂ ਮੇਰੇ ਸਾਰੇ ਵੱਡੇ ਬਦਰ 'ਚ ਮਾਰੇ ਸੀ, ਤੁਹਾਨੂੰ ਫਲ ਦੇਣਾ। ਹਜ਼ਾਰਾਂ ਸਾਹਬਾ ਤਾਬੀ ਨੇ, ਇਮਾਮ ਹੁਸੈਨ ਤੇ ਗੱਲ ਐਵੇਂ ਮੁਕਾ ਦੇਣੇ, ਇਤਨੇ ਮਾਰੇ ਆ ਕਿ ਇਮਾਮ ਬਿਬਲੇ ਹਜ਼ਰ ਫਰਮਾਉਂਦੇ ਉਹਨਾਂ ਦੀ ਗਿਣਤੀ ਅੱਲਾ ਤੋਂ ਸਵਾ ਜਾਣ ਪਈ। 3 ਦਿਨ ਤਲਵਾਰ ਮਦੀਨਾ ਮੁਨਵਰਾ ਚੱਲਦੀ ਰਹੀ, ਕੋਈ ਕਰ ਨਹੀਂ ਰਿਹਾ ਜਿਹੜਾ ਲੁੱਟਿਆ ਨਹੀਂ, ਔਰ ਕੋਈ ਬੰਦਾ ਜਿਹੜਾ ਮਿਲਿਆ ਉਹ ਛੱਡਿਆ ਨਹੀਂ, ਬਰਬਾਦੀ ਬਰਬਾਦੀ। ਉਹਨਾਂ ਦੇ ਅੰਦਰ ਜਿਹੜੇ ਲੋਕ ਮਾਰੇ ਗਏ ਉਹਨਾਂ 'ਚ ਹਜ਼ਰਤ ਅਬਦੁੱਲਾ ਬਿਨ ਜ਼ੈਦ ਬਿਨ ਆਸਿਮ ਵੀ, ਜਿਹਨੂੰ ਰਸੂਲ ਕਰੀਮ ਦਾ ਵਜ਼ੂ ਸਾਰਾ ਉਹਨੇ ਬਿਆਨ ਕੀਤਾ, ਉਹਦੇ 2 ਬੱਚੇ ਖਲਾਦ ਅਲੀ ਕਤਲ ਕੀਤੇ। ਉਧਰੋਂ
اب عمر بن عبدالعزیز دا کہہ رہا سی, انہیں یاد رکھا کہ رسول اللہ نے آخیا انصار نہ محبت ایمان ہے. زمانہ حکومت دا آیا, اس وقت عبداللہ بن زید بن عبد ربی, یہ وہ صحابی ہے جنہوں خواب سے اذان وکھائی گئی. جب اذان کا مشورہ ہوتا سی, یہ خواب سے رب نے وکھایا, فرشتہ نظر آیا, انہیں دسیا, حضور نے دسیا, آپ نے فرمایا بالکل ہے بھائی. وہی بیٹی حضرت عمر بن عبدالعزیز کے کول گئی, حلال زیادہ سی. یہ کی آخنا مروان کا پوتا, مروان ہونے اپنے کرتوت, ہر بندے کا اپنا عمل ہے. حضرت عمر بن عبدالعزیز نے آخیا میں بیٹی ہوں عبداللہ بن زید بن عبد ربی. ہوں آخیا تو وہ بچی ہیں جہاں رسول اللہ صاحب سے ہر دل اللہ نے اذان سکھائی, سلی نہیں ماں شیٹ, جو جی چاہتا ہی منگنا میں تین دوں گا. جی تاری مدد نہیں کریں تو کرنی کی ہے, اسلام کا بوٹا لایا مدینے, تاری نہیں مدد وہ کام. ایک پاس یہ ہے اجاڑ دو مدینہ, جنہ قتل ہو سکتا کرو, انہوں نے برباد کرو, دشمنیاں لاؤ. اس تو اس گل اچھے طریقے نہ ذہن کے اندر بٹھاؤ کہ کوئی ایسی گل نہیں کوئی میں کڑی چباڑ آ گیا سی امام حسین طرف پہ پچھوں تو آ رہی سی, لگاتار دین نو نقصان پہنچاؤ آتے سی, جہد پاروں وقت جڑا وہ تقاضا سی. ہوں ایویں نہ فوجاں کی لوڑ ہے, نہ کوئی مقابلے کی ضرورت ہے, مظلوم مانا مرن کی ضرورت ہے. کوئی بندہ نہیں لیا, نہ کسی کٹھے کرنے, جڑے نار رہے انہوں نے ہٹا. صرف کیا کہ میں رسول اللہ کے کندھیاں تے سوار رہا, میری خاطر حضور نے سجدے لمبے کیتے ہیں, اس تو میں نکل کے مریا نا, اور میری بھنان کے بچیاں بازار پھریاں, امت جاگ اٹھنی اور جاگ اٹھی. یہ تو اسی مکا دینا کربلا, بعد کی ہوا پوری سلطنت چگ لگ گئی. ایک دن بھی انہوں نے امن نصیب نہیں, لوگوں نے انہوں نے قبر پٹ کے انہوں نے ہڈیاں ساریاں پھر وقت کے حکمرانوں دیا, امام حسین کے خون نے برکت دکھائی کہ چپ کر کے بہ جائے, ادا ہی ہوں جانی گاہ تو گاہ حرام دے ترے آؤ گے, مسلمانوں کو کچلتے جان. اس باروں حضرت علی رضی اللہ تعالیٰ نے بھی رسول کریم علیہ السلام نے واضح اعلان کیا کہ بھائی علی تیرے نال محبت کرو گا مومن, اور تیرے نال دشمنی کرو گا منافق. اے اس وقت رسول پاک علیہ الصلوۃ والسلام نے صاف جڑی سی گل انہوں کھول کے بیان کر دی. اسی طرح ہونی شروع, اور یہ بالکل اسی کے سامنے آنی شروع ہو گئی گل کہ رسول اللہ کا انتقال ہویا, خلافت واسطے لوگ کٹھے ہو گئے, انصار نے آخیا ساڈا حق بن گیا, اور کسی لحاظ نہ کم نہیں, کوئی بندہ نہیں کہہ سکتا کہ وہ رائی برابر کٹ سی, انہوں کی خدمات دین دی مدد بہت زیادہ تھی, بالکل وہ جمع ہوئے. انہوں نے آخیا حضرت صاحب بن عبادہ نو رسول اللہ کا جانشین بنا, صاحب کوئی چھوٹا جہا بندہ سی, صاحب نو بھی دنیا جانتی ہے, رسول کریم علیہ السلام دے زمانے 70 اصحاب صفا دے روز دے گھروں کھانا کھاندے سی, سردار سی مدینے دا, اس تو انہوں بنا چاہتے سی. یہاں صحابہ کرام دوجے نے آخیا نہیں حضرت علی, یہ حضرت ابو بکر مناسب ہے. گل انہوں نے جی پیش کی وہ مناسب نظر آئی, یہاں آخیا بھی تے تو کوئی ہوگی سانوں کوئی اعتراض نہیں, اسی بھی تاری طرح پہلے دے مسلمان بھی سارے بھرا جی, مگر مصیبت یہ ہے بھی حضرت اسماعیل کی اولاد تو قریش ہون پاروں مکے دے متوالی ہے, انہوں نے سارا عرب اگے منتا, انہوں کی حکومت اگے ہی بنی ہے, سارا عرب کافر مومنوں نے سلام کرتا, بیت اللہ دے متوالی نبی بھی انہوں آیا, انہوں جو بنوں گا تو کسی قبیلے سر نہیں چکنا, تسی بنو گے اسی چکاں گے, ساڈے لئی تسی کٹ دے کے, مگر ہور قبیلوں کا کی علاج کراں, عرب قبائل جڑے وہ اسی طرح ہی. گل بالکل ٹھوس, سارا نے آخیا یار چھڈو کی جھگڑا پاؤنا, حضرت ابو بکر کی بیعت کر لی, مگر اس بیعت دے موقع تے بھی انصار نے جو کچھ کیا وہ تواڈے سامنے پڑھ جانا کہ رسول اللہ دے دسے دے مطابق انہاں دے ذہن خطرہ کی سی, کیوں اپنا بندہ خلیفہ بنانا چاہتے سی, اور نال پٹنے سی بھائی جے عمر یہ گل نہیں نہ منی سر چو خلیفہ نہیں بنا, تو اسی تیار ہیں, مگر واری واری ترن, ایک واری انصار چو خلیفہ بنے, ایک واری قریش چو بنے. اینو سارے مورخاں استاداں اور پروفیسراں نے مراتا کہ وہ بےوقوف ہوئے سی, آدھے ایک وقت دو خلیفے بن, ایڈا وڈا جھوٹ ہسٹری چ بولیا کہ جی میں انصار پاگل سی, ایک وقت دو خلیفہ بنا, ایم کو یہ نہیں سی کہیں کہ ایک وقت دو خلیفے ہوں, واری واری ایک واری قریشی آوے ایک واری انصاری, سارے ہر خلیفہ محتاط رہے کہ بات انہوں کی واری ہے, ظلم نہ کر سکے. وہ حضرت عمر جی نے جو کچھ کیا وہ سن لو, جیسے انہوں نے کیا کہ عمر کوئی گل نہیں تسی بنو, یہ مسئلہ نہیں, مگر یہ کی بنوں گا بجائے وہ لوگ آ گئے تخت پہ جنہوں نے جنگاں کیتیاں, اے خطرے نو محسوس کرو جو نبی محسوس کر رہا سی انصار بھی محسوس کر رہے, جی واری انہوں کی آ گئی جنہوں نے ہر جنگ سے اسی لڑے ہیں, پھر سارا کی اثر ہو, پھر کی بننا ہے. یہ انہوں نے حضرت عمر رضی اللہ عنہ آخیا جنہوں بدل کے کہہ دیا کہ انصار آتے سی دو خلیفے بھی اک وقت ہونے چاہیے, پاگل بنا چاہتے انہوں نے. فتح الباری 12 جلد پڑے دے اندر وہ صحابہ کرام جڑے انہوں کا بیان کہ انہوں نے کی آخیا کہ عمر تے چو بنے تو کوئی گل, مگر ہونا ہے چاہیے بابا کا ساتھ بے سانا نے صحیح مرسل قاسم بن مکالا اجتماع تیرا انصار کا ساتھ بنے با. آیا جڑا میں دسیا کہ رسول بھی کمبتا سی کہ پچھوں کی بننا, وہ بھی کمبن رہا سی.
ਇਕੱਠੇ ਹੋਏ ਸਾਧ ਬਿਨ ਵਫਾ ਤਾ ਅਬੂ ਬਕਰ ਉਮਰ ਅਬੂ ਬੈਦਾ। ਇਹ ਬੜੇ ਬੜੇ ਸਾਹਬੀ ਉੱਥੇ ਗਏ, ਹਜ਼ਰਤ ਅਬੂ ਬਕਰ ਗਏ, ਉਮਰ ਗਏ, ਅਬੂ ਬੈਦਾ ਗਏ। ਫਕਾਮਲ ਹੁਬਾਬ ਇਬਨ ਮੁੰਦਰ ਬਕਾਨ ਬਦਰੀ, ਉਹਨਾਂ 'ਚੋਂ ਇੱਕ ਸਰਦਾਰ ਖੜਾ ਹੋਇਆ ਹੁਬਾਬ ਇਬਨ ਮੁੰਦਰ, ਉਹ ਬਦਰੀ ਸਾਹਬੀ ਸੀ, ਬਦਰ 'ਚ ਗਿਆ, ਛੋਟਾ ਮੋਟਾ ਸੀ। ਕਾਲਾ ਮਿੰਨਾ ਅਮੀਰ ਵ ਮਿੰਨਕੁਮ ਅਮੀਰ, ਉਹਨੇ ਆਖਿਆ ਅੱਲਾਹ ਦੇ ਬੰਦੇ ਹੋ, ਇੱਕ ਹਾਕਮ ਤੁਹਾਡੇ 'ਚੋਂ ਹੋਇਆ ਹੋ ਕਰੂਗਾ, ਇੱਕ ਸਾਡੇ 'ਚ ਹੋਇਆ ਕਰੂਗਾ। ਫਵਲ ਫਾਇਨਾ ਵੱਲਾ ਮਾਨਨ ਫਸਲ ਇੱਕ ਮਹਾਦਲ ਅਮਰ, ਇਸ ਖਿਲਾਫਤ ਦੇ ਮਾਮਲੇ 'ਚ ਅਸੀਂ ਤੁਹਾਡੇ ਨਾਲ ਕੋਈ ਹਸਦ ਨਹੀਂ ਕਰਦੇ, ਲਾਲਚ ਪਾਉਣ ਕਹਿ ਰਿਹਾ। ਵਰਾ ਕਿੰਨਾ ਨਖਾਫ ਆਈ ਵਾਲੇ ਅਕਵਾਮ ਕਤਲਨਾ ਬਾ ਮੈ ਖੁਦ, ਕਿਨ ਫੋੜਨਾ ਸੀ ਇਹਨਾਂ, ਮੇਰੀ ਉਮਰ ਗੁਜ਼ਰੀ ਕਿ ਹੁਸੈਨ ਮਜ਼ਲੂਮ ਜੰਨਤ ਦੇ ਜਵਾਨਾਂ ਦਾ ਸਰਦਾਰ ਅਤੇ ਬਿੜਾ ਰੋੜ ਦਿੱਤਾ ਇਹਨਾਂ ਲੋਕਾਂ ਨੇ, ਰਸਾਲੇ ਲਿਖਦੇ ਕਿ ਖਬੀਸ। ਉਸ ਵੇਲੇ ਹਜ਼ਰਤ ਬਾਬ ਬਿਨ ਮੁੰਦਰ ਨੇ ਕਿਹਾ 153 ਸਫ਼ਾ ਫਤਲ ਬਾੜੀ ਬਾਰ੍ਹਵੀਂ ਜਿਲਦ, ਕਹਿਣ ਲੱਗੇ ਉਹ ਡਰ ਜਿਸ ਗੱਲ ਦਾ ਸਾਨੂੰ ਇਹ ਆ ਕਿ ਹਾਕਮ ਉਹ ਬਣ ਜਾਣੇ ਆ, ਉਹ ਲੋਕ ਮੁੜ ਕੇ ਇਸ ਅਹੁਦੇ 'ਤੇ ਆ ਜਾਣੇ ਆ ਜਿਨ੍ਹਾਂ ਦੇ ਬਾਪ ਔਰ ਜਿਨ੍ਹਾਂ ਦੇ ਭਾਈ ਅਸੀਂ ਜੰਗਾਂ 'ਚ ਕਤਲ ਕੀਤੇ, ਉਹ ਜਿਹੜੇ ਬਦਰ ਉਹ 'ਤੇ ਖੰਦਕ 'ਚ ਮਾਰੇ ਆ ਨਾ, ਉਹ ਸਾਨੂੰ ਭੁਗਤਣਾ ਪੈ ਜਾਣਾ। ਇਸ ਤੋਂ ਬੰਦੋਬਸਤ ਕਰਦੇ ਹਾਂ ਵੀ ਸਾਡਾ ਇੱਕ ਅਮੀਰ ਵਾਰੀ ਨਾ ਰੱਖੋ। ਫਕਾਰ ਉਮਰ, ਮਗਰ ਹਜ਼ਰਤ ਉਮਰ ਦੇ ਜ਼ਿਹਨ 'ਚ ਕਿੱਥੋਂ ਸੀ ਕਦੀ ਇਹ ਵੀ ਕਿਆਮਤ ਆ ਜਾਣੀ, ਜਿਨ੍ਹਾਂ ਨੂੰ ਮੱਕਾ ਫਤਾ ਉਹ 'ਤੇ ਸਿਰਫ ਮਾਫ਼ੀ ਮਿਲੀ ਆ, ਇਹ ਤਖ਼ਤ 'ਤੇ ਪੈ ਜਾਣ, ਪਹਿਲੇ ਸਾਰੇ ਸਾਬਾ ਕਰਾਮ ਦੇ ਉਹ ਖਤਮ, ਇਹ ਦਾ ਮਾਰ ਕੇ ਉੱਤੇ ਆ ਜਾਣ। ਆਪ ਨੇ ਫਰਮਾਇਆ ਦਾ ਕਾਨਾ ਜ਼ਾਲਿਕ ਫਮਤ ਇਸਤਤਾਤਾ, ਉਹ ਬਈ ਹੁਬਾਬ ਅਗਰ ਐਸਾ ਹੋ ਗਿਆ ਨਾ ਤਾਂ ਫਿਰ ਜੇ ਤਿਰਕ ਹੋ ਸਕੇ ਤਾਂ ਮਰ ਨਹੀਂ, ਫਿਰ ਦੁਨੀਆ ਜ਼ਿੰਦਾ ਰਹਿਣ ਦਾ ਕੋਈ ਫਾਇਦਾ ਨਹੀਂ, ਫਿਰ ਮੌਤ ਚੰਗੀ। ਹਜ਼ਰਤ ਉਮਰ ਦਾ ਤਾਂ ਫਿਰ, ਕਿਉਂਕਿ ਇੱਦਾਂ ਦੇ ਆ ਜਾਣੇ ਆ ਫਿਰ ਮਰ ਜਾਣਾ ਬਿਹਤਰ, ਹੋਇਆ ਇੱਦਾਂ ਹੀ ਫਿਰ ਮਰਨਾ ਹੀ ਸੀ ਇਮਾਮ ਹੁਸੈਨ, ਕਿ ਜੇ ਇਹੋ ਜਿਹੇ ਆ ਜਾਣੇ ਜਿਨ੍ਹਾਂ ਦੇ ਬਾਪ ਦਾਦੇ ਅਸੀਂ ਕਤਲ ਕੀਤੇ ਆ ਤਾਂ ਫਿਰ ਹੁਬਾਬ ਬਾਕੀ ਇਹਦੇ ਨਾਲ ਮਰਨਾ ਚੰਗਾ, ਜੇ ਹੋ ਸਕਿਆ ਤਾਂ ਮਰਦਾ ਹੀ ਫਿਰ। ਇਹ 153 ਸਫ਼ਾ ਹਜ਼ਰਤ ਉਮਰ ਜੀ ਦਾ ਤਬਸਰ। ਔਰ ਇਸੇ ਤਰ੍ਹਾਂ ਹੀ ਫਿਰ ਹਜ਼ਰਤ ਉਮਰ ਜੀ ਨੇ ਕਿਵੇਂ ਨਿਸ਼ਾਨ ਦੇਖੀ, ਕੋਈ ਨਾ ਮੁਰਾਦ ਨਹੀਂ ਲਿਖਦਾ, ਸ਼ਰਾਬ ਪੜ੍ਹ ਪੜ੍ਹ ਕੇ ਥੱਕ ਗਏ, ਲੰਘ ਜਾਂਦੇ, ਗੱਲ ਹੀ ਕੋਈ ਕਰਦਾ ਨਹੀਂ ਵੀ ਹਜ਼ਰਤ ਉਮਰ ਨੇ ਕਿਹਨਾਂ ਦੀ ਗੱਲ ਕੀਤੀ, ਨਾ ਹਜ਼ਰਤ ਉਸਮਾਨ ਅੱਜ ਆਇਆ, ਨਾ ਕੋਈ ਗਲਤੀਆਂ ਹੋਈਆਂ, ਨਾ ਕਿਸੇ ਨੇ ਕਤਲ ਕੀਤਾ, ਨਾ ਕਿਸੇ ਉਸ ਵੇਲੇ ਕਿਹੜਾ ਗਰੁੱਪ ਸੀ ਜਿਹਨੇ ਤਹੀਆ ਕਰ ਲਿਆ ਸੀ ਹਕੂਮਤ ਛੀਨ ਲੈਣੀ। ਇਹ ਹਜ਼ਰਤ ਉਮਰ ਦੇ ਖੁਤਬੇ ਪੀਕ ਹੈ, ਜ਼ਿੰਦਗੀ 'ਚ ਦੱਸਣ ਦੇ ਆਪ ਗਰੁੱਪ ਤਿਆਰ ਹੋ ਚੁੱਕਾ, ਉਹਨਾਂ ਦਾ ਇਰਾਦਾ ਪੱਕਾ ਹੋ ਚੁੱਕਾ ਕਿ ਮੁਸਲਮਾਨਾਂ ਤੁਹਾਡੀ ਹਕੂਮਤ ਤੇ ਕਬਜ਼ਾ ਨਾਜਾਇਜ਼ ਕਰ, ਅਤੇ ਨਾਲ ਦੁਆਈ ਦਿੱਤੀ ਵੀ ਜਿਹੜਾ ਮੁਸਲਮਾਨਾਂ ਦੇ ਮਸ਼ਵਰੇ ਤੋਂ ਬਗੈਰ ਖਲੀਫਾ ਬਣੇ ਅਤੇ ਜਿਹੜਾ ਬਣਾਵੇ ਤਾਂ ਉਹਨੂੰ ਕਤਲ ਕਰ। ਇਹ ਲੱਗੇ ਇਸਲਾਮ ਦਾ ਬੇੜਾ ਗਰਕ, ਇਸਲਾਮ ਕੀ ਹੈ ਕਿ ਖਲੀਫ ਹਾਕਮ ਸਿਰਫ ਉਹ ਹੋਵੇ ਜਿਹਨੂੰ ਉਮਤ ਚੁਣੇ, ਜਿਹੜਾ ਤਲਵਾਰ ਨਾ ਆਉਂਦਾ ਜਾਂ ਫੌਜੀ ਤਾਕਤਾਂ ਦਾ ਗਾਸਬ ਹੈ, ਕੋਈ ਹੱਕ ਨਹੀਂ ਉਹਨੂੰ ਭਾਵੇਂ ਵਾਲੀ ਹੋਵੇ, ਉਮਤ ਚੁਣੇ ਪਸੰਦ ਨਾ, ਉਹਨਾਂ 'ਚ ਹੀ ਰਹੇ ਜਿਨ੍ਹਾਂ 'ਚ ਲੋਕ ਰਾਜ਼ੀ ਹੈ, ਜੇ ਉਹਨਾਂ ਦੇ ਸਾਨੀ ਪਸੰਦ ਚੁੱਪ ਕਰਕੇ ਛੱਡ ਦੇ। ਇਹ ਇਸਲਾਮੀ ਹਕੂਮਤ ਦਾ ਨਕਸ਼ਾ, ਜਿਹੜਾ ਸਹੀ ਬੁਖਾਰੀ ਹਜ਼ਰਤ ਉਮਰ ਰਜ਼ੀ ਦਾ ਖੁਤਬਾ ਬਾਬ ਰਜਮਲ ਹੁਬਲਾ ਮਿਨਾ ਜਨਾਇਜ਼ਾ ਅਹਸਨਤ 144-45 ਸਵੇ, ਲੰਬੀ ਤਕਰੀਰ ਕੀਤੀ, ਕਿਉਂ ਕਿ ਹਜ਼ਰਤ ਉਮਰ ਰਜ਼ੀ ਨੇ ਦੱਸਿਆ ਆਖਰੀ ਹੱਜ ਕੀਤਾ। ਇਹ ਗੱਲਾਂ ਕੋਈ ਨਹੀਂ ਵੀ ਬਾਅਦ 'ਚ ਚੱਲੀਆਂ, ਹਜ਼ਰਤ ਉਸਮਾਨ ਦੇ ਖੂਨ ਤੋਂ ਪਿਆਰੀ ਹੋ ਚੁੱਕੀ, ਲੋਕਾਂ ਨੇ ਉੱਥੇ ਮੱਕੇ ਹੀ ਕਹਿ ਦਿੱਤਾ ਹਜ਼ਰਤ ਉਮਰ ਦੇ ਇਸ ਆਖਰੀ ਹੱਜ 'ਚ। ਇੱਕ ਸ਼ਖਸ ਆਇਆ ਅਬਦੁਰਰਹਿਮਾਨ ਬਿਨ ਅਬੂਬਕਰ, ਹਜ਼ਰਤ ਅਬਦੁਰਰਹਿਮਾਨ ਆਏ, ਫਕਾਰ ਅਲਾ ਰਾਇਤ ਅਰਦਨਾ ਤਾਮੀਰ ਯਾ ਫਕਾਰ ਯਾ ਮੀਰ ਹਰ ਲੱਕਾ ਫੀ ਫੁਲਾਂ, ਬੰਦੇ ਨੇ ਉੱਥੇ ਹੀ ਦੱਸਿਆ ਹੱਜ ਦੇ ਮੌਕਾ 'ਤੇ ਕਮੀਰ ਉਹਨੇ, ਫਲਾਂ ਬੰਦੇ ਨੂੰ ਮੈਂ ਸੁਣਿਆ, ਨਾ ਨਹੀਂ ਦੱਸਿਆ, ਉਹ ਨਾ ਗੁੰਮ ਆ, ਉਹ ਪਤਾ ਇੱਦਾਂ ਹੀ ਲੱਗਣਾ ਵੀ ਹੁਣ ਬਾਅਦ ਜਿਨ੍ਹਾਂ ਨੇ ਚੰਦ ਚੜਾਏ ਉਹ ਪਤਾ ਲੱਗਣਾ ਕਿ ਉਹ ਹੀ ਬੰਦੇ। ਯਕੂਰ ਅਲੋਕਦ ਮਾਤ ਉਮਰ ਲਕਦ ਬਾਇਆ ਤੋ ਫਲਾਂ, ਉਹ ਬੰਦੇ ਨੇ ਕਹਿ ਦਿੱਤਾ ਵੀ ਜਦੋਂ ਉਮਰ ਮਰਿਆ ਨਾ ਅਸੀਂ ਕੋਈ ਮਸ਼ਵਰਾ ਨਹੀਂ ਲੈਣਾ ਅਤੇ ਨਾ ਕਿਸੇ ਨੂੰ ਪੁੱਛਣ ਜਾਣਾ, ਫਲਾਂ ਬੰਦੇ ਦੀ ਬੈਤ ਕਰ ਲੈਣੀ ਤਾਂ ਹਕੂਮਤ ਬਣਾ ਲੈਣੀ। ਫਵਾਲਾ ਮਾਕਾਨ ਬੈਤ ਹੋਈ ਬਕਰਿਲਾ ਫਲ ਤਨ ਤੰਬਤ, ਅਬੂ ਬਕਰ ਦੀ ਬੈਤ ਜਿਹੜੀ ਸੀ ਉਹ ਕਿਹੜੇ ਕਿਸੇ ਨੇ ਪੁੱਛਿਆ ਸੀ, ਉਹ ਵੀ ਉਮਰ ਨੇ ਹੱਥ ਫੜਿਆ ਸੀ ਅਤੇ ਬੈਤ ਹੋ ਗਈ ਸੀ, ਇੱਦਾਂ ਹੀ ਅਸੀਂ ਵੀ ਫੜ ਲੈਣਾ ਹੱਥ 'ਤੇ ਬੈਤ ਕਰ। ਇਹ ਸਾਜ਼ਿਸ਼ ਹੋ ਚੁੱਕੀ ਕਿ ਉਮਰ ਦੇ ਮਰਦਿਆਂ ਹੀ ਨਾ ਹੱਥ ਫੜ ਲੈਣਾ ਆਪਣੀ ਹਕੂਮਤ ਬਣਾ ਲਈ। ਤੋ ਹਜ਼ਰਤ ਉਮਰ ਗਾਜ਼ਿਬਾ ਉਮਰ ਉਸੇ 'ਚ ਆ ਗਏ, ਫਰਮਾਇਆ ਮੈਂ ਅੱਜ ਹੀ ਖੜਾ ਹੁੰਦਾ ਔਰ ਤਕਰੀਰ ਕਰਨਾ ਅਤੇ ਇਹਨਾਂ ਨੂੰ ਦੱਸਦਾ, ਫਮਹੱਦਿਸੁ ਫਮਹੱਦਿਰੁਹੁਮ ਮੁਰਾ, ਰੱਬ ਦਾ ਨਾਂ ਲੈ ਕੇ ਬੁਖਾਰੀ 6830 ਨੰਬਰ ਹਦੀਸ ਕੱਢ ਕੇ ਦੀ ਸ਼ਰ੍ਹਾ ਪੜੋ, ਤੁਹਾਨੂੰ ਪਤਾ ਲੱਗੇ ਪਿੱਛੋਂ ਕਿੱਥੇ ਜਿਹੜਾ ਲੱਗ ਗਈਆਂ ਹੋਈਆਂ। ਬਜ਼ੁਰਗ ਦੀ ਬੜੀ ਬਣਾਈ ਹੋਈ ਇਸਲਾਮੀ ਹਕੂਮਤ ਛੀਨਣ ਦਾ ਇਰਾਦਾ, ਦੁਨੀਆ ਵਾਲੇ ਉਹ ਜਿਹੜਾ ਦੱਸਿਆ ਸੀ ਕਿ ਦੁਨੀਆ 'ਚ ਆਉਂਦੇ ਕਾਫਰ ਨਹੀਂ ਦੁਨੀਆ 'ਚ ਆਉਂਦੇ, ਪਰ ਮੈਂ ਲੋਕਾਂ ਨੂੰ ਆਗਾਹ ਕਰਨਾ ਚਾਹੁੰਦਾ ਇਹਨਾਂ ਤੋਂ, ਜੁੜੀ ਦੂ ਨਾ ਯਕਸਿਬੂ ਮੁਮਰਾ, ਜੋ ਚਾਹੁੰਦੇ ਆ ਕਿ ਮੁਸਲਮਾਨਾਂ ਦੇ ਮਾਮਲਾਤ ਗਸਬ ਕਰ ਰਹੀ, ਹਕੂਮਤ ਛੀਨਣਾ ਚਾਹੁੰਦੇ, ਮੈਂ ਖੁਤਬਾ ਦੇਣਾ। ਉਸੇ ਅਬਦੁਰਰਹਿਮਾਨ ਆਖਿਆ ਮੇਰੇ ਨੂੰ ਮੈਂ ਇੱਥੇ ਨਾ ਕਰੀ, ਇੱਥੇ ਪੜ੍ਹੇ ਅਨਪੜ੍ਹੇ ਸਾਰੇ ਲੋਕ ਹੱਜ 'ਚ ਆਏ, ਗੱਲਾਂ ਨਹੀਂ ਸਮਝ ਸਕਦੇ, ਇਹ ਗੱਲਾਂ ਡੂੰਘੀਆਂ, ਮਦੀਨੇ ਜਾ ਕੇ ਖੁਤਬਾ ਦੇ। ਚੁਣਾਚੇ ਮਦੀਨੇ ਜਾ ਕੇ ਪਹਿਲਾ ਖੁਤਬਾ ਹਜ਼ਰਤ ਅਬਦੁੱਲਾ ਬਿਨ ਅਬਾਸ ਆਉਂਦੇ, ਮੈਂ ਜਾ ਕੇ ਪਹਿਲਾ ਮੈਂਬਰ ਕੋਲ ਬਹਿ ਗਿਆ ਕਿ ਅੱਜ ਉਮਰ ਨੇ ਜੋ ਤਕਰੀਰ ਕਰਨੀ ਉਮਰ ਭਰਨੀ ਹੈ, ਅੱਜ ਰਾਜ਼ ਖੁੱਲ੍ਹਣੇ ਆ ਕਿ ਕੀ ਹੈ। ਹਜ਼ਰਤ ਉਮਰ ਫਿਰ ਖੜ੍ਹੇ ਹੋ ਖੁਤਬੇ ਦਿੱਤੇ, ਜਿਹਦੇ 'ਚ
ਬਿਆਨ ਕਈ ਮਿਸਾਲ ਕੀਤੇ, ਰਜਮ ਦਾ ਵੀ, ਸੰਸਾਰ ਦਾ ਬਿਆਨ ਕੀਤਾ, ਔਰ ਜਿਹਦੇ ਅੰਦਰ ਇਹ ਵੀ ਬਾਤ ਬਿਆਨ ਫਰਮਾਈ, ਮਮ ਬਾਜਾ ਰਜੁਲ ਮਿਨ ਗੈਰੇ ਮਸ਼ਵਰਤ ਮਿਨ ਅਲ ਮੁਸਲਮੀਨ ਫਰਾ ਯੂ ਬਾਜਾ ਹੋਵਾ ਵਲ ਅਲਲਜ਼ੀ ਬਾਜਾ ਹੋ ਤਗੀਰਾ ਤਾਂ ਯੁਕਤਲ। ਇਹ ਆ ਹੁਸੈਨ ਦਾ ਮਿਸ਼ਨ, ਔਰ ਇਹ ਆ ਇਸਲਾਮ, ਜੇ ਅਸੀਂ ਇੱਥੋਂ ਫਿਰ ਕੇ ਦੀਨ ਕੋਈ ਤੌਹੀਦ ਹੀ ਗਈ, ਜਿਹੜਾ ਆਦਮੀ ਮੁਸਲਮਾਨਾਂ ਦੇ ਮਸ਼ਵਰੇ ਤੋਂ ਬਗੈਰ ਬੈਤ ਲਵੇ, ਕੋਈ ਮੁਸਲਮਾਨ ਜੇ ਪੁੱਛਿਆ ਵੀ ਡੰਡੇ ਦੇ ਦੌਰਾਂ, ਕੋਈ ਨਹੀਂ, ਮੁਸਲਮਾਨਾਂ ਦੇ ਮਸ਼ਵਰੇ ਤੋਂ ਬਗੈਰ ਬੈਤ ਲਵੇ, ਨਾ ਉਹਦੀ ਬੈਤ ਕਰੋ ਕਿ ਉਹ ਵੀ, ਔਰ ਜਿਹੜਾ ਉਹਦੀ ਬੈਤ ਕਰਦਾ ਇਸ ਲਾਇਕ ਕਿਤਾਬ ਦਾ ਸਿਰ ਉਡਾ ਦੇ, ਕਿ ਸਾਰੇ ਮੁਸਲਮਾਨਾਂ ਦਾ ਮਾਮਲਾ ਤਾਂ ਤੂੰ ਇਕੱਲਾ ਹੀ ਚੌਧਰੀ ਬਣਦਾ ਫਿਰ। ਇਹ ਜਮਹੂਰੀ ਦਾ ਅਸੂਲ ਬਿਆਨ ਫਰਮਾਇਆ, ਅਤੇ ਨਾਲ ਫਰਮਾਇਆ ਹੋਇਆ ਜ਼ਾਲਮ ਤੁਰ ਚੁੱਕੇ, ਇਹ ਛੀਨ ਲੈਣਾ ਚਾਹੁੰਦੇ, ਇਹਨਾਂ ਤੋਂ ਆਗਾਹ ਹੋ ਜਾਓ, ਇਹ ਕੰਮ ਜਿਹੜਾ ਇਹਨੂੰ ਖਰਾਬ ਕਰਨਾ ਚਾਹੁੰਦੇ। ਔਰ ਉਹਦੀ ਨਿਸ਼ਾਨ ਦੀ ਜ਼ਿੰਦਗੀ 'ਚ ਕੁਛ ਅਮੀਰ ਉਲਮੁਮ ਨੇ ਕੀਤੀ, ਪਤਾ ਬੰਦਿਆਂ ਦਾ ਸੀ, ਮਗਰ ਕੀ ਕੀਤਾ, ਜਿਵੇਂ ਰਸੂਲਾਂ ਦੇ ਸੀ, ਮੈਂ ਅਬਦੁੱਲਾ ਬਿਨ ਉਬੈ ਨੂੰ ਕਤਲ ਕਰਾਂ, ਰੌਲਾ ਪੈ ਜਾਣਾ ਕਿ ਅਸਾਬ ਨੂੰ ਮਾਰਦਾ, ਇਹ ਪਿਚੀਦਾ ਹੋ ਗਿਆ ਮਾਮਲਾ, ਨੰਗੇ ਕਾਫਰ ਨਾਲ ਤਾਂ ਨਿਬੜ ਸਕਦਾ, ਚਲਮਾ ਕੋਈ ਕੀ ਕਰੇ, ਲੋਕਾਂ ਨੇ ਆਖਣਾ ਯਾਰ ਸਾਨੂੰ ਨਹੀਂ ਪਤਾ ਤੂੰ ਅੰਦਰ ਵੇਖਿਆ। ਹਜ਼ਰਤ ਉਮਰ ਰਜ਼ੀ ਅੱਲਾਹ ਤਾਲਾ ਨੇ ਆਪਣੀ ਜ਼ਿੰਦਗੀ 'ਚ ਐਲਾਨ ਕੀਤਾ, ਇਹ ਉਸਦੁਲ ਗਾਬਾ ਫੀ ਮਾਰਫਤ ਸਹਾਬਾ, ਸਹਾਬਾ ਕਿਰਾਮ ਦੇ ਹਾਲਾਤ 'ਤੇ ਪੰਜ ਜਿਲਦਾਂ, ਅਲਫ ਬੇ ਦੇ ਸਾਹਿਬ ਨਾ, ਇਮਾਮ ਬਿਨ ਯਸੀਰ ਦੀਆਂ, ਇਹ ਹਜ਼ਰਤ ਮੁਆਵਿਆ ਰਜ਼ੀ ਅੱਲਾਹ ਤਾਲਾ ਦੇ ਹਾਲਾਤ 'ਚ ਲਿਖਦੇ ਕਿ ਹਜ਼ਰਤ ਉਮਰ ਨੇ ਉਸ ਵੇਲੇ ਆਖਿਆ, ਪਤਾ ਸੀ ਇਹ ਹੀ ਦਾ ਮਾਰਨਾ, ਵਰਵਾ ਅਬਦੁਰਰਹਿਮਾਨ ਇਬਨ ਅਬਦਾਨ ਉਮਰ ਅਨ ਕਾਲ ਹਾਦਲ ਅਮਰ ਫੀ ਆਹਦੇ ਬਦਲ ਮਾ ਅੱਬਾ ਕੇ ਅਮਨ ਮਹਾਦ। ਹਜ਼ਰਤ ਉਮਰ ਰਜ਼ੀ ਨੇ ਆਖਿਆ 387-388 ਜਿਹੜਾ ਕਿ ਬਦਰ ਵਾਲਿਆਂ 'ਚੋਂ ਜਦ ਤੱਕ ਇੱਕ ਬੰਦਾ ਵੀ ਜ਼ਿੰਦਾ ਨਾ, ਕਿਸੇ ਦੂਸਰੇ ਦਾ ਇਸਲਾਮੀ ਹਕੂਮਤ 'ਤੇ ਹੱਕ ਨਹੀਂ ਬਣਦਾ, ਬਦਰ ਵਾਲਿਆਂ ਦੇ ਜ਼ਿੰਦਾ ਹੁੰਦਿਆਂ ਇੱਕ ਦੇ ਵੀ ਕੋਈ ਖਲੀਫਾ ਨਾ ਬਣੇ, ਮਗਰ ਯਜ਼ੀਦ ਉਦੋਂ ਬਣਿਆ ਜਦੋਂ ਬਦਰ ਵਾਲੇ ਵੀ ਹੈਗੇ ਸੀ ਅਤੇ 10 ਜਨਤੀ ਸਾਹਬਾਂ 'ਚੋਂ 2 ਜੀਂਦੇ ਸੀ, ਨੀਅਤ ਬਦ ਸੀ ਦੁਨੀਆ ਦਾ, ਸਾਹਬਾ ਬੈਠੇ ਰਹਿ ਗਏ ਮੁਲਕਾਂ ਦੇ ਫਤਿਹ ਕਰਨ ਵਾਲੇ, ਤਖਤ ਮਰ ਲਿਆ, ਸੁੰਮਾ ਸੀ ਆਹਲੇ ਉਹ ਮਾਂ ਬਾ ਕਿਹਾ ਮੈਨੂੰ ਆਹ, ਫਰਮਾਇਆ ਜੇ ਬਦਰ ਵਾਲੇ ਮੁੱਕ ਜਾਣ ਅਤੇ ਉਹਦੇ ਵਾਲਿਆਂ 'ਚੋਂ ਕੋਈ ਜ਼ਿੰਦਾ ਹੋਇਆ ਤਾਂ ਕਿਸੇ ਦਾ ਹੱਕ ਨਹੀਂ, ਸਹੀ ਤਰਤੀਬ ਸੀ, ਜੇ ਨਾ ਦੀਨ ਸਾਰਾ ਦਿੱਤਾ ਉਹ ਲਓ, ਸੁੰਮਾ ਫੀ ਕਜ਼ਾ ਵਕਜ਼ਾ, ਫਿਰ ਫਰਮਾਇਆ ਇਹਦੀ ਵਾਰੀ ਇਹਦੀ ਵਾਰੀ, ਅਤੇ ਮੁੜ ਕੇ ਇਹਨਾਂ ਦਾ ਪੱਤਾ ਕੱਟ ਦਿੱਤਾ ਵਿੱਚੇ, ਹਜ਼ਰਤ ਮੁਆਵਿਆ ਦਾ ਵਿੱਚ ਇਹਨਾਂ ਜਵਾਬ, ਵਲੈ ਸਾਫੀਆ ਨੇ ਤਲੀਕ ਵਲਾ ਲੇ ਵਲਾ ਦੇ ਤਲੀਕ ਵਲਾ ਮੁਸਲਿਮ ਤਰਫਤ ਸ਼ਹਿਨ, ਇਹ ਜਿਹਨਾਂ ਨੂੰ ਹਜ਼ੂਰ ਨੇ ਮੱਕਾ ਫਤਿਹ ਹੋਇਆ ਅਤੇ ਮਾਫੀ ਦਿੱਤੀ ਸੀ ਨਾ, ਅਜਾ ਤੁਹਾਨੂੰ ਕੁਛ ਨਹੀਂ, ਇਹਨਾਂ ਨੂੰ ਕਿਹਾ ਜਾਂਦਾ ਤਲੀਕ, ਹਜ਼ੂਰ ਨੇ ਆਖਿਆ ਤੁਮ ਤਲਾਕਾ, ਕੀ ਸਜ਼ਾ ਦੇਣੀ, ਮਾਫੀ ਦਿੱਤੀ, ਫਰਮਾਇਆ ਤਲੀਕ ਜਿਹੜੇ ਆ ਇਹ ਇਹਨਾਂ ਦੀ ਔਰਾਦ, ਔਰ ਮੱਕਾ ਫਤਿਹ ਹੋਣ 'ਤੇ ਇਸਲਾਮ ਲਿਆਉਣ ਵਾਲੇ ਦਾ ਖਿਲਾਫਤ ਕਦੀ ਹਿੱਸਾ ਨਹੀਂ, ਇਹ ਕਦੀ ਨਾ ਬੇਵਕੂਫੀ ਕਰਿਓ ਕਿ ਖਿਲਾਫਤ ਦੇ ਸੰਭਾਲ ਲੈਣ, ਇਹਨਾਂ ਦੇ ਦਿਲਾਂ 'ਚੋਂ ਰੰਸ਼ਾਂ ਕਿੱਦਾਂ ਮਿਟਣੀਆਂ, ਫਿਰ ਭੁਗਤੋਗੇ ਤੁਸੀਂ। ਇਹ ਹਜ਼ਰਤ ਉਮਰ ਰਜ਼ੀ ਦਾ ਫੈਸਲਾ 387-388, ਇਹਨਾਂ ਦੀ ਵਾਰੀ ਨਾ ਆਉਂਦੀ, ਇਹ ਰਹਿ ਬਣ ਕੇ ਰਹਿਣ, ਮਹਤਿਆਜ ਖਲੀਫੇ ਨਾ ਬਣ ਜਾਣ, ਇਕਤਦਾਰ ਆ ਗਿਆ ਸਜ਼ਾ ਪਾਓਗੇ, ਸਾਰਿਆਂ ਨੂੰ ਭੁਗਤਣਾ ਪਊਗਾ ਜੋ ਤੁਸੀਂ ਇਸਲਾਮ ਵਾਸਤੇ ਕਰਦੇ। ਇਹ ਖੁਤਬਾ ਜਿਹੜਾ ਵਾਪਸ ਆ ਕੇ ਦਿੱਤਾ, ਅਤੇ ਜਦੋਂ ਜ਼ਖਮੀ ਹੋ ਗਿਆ, ਇਹ ਉਹ ਹਦੀਸੇ ਪਾ ਕੇ ਜਿਹੜਾ ਮੈਂ ਥੱਕ ਗਿਆ, ਔਰ 1000 ਰਿਆਲ ਦਿੱਤਾ ਇਸ ਸਿਰਾਂ ਨੂੰ, ਇੱਕ ਮਦੀਨੇ ਉਹ ਲੱਭੀ ਜਿਹਨੇ ਕੁਛ ਰਾਤ ਖੋਲਿਆ, ਵਰਨਾ ਗੁੰਮ ਹੋ ਗਿਆ, ਸਾਰੇ ਲੰਘ ਜਾਂਦੇ ਕਿ ਖੁਦਾ ਜਾਣੇ ਉਮਰ ਨੇ ਕਿਹਨਾਂ ਦੀ ਗੱਲ ਕੀਤੀ। ਉਹ ਤੁਸੀਂ ਢੂੰਡੋ ਕਿ ਉਮਰ ਆਪਣੀ ਜ਼ਿੰਦਗੀ 'ਚ ਦੱਸ ਰਿਹਾ ਕਿ ਲੋਕ ਤਿਆਰ ਹੋ ਚੁੱਕੇ ਔਰ ਹਕੂਮਤ ਖੋਣਾ ਚਾਹੁੰਦੇ। ਇਹ ਖੁਤਬਾ ਜਿਸੇ ਆਪ ਨੂੰ ਜ਼ਖਮੀ ਕਰਤਾ ਗਿਆ, ਅਤੇ ਆਪ ਨੇ ਫਿਰ 6 ਬੰਦੇ ਮੁਕਰਰ ਕਰਤੇ, ਅਤੇ ਆ 6 ਬੰਦੇ ਜਿਹੜੇ ਨਾ ਚੋਟੀ ਦੇ ਬੰਦੇ ਸੀ, ਹਜ਼ੂਰਾਂ ਤੋਂ ਰਾਜ਼ੀ ਗਏ ਸੀ, ਪਰ ਮੈਂ ਇਹਨਾਂ ਨੂੰ ਮੁਕਰਰ ਕਰ ਦਿੱਤਾ। ਫਲ ਖਿਲਾਫਤ ਸ਼ੂਰਾ ਬੈਨ ਹਾਉਲਾਏ ਹਿੱਸਿਤਾ ਅਲਦੀਨ ਤੋਫੇ ਯਾ ਰਸੂਲ ਸਲ ਸਲਮ ਵਾਹਵਾ ਅਨਮ ਰਾਜ਼, ਕਿ ਮੇਰੇ ਬਾਅਦ ਆ 6 ਬੰਦੇ ਆ, ਇਹ ਆਪਸ ਇੱਕ ਆਦਮੀ ਨੂੰ ਖਲੀਫਾ ਚੁਣ ਲੈਣ ਮਸ਼ਵਰੇ ਨਾਲ। ਅੱਲਾਹ ਦਾ ਰਸੂਲ ਜਦੋਂ ਦੁਨੀਆ 'ਤੇ ਗਿਆ ਸਲਾਤ ਸੁਨਿਆ 'ਤੇ ਖੁਸ਼ ਸੀ, ਇਹ 6 ਉਹਨਾਂ 'ਚੋਂ ਹੀ ਜਿਹਨਾਂ ਦੀ ਜੰਨਤ ਦੀਆਂ ਬਿਸ਼ਾਰਤਾਂ ਦੀ ਚੋਟੀ ਦੇ ਬੰਦੇ ਸੀ, ਇਹਨਾਂ ਤੋਂ ਇਲਾਵਾ ਉਸੇ ਹੋਰ ਕੋਈ ਨਹੀਂ ਸੀ ਬੰਦੇ ਐਡੇ ਕੁਰੈਸ਼ 'ਚ, ਉਹ ਚੋਟੀ ਦੇ ਸੀ, ਮਗਰ ਨਾਲ ਹੀ ਕਿਹਾ ਵਾ ਇੰਨੀ ਕਦਰ ਇਹਨ ਤੋਂ, ਮੈਨੂੰ ਚੰਗੀ ਤਰ੍ਹਾਂ ਪਤਾ ਹੈ ਮੇਰੇ ਇਸ ਫੈਸਲੇ ਨੂੰ ਲੋਕਾਂ ਨੇ ਕਈਆਂ ਨੇ ਹਜ਼ਮ ਨਹੀਂ ਕੀਤਾ, ਵਿੱਚ ਹੀ ਅਨ ਅਕਵਾਮ ਮਾ ਯਤੀਬੂਨ ਫੀ ਹਾਦਲ ਅਮਰ, ਅਨ ਅਕਵਾਮ ਯਤੀਬੂਨ ਫੀ ਹਾਦਲ ਅਮਰ, ਪਰ ਮੈਨੂੰ ਚੰਗੀ ਤਰ੍ਹਾਂ ਪਤਾ ਉਹਨਾਂ ਬੰਦਿਆਂ ਦਾ ਜਿਹੜੇ ਇਸ ਮਾਮਲੇ ਨੂੰ ਨਹੀਂ ਸਹੀ ਮੰਨਦੇ। ਉਹ ਆਉਂਦੇ ਉਮਰ ਨੇ ਕਿਉਂ ਇਨਾਮ ਦਿੱਤਾ, ਸਾਡਾ ਕੋਈ ਘੱਟ ਹੱਕ ਆ, ਉਹ ਖੋਣਾ ਚਾਹੁੰਦੇ। ਅਨਾ ਦਰਬ ਤੁਮ ਬੇਜਦੀ ਹਾਜ਼ਰ ਅਲ ਇਸਲਾਮ, ਨਿਸ਼ਾਨੀ ਇੰਨੀ ਕੁ ਦੱਸੀ ਕਿ ਉਹਨੂੰ ਮੈਂ ਮਾਰ ਮਾਰ ਕੇ ਉਹਨਾਂ ਲੋਕਾਂ ਨੂੰ ਇਸਲਾਮ 'ਚ ਲਿਆਉਂਦਾ, ਉਹ ਸ਼ੌਕ ਨਾਲ ਨਹੀਂ ਆਏ, ਮਾਰ ਕੇ ਇਸਲਾਮ 'ਚ ਵਾੜੇ ਹੋਏ, ਉਹ ਬਿਲਕੁਲ ਨਾਰਾਜ਼ ਹੈ ਵੀ 6 ਬੰਦਿਆਂ ਨੂੰ ਕਿਉਂ ਦਿੱਤਾ, ਇਹ ਅਸੀਂ ਖੋਣਾ, ਉਹ ਖੋਣ ਲਈ ਤਿਆਰ ਹੋ ਚੁੱਕੇ ਆ, ਉਹਨਾਂ ਨੂੰ ਇਹ ਫੈਸਲਾ ਕੋਈ ਕਬੂਲ ਨਹੀਂ। ਅਤੇ ਨਾਲ ਆਪਨੇ ਫਰਮਾਇਆ ਫੈਨ ਫਾਲ ਉਜ਼ਾਲ ਫਲਾਕਾਫਰ ਤੁਜ਼ੁਲਾ, ਜੇ ਉਹਨਾਂ ਨੇ ਕੰਮ ਮੇਰੇ ਬਾਅਦ ਕਰ ਲਿਆ ਨਾ, ਅਤੇ ਨਾ ਇਹਨਾਂ ਨੂੰ ਮੰਨਿਆ ਅਤੇ ਆਪਣੀਆਂ ਹਕੂਮਤਾਂ ਲਈ ਪੈ ਗਿਆ, ਅਤੇ ਫਿਰ ਅੱਲਾਹ ਦੀ ਕਸਮ ਉਹ ਦੀਨ ਦੇ ਦੁਸ਼ਮਣਾਂ ਅਤੇ ਕਾਫਰ ਹੈ ਅਤੇ ਗੁਮਰਾਹ, ਉਹ ਦੀਨ ਨੂੰ ਬਰਬਾਦ ਕਰਨ ਨਾਲ ਟੁੱਟ। ਇਹਦੇ 'ਤੇ ਫਿਰ ਉਲਮਾ ਬਾਕੀ 'ਚ ਹੀ ਕਿ ਅੱਲਾਹ ਬਿਹਤਰ ਜਾਣਦਾ, ਉਹ ਕੌਣ ਕਰੋਸ, ਇਹ ਅਲਾਮਾ ਉੱਬੀ ਮਾਲਕੀ 7ਵੀਂ ਹਜਰੀ, ਇਹਨੇ ਆਖਿਆ ਪਤਾ ਕਿਉਂ ਨਹੀਂ ਪਤਾ 'ਚ ਲੱਗਦਾ, ਜਦੋਂ ਅਮਰ ਬਿਨਾਸ ਨੇ ਮੂੰਹ 'ਤੇ ਕਹਿ ਤਾ ਕਿ ਤੂੰ ਇਹਨਾਂ ਨੂੰ ਕੀ ਮੁਕਰਰ ਕਰਨ ਦਿਆਂ,
ਤੁਹਾਨੂੰ ਕਿਉਂ ਨਹੀਂ ਮੁਕਰਰ ਕਰਦਾ? ਉਸ ਵੇਲੇ ਹਜ਼ਰਤ ਉਮਰ ਰਜ਼ੀ ਨੇ ਕਿਹਾ, ਤੁਹਾਨੂੰ ਜਿਹਨਾਂ ਨੂੰ ਮਾਰ ਮਾਰ ਕੇ ਮਸੀਹ ਕਲਮਾ ਪੜਾਇਆ, ਤੁਸੀਂ ਖਿਲਾਫਤ ਲੱਭਦੇ ਫਿਰਦੇ? ਫੱਲਾ ਆਲਮ ਬੇਮਨਾ ਨਾ ਉਮਰ ਬਿਹਾਉ ਲਾਲ ਕੌਮ ਤਾਇਨੀਨ ਅਲ ਆਬੀਨ ਅਮਰ ਖਿਲਾਫ, ਇਹ ਸਮਝੋ 261 ਸਾਲ ਖੱਪ ਗਿਆ ਮੈਂ। ਇਹ ਢੂੰਡੋ ਯਾਰ, ਇਹ ਬੋਲ ਮੋੜ ਗੱਲ ਕਰਕੇ ਲੰਘ ਜਾਂਦੇ, ਪਤਾ ਨਹੀਂ ਉਮਰ ਨੇ ਕਿਹਨਾਂ ਦੀ ਗੱਲ ਕੀਤੀ। ਅੱਲਾ ਬਿਹਤਰ ਜਾਣਦਾ, ਨਾਮ ਕਾਨ ਕੌਮ ਯਾ ਬੋਨਾ ਤਕੂਨਾ ਫੀ ਅਹਲ ਬੈਤ, ਕੌਣ ਸੀ ਗਰੋਹ ਜਿਹਨਾਂ ਨੂੰ ਹੋਰ ਕਿਸੇ ਦਾ ਇਤਰਾਜ਼ ਨਹੀਂ ਸੀ, ਜਿਹੜਾ ਮਰਜ਼ੀ ਆਵੇ, ਸਿਰਫ ਆਉਂਦੇ ਸੀ ਰਸੂਲਾਂ ਦੇ ਘਰ 'ਚ ਨਹੀਂ ਆਉਂਦੇ। ਇਸ ਗੱਲ 'ਤੇ ਤੁਰੇ ਸੀ ਵੀ ਇਹਨਾਂ 'ਚੋਂ ਹੀ ਨਬੀ ਅਤੇ ਇਹਨਾਂ 'ਚੋਂ ਖਲੀਫਾ ਹੋ ਜਾਏ, ਇਹ ਨਹੀਂ ਆਉਂਦੇ। ਉਹ ਨਿਕਲ ਆਇਆ ਅਲੀ ਦੇ ਜ਼ਮਾਨੇ 'ਚ, ਫਿਰ ਕਿਹਾ ਵੀ ਗੱਲ ਉਹਨਾਂ 'ਚ ਚਲੀ ਗਈ, ਇਹ ਤਾਂ ਫਿਰ ਸਾਰੀ ਉਮਰ ਇਹਨਾਂ ਨੂੰ ਲੋਕ ਬਣਾਉਂਦੇ ਰਹਿਣ। ਉਹ ਗਰੋਹ ਸੀ ਜਿਹੜਾ ਇਨਕਾਰ ਕਰਦਾ ਸੀ ਇਹਦੇ ਬੈਚ ਖਿਲਾਫਤ ਨਹੀਂ ਆਉਂਦੇ, ਤਲਹਾ ਬਣ ਜਾ, ਜ਼ੁਬੈਰ ਬਣ ਜਾ। ਔਰ ਇਹ ਸਹੀ ਬੁਖਾਰੀ ਹਜ਼ਰਤ ਜ਼ੁਬੈਰ ਦੇ ਫਜ਼ਾਇਲ 'ਚ, ਜਦੋਂ ਨਕਸੀਰ ਵਾਲਾ ਸਾਲ ਆਇਆ ਹਜ਼ਰਤ ਉਸਮਾਨ ਨੂੰ ਬਹੁਤ ਨਕਸੀਰ, ਆਪ ਨੂੰ ਬਹੁਤ ਫੁੱਟੀ, ਇਹ ਜਾ ਕੇ ਪੇਸ਼ ਹੋਏ ਮਰਵਾਨ ਵਾਲੀ ਨਾਲ, ਕਿਹਾ ਜ਼ੁਬੈਰ ਨੂੰ ਬਣਾ ਜਾ ਬਦਰ 'ਚ, ਯਾਨੀ ਅਲੀ ਨੂੰ ਬੇਦਖਲ ਕਰ ਲਈ। ਜ਼ੁਬੈਰ ਦਾ ਮਸ਼ਵਰਾ ਦਿੱਤਾ ਕਿ ਹਜ਼ਰਤ ਜ਼ੁਬੈਰ ਨੂੰ ਕਰ ਦੇ, ਅਹਿਲੇ ਬੈਚ 'ਚ ਨਹੀਂ ਸੀ ਆਉਣ ਦੇਣਾ ਚਾਹੀਦਾ। ਫਾਨ ਇਬਨ ਅਬਾਸ ਕਾਲਾ ਕਾਲ ਅਲੀ ਉਮਰ ਯਮਨ ਅਬੂ ਕਾਮ ਰਸੂਲ ਸਲਮਾਨ ਤਬਨ ਅੰਮੀ ਮਾ ਯਮਨ ਕੌਮਕ ਮਿਨ। ਇੱਕ ਦਿਨ ਹਜ਼ਰਤ ਉਮਰ ਨੇ ਆਖਿਆ ਹਜ਼ਰਤ ਇਬਨ ਅਬਾਸ ਨੂੰ ਕਿ ਤੇਰਾ ਬਾਪ ਰਸੂਲਾਂ ਦਾ ਚਾਚਾ ਅੱਬਾਸ, ਅਤੇ ਤੂੰ ਵੀ ਹਜ਼ੂਰ ਦੇ ਚਾਚੇ ਦਾ ਬੇਟਾ, ਇਹ ਕੀ ਗੱਲ ਆ ਕਿ ਕੌਮ ਜਿਹੜੀ ਤੁਹਾਨੂੰ ਨਹੀਂ ਖਲੀਫਾ ਬਣ ਦਿੰਦੀ? ਕਾਲਾ ਕੁਲ ਤੋਂ ਲਾ ਦੇਣੀ, ਉਹ ਕਹਿਣਗੇ ਇਬਨ ਅਬਾਸ ਮੈਨੂੰ ਹਜ਼ਰਤ ਕੀ ਪਤਾ, ਇਹ ਕੀ ਗੱਲ ਹੈ, ਅਹਿਲੇ ਬੈਦ ਦੀ ਖਿਲਾਫਤ ਵੱਲੋਂ ਇਹ ਨਾਰਾਜ਼ ਹੀ ਹੈ, ਇਹ ਨਾ ਚਨਾ ਆ ਜਾਏ। ਕਾਲਾ ਲਾ ਕਿੰਨੀ ਅਦਰੀ, ਹਜ਼ਰਤ ਉਮਰ ਨੇ ਆਖਿਆ ਤੂੰ ਨਹੀਂ ਜਾਣਦਾ ਮੈਂ ਜਾਣਦਾ, ਇਹ ਕੁਰੈਸ਼ ਨੂੰ ਦੁੱਖ ਕੀ ਹੈ, ਹਸਦ ਦਾ ਸ਼ਿਕਾਰ ਆ, ਸੜੇ ਆ ਵੀ ਨਬੀ 'ਚ ਮੰਨਣਾ ਪੈ ਗਿਆ ਯਾਰ, ਹੁਣ ਖਲੀਫਾ ਵੀ ਇਹਨਾਂ ਦਾ ਮੰਨ ਲਈ, ਹੈਗੇ ਦੁਸ਼ਮਣ ਉਹ ਹੀ ਪੁਰਾਣੇ, ਕਰਦੇ ਕੀ ਆ, ਕਾਰੇ ਹੋ ਅੰਤ ਚੰਨਿਆ ਫੀਕ ਮਨ ਬਾਬਾ ਵਾਲ ਖਿਲਾਫ, ਇਹਨਾਂ ਨੂੰ ਇਹ ਗੱਲ ਪਸੰਦ ਨਹੀਂ ਕਿ ਨਬੂਤ ਵੀ ਤੁਹਾਡੇ 'ਚ ਆ ਜਾਏ ਅਤੇ ਖਿਲਾਫਤ ਵੀ ਆਏ, ਗਰੋਹ ਦੀ ਨਿਸ਼ਾਨ ਦੇ ਕਾਲੂ ਐਨ ਫਜ਼ਰ ਉਹਨਾਂ ਬਿਲ ਖਿਲਾਫ ਨਬੂਆ ਲੰਮ ਯੁਬਕੂਲ ਉਹਨਾਂ ਸ਼ਾਹ, ਇਹ ਕਹਿੰਦੇ ਇਹਨਾਂ ਦੇ ਦਿਲਾਂ 'ਚ ਵੜਿਆ ਜੇ ਨਬੂਤ ਵੀ ਇਹਨਾਂ ਕੋਲ ਚਲੀ ਗਈ ਹਾਸ਼ਮੀਆਂ ਕੋ, ਖਿਲਾਫਤ ਵੀ ਚਲੀ ਗਈ, ਸਾਡੇ ਕੋਲ ਕੀ ਬਾਕੀ ਰਹਿ ਗਿਆ, ਅਸੀਂ ਕਿਸੇ ਗਿਣਤੀ 'ਚ ਨਾ ਰਹਿ ਗਏ। ਔਰ ਹਸਦ ਤੋਂ ਕੋਈ ਐਡਾ ਪਰੇਸ਼ਾਨ ਵੀ ਨਹੀਂ ਹੋਣਾ ਚਾਹੀਦਾ, ਹਸਦ 'ਤੇ ਆਦਮ ਦੇ ਪਹਿਲੇ ਪੁੱਤ ਨੇ ਭਰਾ ਨਾ ਕਰ ਲਿਆ, ਕਤਲ ਕਰ, ਯੂਸਫ ਅਲੈਹਿ ਸਲਾਮ ਦੇ ਭਰਾਵਾਂ ਕਰ ਲਿਆ ਵੀ ਬਸ਼ਰੀ ਸੀ, ਹਸਦ ਵਾਇਨ ਅਫਜ਼ਲ ਨਸੀਬੈਨ ਮਾ ਬੈਨ ਆਇਦੀਕੁਮ ਵਮਾ ਖਾਲੁਕਾ ਇਲਾ ਮੁਜਤਮਦਨ ਫੀਕੁਮ ਵਾਇਨ ਨਜ਼ਲਤ ਅਲਾ ਰਗਮਿਆਨ ਫੇ ਕੁਰੈਸ਼ ਵਾਨ ਅਲ ਮਿਕਦਾਦ। ਫਰਮਾਇਆ ਭਾਈ ਕੁਰੈਸ਼ੀ ਭਾਵੇਂ ਕਿੰਨੇ ਸਣ ਬਣ, ਸ਼ਾਇਦ ਅੱਲਾਹ ਤਾਲਾ ਤੁਹਾਨੂੰ ਦੇ ਦੇ, ਅਤੇ ਹਜ਼ਰਤ ਉਸਮਾਨ ਦੀ ਖਿਲਾਫਤ ਦੇ ਮੌਕਾ 'ਤੇ ਬਿਲਕੁਲ ਨਹੀਂ। ਜਦੋਂ ਹਜ਼ਰਤ ਅਬਦੁਲਰਹਿਮਾਨ ਬਿਨ ਆਫ ਆਖਿਆ ਮੈਂ ਉਸਮਾਨ ਨੂੰ ਬੁਲਾ ਰਿਹਾ, ਉਸ ਵੇਲੇ ਦੋਵੇਂ ਪਾਰਟੀਆਂ ਨੰਗੀਆਂ ਆਉਂਦੀਆਂ, ਜਿਹੜਾ ਪਰਦਾ ਸੀ ਨਾ ਖੁੱਲ੍ਹ ਗਈ, ਅਬਦੁਲਲਾ ਬਿਨ ਸਾਦ ਮੁਰਤਾਦ ਮੱਕੇ ਵਾਲਾ ਜਿਹੜਾ ਹੁਕਮ ਸੀ ਕਾਬੇ ਨਾਲ ਇਹਨੂੰ ਕਤਲ ਕਰਦੇ, ਉਹ ਵੀ ਸਾਹਮਣੇ ਆ ਗਿਆ। ਔਰ ਉਦੋਂ ਉਕਬਾ ਬਿਨ ਮੁਆਇਤ ਉਹ ਜਿਹੜੀ ਪਾਉਣ ਵਾਲੇ ਦਾ ਪੁੱਤਰ ਵਲੀਦ ਆ ਗਿਆ, ਉਹਨੇ ਆਖਿਆ ਅਬਦੁਲਰਹਿਮਾਨ ਜੇ ਬਣਾਉਣਾ ਹੀ ਨਾ ਉਸਮਾਨ ਨੂੰ ਤਾਂ ਅਸੀਂ ਕੁਰੈਸ਼ ਮੁਤਫਿਕ ਕਰਵਾਵਾਂਗੇ, ਵਰਨਾ ਅਸੀਂ ਇਖਤਲਾਫ ਕਰ ਲੈਂ, ਅਸੀਂ ਨਹੀਂ ਮੰਨਣਾ ਹੋਰ ਕਿਸੇ ਨੂੰ, ਖੁੱਲ੍ਹ ਕੇ ਕਹਿ। ਔਰ ਹਜ਼ਰਤ ਉਮਰ ਆਪਣੀ ਜ਼ਿੰਦਗੀ 'ਚ ਕਹਿ ਗਿਆ, ਐਲਾਨ ਕਰ ਗਿਆ ਕਿ ਲੋਕੋ ਮੈਨੂੰ ਪਤਾ ਕਿ ਗੁਨਾਹ ਅਖੀਰ 'ਤੇ ਰਹਿ ਜਾਣਾ ਹਜ਼ਰਤ ਉਸਮਾਨ ਦਾ ਔਰ ਹਜ਼ਰਤ ਅਲੀ ਦਾ। ਉਸਮਾਨ ਰਜ਼ੀਅਨ ਦੇ ਬਾਰੇ 'ਚ ਕੀ ਦੱਸਿਆ? ਉਸੇ ਵੇਲੇ ਤਬਸਰਾ ਕਰਦਾ, ਜਾਣਦੇ ਸੀ ਉਸਮਾਨ 'ਚ ਨਰਮੀ, ਬੰਦਾ ਨਹੀਂ ਬੁਰਾ ਨਰਮ, ਇਹਦੇ ਕੋਈ ਹਕੂਮਤ ਨਹੀਂ ਕੰਟਰੋਲ ਹੋਣੀ, ਇਹ ਉਸ ਵੇਲੇ ਵਾਜ਼ੇ ਆਪਣੇ ਸਾਹਿਬ ਬਿਆਨ ਫਰਮਾਉਂਦਾ ਕਿਹੜੇ ਨਰਮੀ। ਅਤੇ ਦੂਜੇ ਪਾਸੇ ਉਮਰ ਹਜ਼ਰਤ ਅਲੀ ਦਾ ਕੀ ਦੱਸਿਆ? ਔਰ ਪੁੱਛੋ ਉਦੋਂ ਕੋਈ ਕਤਲ ਹੋਇਆ ਸੀ ਹਜ਼ਰਤ ਉਸਮਾਨ, ਕੋਈ ਬਦਲੇ ਦਾ ਮਸਲਾ? ਫਰਮਾਇਆ ਅਲੀ ਬਣਿਆ ਨਾ ਫਸਾ ਤਖਤ ਅਲੀ ਫਰ ਨਾਸ, ਮੈਂ ਹੁਣ ਦੱਸ ਦਿੰਦਾ ਕਿ ਲੋਕ ਇਖਤਲਾਫ ਕਰ ਦੇਣ, ਇਹਨੂੰ ਨਹੀਂ ਮੰਨਣਾ ਇਹਨਾਂ ਨੇ, ਮੰਨਦੇ ਕਿਤੇ 24 ਬਦਰ 'ਚ ਅਲੀ ਕਤਲ ਕੀਤੇ ਉਹਨਾਂ ਦੇ ਵੱਡੇ, ਇਹਨੂੰ ਖਲੀਫਾ ਮੰਨ। ਫਰਮਾਇਆ ਇਹਨੂੰ ਬਣਾਉਣਾ ਨਹੀਂ। ਔਰ ਮੁਸਲਿਮ ਦੇ ਮੁਸਤਦਰ ਹਾਕਮ 'ਚ ਜਾ ਰਿਹਾ ਸੀ ਹਜ਼ਰਤ ਅਲੀ ਸਿਰੋਂ ਗੰਜੇ 'ਚ, ਕਹਿਣ ਲੱਗੇ ਰੱਬ ਦੀ ਕਸਮ ਮੇਰੇ ਬਾਅਦ ਅਗਰ ਇਸ ਗੰਜੇ ਨੂੰ ਖਲੀਫਾ ਬਣਾਉਂਦਾ ਤਾਂ ਉਮਤ ਇਸਲਾਮ 'ਤੇ ਚੱਲੂਗੀ, ਮਗਰ ਕੀ ਕਰਾਂ ਬਣਾਉਣਾ, ਮੈਂ ਫੈਸਲਾ ਦੇਵਾਂ ਨਾ ਇਖਤਲਾਫ ਕਰ ਦੇਣ। ਇਹ ਗਰੋਹ ਤਿਆਰ ਸੀ ਕਿ ਇਸ ਫੈਸਲੇ ਮੇਰੇ 'ਤੇ ਨਾਰਾਜ਼ ਆ ਔਰ ਛੀਨਣਾ ਚਾਹੁੰਦੇ ਆ, ਇਹ ਕੋਈ ਨਹੀਂ ਮੰਨਣਾ ਚਾਹੁੰਦੇ। ਚੁਣਾਂਚੇ ਤਤਾਵਲ ਅਮਰ ਬਿਨਾਸ ਲਈ ਸ਼ੂਰਾ, ਅਮਰ ਬਿਨਾਸ ਨੇ ਆਖਿਆ ਤੂੰ ਇਹਨਾਂ ਦੀ ਕਮੇਟੀਆਂ ਬਣਾਉਣਾ ਫਿਰਦਾ, ਸਾਨੂੰ ਕਿਉਂ ਨਹੀਂ ਵਿੱਚ ਵੜਦਾ, ਦੱਸੋ ਅਮਰ ਕੌਣ ਆ? ਅਮਰ ਬਿਨਾਸ ਉਹ ਆ ਜਿਹੜਾ ਹਬਸ਼ਾ 'ਚੋਂ ਮੁਸਲਮਾਨ ਨੂੰ ਵਾਪਸ ਲੈਣ ਗਿਆ ਸੀ, ਕਾਫਰਾਂ ਦੇ ਕਹਿ 'ਤੇ ਨਜਾਸ਼ੀ ਕੋ ਗਿਆ, ਵਾਪਸ ਲਿਆ ਕੇ ਮਰਵਾਉਣਾ ਚਾਹੁੰਦਾ ਸੀ, ਇਹ ਇਸਲਾਮ 'ਤੇ ਆ ਗਿਆ। ਔਰ ਇਹਨੇ ਆਖਿਆ ਉਮਰ ਤੂੰ ਸ਼ੂਰਾ ਇਹਨਾਂ ਨੂੰ ਬਣਾ ਦਿੱਤਾ, ਸਾਨੂੰ ਵੀ ਬਣਾ। ਫਕਾਰ ਅਲ ਉਮਰ ਇਤਮੈਨ ਹਮਾਵਾ ਦਲ, ਮਗਰ ਉਮਰ 'ਤੇ ਉਮਰ ਹੀ ਸੀ ਨਾ ਰੁਜ਼ੀਲਨ, ਮੈਂ ਆਖਿਆ ਬਹਿ ਜਾ ਆਰਾਮ ਨਾ, ਜਿੱਥੇ ਹੈਗਾ ਉੱਥੇ ਟਿਕਿਆ ਰਹਿ, ਸ਼ੂਰਾ 'ਚ ਵੜਦਾ ਫਿਰਦਾ ਖਿਲਾਫ, ਵੱਲਾ ਲਾ ਜਲ ਤੁਫੀ ਆਦਨ ਹਮਲ ਸਲਾਹ ਅਲਾ ਰਸੂਲ ਸਲਮ, ਮੈਂ ਇਸ ਕਮੇਟੀ 'ਚ ਕਿਸੇ ਉਸ ਬੰਦੇ ਨੂੰ ਸ਼ਾਮਿਲ ਨਹੀਂ ਕੀਤਾ ਜਿਹੜਾ ਕਿਸੇ ਵਕਤ ਵੀ ਹਜ਼ੂਰ ਦੇ ਮੁਕਾਬਲੇ ਤਲਵਾਰ ਲੈ ਕੇ ਆ, ਨਬੀ ਪਾਕ ਨਾਲ ਜੰਗਾਂ ਲੜੇ ਤਾਂ ਉਹਨਾਂ ਮੈਂ ਖਿਲਾਫ 'ਚ ਵੜਾਂ, ਬਹਿ ਜਾ ਆਰਾਮ। ਇਹ ਗਰੁੱਪ ਸੀ।
ਵੱਡਾ ਦੱਸਿਆ ਰਾਜ ਨੇ ਕੁਰਾਨ ਝੂਠਾ ਜਿਹੜਾ ਸੀ ਚੁੱਕ ਕੇ ਧੋਖਾ ਕੀਤਾ ਉਮਤ ਨਾਲ, ਫੈਸਲਾ ਸਾਲਸੀ ਕੁਛ ਕੀਤਾ, ਮਜਮੇ 'ਚ ਆ ਕੇ ਝੂਠ ਮਾਰਤਾ, ਕਿਹਨੇ 'ਤੇ ਛੁਪਿਆ? ਇਹ ਉਹ ਅਮਰ ਬਨਾਸ ਗਰੋਹ ਬਣ ਗਿਆ ਹੈ, ਇਹਨੂੰ ਮਿਸਰ ਦੇ ਦਿੱਤਾ। ਅਮੀਰੇ ਮੁਆਵੀਆ ਨੇ ਆਖਿਆ ਮੇਰੇ ਨਾਲ ਰਲਦਾ, ਇਹਨੇ ਆਖਿਆ ਕੱਲ੍ਹ ਨਾ ਰਲਾਂ, ਅਲੀ ਪਹਿਲਾਂ ਦਾ ਮੁਸਲਮਾਨ ਐਡੀਆਂ ਆਉਂਦੀਆਂ, ਫਿਰ ਤੂੰ ਕੀ ਆ? ਝਾੜ ਦਿੱਤਾ। ਇਹਨੇ ਆਖਿਆ ਨਹੀਂ ਯਾਰ, ਉਹ ਮੇਰਾ ਵੀ ਮੁਖਾਲਫ ਤੇਰਾ। ਮੈਂ ਇਹਨੇ ਆਖਿਆ ਫਿਰ ਗੱਲ ਕਰ, ਸੌਦਾ ਕਰ। ਉਹਨੇ ਆਖਿਆ ਸੌਦਾ ਹੈ ਕਿ ਮਿਸਰ ਜਦੋਂ ਛੀਨ ਲਵਾਂਗੇ ਅਲੀ ਕੋਲੋਂ, ਤਾਂ ਹਯਾਤ ਤੇਰਾ, ਉੱਥੇ ਤੂੰ ਗਵਰਨਰ ਰਹੇਗਾ, ਔਰ ਇੱਕ ਪਾਈ ਨਹੀਂ ਤੇਰੇ ਕੋਲ ਰਹਿਣੀ, ਉੱਥੇ ਦਾ ਸਾਰਾ ਜੋ ਮਾਲੀਆ ਖਰਾਜ ਤੂੰ ਖਾਵੇਂਗਾ। ਦੀਨ ਵੇਚ ਦਿੱਤਾ, ਹਜ਼ਰਤ ਅਲੀ ਦਾ ਗਵਰਨਰ ਕਤਲ ਕਰਕੇ ਸੰਭਾਲ ਲਈ, ਜਿੰਦਾ ਜ਼ਿੰਦਗੀ ਭਰ ਖਰਾਜ ਖਾਂਦਾ ਰਿਹਾ। ਇਸ ਤੋਂ ਹਜ਼ਰਤ ਉਮਰ ਦਾ ਖੁਤਬਾ ਕਿ ਮੈਂ 6 ਬਣਾ ਤੇ ਰਸੂਲ ਨਾਲ ਰਾਜ਼ੀ ਗਿਆ, ਮਗਰ ਕਰਾਂ ਕੀ? ਤੁਹਾਡੇ ਅੰਦਰ ਕੌਮ ਮੌਜੂਦ ਹੈ ਜਿਹੜੇ ਨਾਰਾਜ਼ ਹੈ, ਔਰ ਉਹ ਇਸ 'ਤੇ ਗੁੱਸੇ ਆ, ਅਤੇ ਹੈਗੇ ਉਹ ਆ ਜਿਹਨਾਂ ਨੂੰ ਅਸੀਂ ਮਾਰ ਮਾਰ ਕੇ ਇਸਲਾਮ 'ਚ ਲਿਆਂਦਾ। ਇੱਦਾਂ ਉਹ ਇਸਲਾਮ 'ਚ ਦਾਖਲ ਹੋਇਆ, ਅਤੇ ਜੇ ਉਹਨਾਂ ਦਾ ਇਹ ਮਨਸੂਬਾ ਕੀਆ ਹੋ ਗਿਆ ਪੂਰਾ, ਅਤੇ ਹਜ਼ਰਤ ਅਲੀ ਉਮਰ ਨੇ ਕਿੰਨੇ ਦੁੱਖ ਨਾਲ ਆਖਿਆ ਕਿ ਅੱਲਾਹ ਦੇ ਦੁਸ਼ਮਣ ਆ ਅਤੇ ਗੁਮਰਾਹ ਅੱਜ ਬੇਦੀਨ ਹੈ, ਇਸਲਾਮ ਨੂੰ ਫੇਰ ਦੇਣਗੇ। ਔਰ ਫੇਰਿਆ, ਤਖਤ ਨਹੀਂ ਲਿਆ, ਦੀਨ ਬਦਲਿਆ, ਹੱਜ ਬਦਲਿਆ, ਜ਼ਕਾਤ ਬਦਲੀ, ਨਮਾਜ਼ਾਂ ਬਦਲੀਆਂ। ਜਦੋਂ ਮੈਂ ਇਹਨਾਂ ਦੇ ਲੰਬੇ ਖੁਤਬੇ 'ਤੇ, ਫਿਰ ਪਤਾ ਲੱਗਣਾ ਕਿ ਹੁਸੈਨ ਨੇ ਜਦੋਂ ਵੇਖਿਆ ਕੀ ਰਹਿ ਗਿਆ, ਮੇਰਾ ਹਕੂਮਤ ਦਾ ਮਾਮਲਾ, ਹੱਜੇ ਤਮੱਤੋ 'ਤੇ ਲੋਕਾਂ ਨੂੰ ਕੋੜੇ ਰੱਖਦੇ, ਮੇਰਾ ਕੁਰਾਨ ਨੇ ਆਖਿਆ ਸੀ ਈਦ ਦੀ ਨਮਾਜ਼ ਵਾਸਤੇ ਅਜ਼ਾਨ ਕੱਢ ਲਈ, ਔਰ ਈਦ ਦਾ ਖੁਤਬਾ ਪਹਿਲਾਂ ਕਰ ਲਿਆ, ਅਤੇ ਨਮਾਜ਼ 'ਚ ਅੱਲਾਹੁ ਅਕਬਰ ਹੀ ਛੱਡ ਦਿੱਤੇ ਸਿਵਾਏ ਪਹਿਲੇ ਅਲੱਗ। ਇੱਕ ਇੱਕ ਦੀਨ ਦੀ ਮਿੱਟੀ ਪਲੀਜ਼ ਹੋਏ, ਸਾਹਬਾ ਕਿਰਾਮ ਨੂੰ ਲੋਕ ਜਾ ਕੇ ਕਹਿਣ ਬਿਸਕਾਤ, ਹੁਣ ਇਹਨੂੰ ਦੇਈਏ ਆਪਣੀਆਂ ਖੁਸ਼ਬੂਆਂ ਕੱਪੜਿਆਂ 'ਤੇ, ਕਰਪਸ਼ਨ ਦੀ ਹੱਦ ਹੋ ਗਈ, ਇਹਨੂੰ ਮੁਆਵਜ਼ੇ ਨੂੰ ਦੇਈਏ। ਜਿਹੜੇ ਦੇ ਜ਼ਮਾਨੇ 'ਚ ਮਰੇ ਆ ਹਜ਼ਰਤ ਅਬੂ ਹੁਰੈਰਾ ਸਾਹਿਬ ਨੂੰ ਆਖਿਆ ਦਿਓ, ਅੱਲਾਹ ਦੇ ਰਸੂਲ ਨੇ ਆਖਿਆ ਤੁਸੀਂ ਦੇ ਦਿਓ, ਤੁਸੀਂ ਬੜੀ ਜੇ ਜ਼ਾਲਮ ਆਪੇ ਪੋ ਦੇ। ਦੀਨ ਦਾ ਪੱਠਾ ਬਹਿ ਗਿਆ, ਤਦ ਇਮਾਮ ਹੁਸੈਨ ਬੇਸਬਰਾ ਹੋ ਗਿਆ, ਨਾ ਯਜ਼ੀਦ ਨਾ ਕੋਈ ਕੋਈ ਫੌਜ ਇਕੱਠੀ ਕਰ, ਕਿਧਰੇ ਲੋਕਾਂ ਨੂੰ ਲਿਖਦਾ ਵਿਆਹ ਮੇਰੀ ਮਦਦ ਕਰੋ, ਜਿਹੜਾ ਨਾ ਰਲਿਆ ਉਹਨੂੰ ਵੀ ਆਖਿਆ ਜਾਓ ਕੰਮ ਕਰੋ, ਕੀ ਲੈਣਾ ਮੇਰੇ ਨੂੰ, ਮੈਂ ਮੌਤ ਦੀ ਤਰਫ ਜਾ ਰਿਹਾ। ਸਿਰਫ ਉਹਨੂੰ ਆਖਿਆ ਕਿ ਮੇਰੇ ਮਰਨਾ ਉਮਤ ਦੇ ਅੰਦਰ ਜ਼ਲਜ਼ਲਾ ਆਊ, ਲੋਕ ਝੰਝੋੜੇ ਜਾਣਗੇ ਵੀ ਯਾਰ ਰਸੂਲਾ ਜਿਹੜੇ ਮੌਟਾਂ 'ਤੇ ਬੋਸੇ ਦਿੰਦੇ ਸੀ ਦਰਬਾਰ 'ਚ ਰੱਖ ਕੇ, ਉਹਦਾ ਸਿਰ ਉਹਨੂੰ ਛੜੀਆਂ ਮਾਰੀਆਂ। ਸਹੀ ਬੁਖਾਰੀ ਦੇ ਅੰਦਰ ਨਹੀਂ ਕਿ ਉਬੈਦੁੱਲਾ ਇਬਨ ਜ਼ਿਆਦ ਦੇ ਸਾਹਮਣੇ ਤਸ਼ ਸਿਰ ਰੱਖਿਆ ਗਿਆ ਇਮਾਮ ਹੁਸੈਨ ਦਾ? ਕਿਸ ਉਮਰ, ਜਦੋਂ ਕਿ ਬੁਢਾਪੇ ਦੀ ਉਮਰ ਨੂੰ ਪਹੁੰਚਾ ਸੀ, ਦਾੜੀ ਮਹਿੰਦੀ ਨਾ ਰੰਗੀ ਸੀ, ਉਹ ਕੋਈ ਜਵਾਨ ਸੀ, ਭਾਵੇਂ ਨਸ਼ਾ ਉਹਨੂੰ ਚੜਿਆ, ਸਿਰ ਕੱਟੇ ਨੂੰ ਛੁੜੀਆਂ ਮਾਰੀਆਂ। ਉਸੇ ਹਜ਼ਰਤ ਨੂੰ ਸਾਖਿਆ ਹਜ਼ਰਤ ਜ਼ੈਦ ਬਿਨ ਅਰਕਮ ਰਹੀ ਹੋਇਆ ਕਿ ਅਸਾਂ ਇੱਥੇ ਰਸੂਲਾਂ ਨੂੰ ਬੋਸੇ ਦਿੰਦੇ ਹਾਂ, ਵੇਖਿਆ ਛੜੀਆਂ ਮਾਰ ਰਹੇ। ਮਗਰ ਉਹ ਵੇਖਿਆ ਉਹਨੇ ਕਿ ਇੱਦਾਂ ਹੀ ਚੁੱਪ ਰਹੀ ਨਾ ਗੱਲ, ਕਦੋਂ ਹਜ਼ੂਰ ਜਿਹੜਾ ਖਤਰਾ ਦੱਸਿਆ ਸੀ ਕਿ ਅਨਸਾਰ ਦੀ ਵੀ ਸ਼ਾਮਤ ਆਉਣੀ ਹੈ, ਅਲੀ ਨੇ ਵੀ ਭੁਗਤਣਾ, ਔਰ ਉਮਰ ਵੀ ਪਿੱਟਦਾ ਮਰ ਗਿਆ ਕਿ ਗਰੋਹ ਤਿਆਰ ਹੋ ਗਿਆ, ਜਿਹਨਾਂ ਦਾ ਆਉਂਦਾ ਸੀ ਕਿ ਮੱਕਾ ਫਤਿਹ ਹੋ ਜਾਂਦਾ, ਕੋਈ ਹਿੱਸਾ ਨਹੀਂ ਜੋ ਆ ਗਿਆ, ਇਹ 'ਚ ਕੰਮ ਦਿਨ ਬ ਦਿਨ ਖਰਾਬ ਹੁੰਦਾ ਜਾਂ। ਇਸ ਤੋਂ ਇਹ ਤਫਸੀਲ ਤੁਹਾਡੇ ਸਾਹਮਣੇ ਜਿਹੜੀ ਪੜ੍ਹੀ ਸੁਣੀ, ਇਹ 12ਵੀਂ ਜਿਹੜੇ ਫਿਰ ਇਮਾਮ ਬਿਨ ਹਜ਼ਰ ਹੀ ਲਿਖਦੇ ਆ ਕਿ ਵਾਕਈ ਜਿਵੇਂ ਹਜ਼ਰਤ ਉਮਰ ਰਜ਼ੀ ਅੱਲਾਹ ਨੇ ਕਿਹਾ ਸੀ ਔਰ ਲੋਕਾਂ ਨੇ ਦੱਸਿਆ ਸੀ, ਅਲੀ ਤੋਂ ਬਾਅਦ ਉਦਾਂ ਦਾ ਹੀ ਬਣ ਗਿਆ ਫਿਰ ਕੰਮ। ਅਲੀ ਤੋਂ ਬਾਅਦ ਅਲੀ ਦੇ ਹੁੰਦੇ ਹਨ, ਇਹ ਪੜ੍ਹ ਲਓ 147 ਸਭਾ ਵਲ ਮੁਰਾਦ ਅੰਨਮ ਯਸਬੂਨ ਅਲ ਅਮਰ ਬਗੈਰ ਅਹਦੇ ਵਾਲਾ ਮੁਸ਼ਾਵਰਾ, ਜਿਹੜਾ ਕਿਹਾ ਨਾ ਗੁਰੂ ਛੀਨ ਲੈਣਾ ਚਾਹੁੰਦਾ। ਹਜ਼ਰਤ ਉਮਰ ਦਾ ਮਤਲਬ ਸੀ ਨਾ ਮਸ਼ਵਰਾ ਆਉਣਾ, ਨਾ ਉਮਤ ਨੂੰ ਪੁੱਛਣਾ, ਉਮਤ ਤਮਾਸ਼ਾ ਵੇਖਦੀ ਰਹੀ। ਇਹ ਯਜ਼ੀਦ ਤੋਂ ਬਾਅਦ ਜੋ ਚੰਦ ਚੜਿਆ ਨਾ, ਉਹ ਕਦੀ ਪੜ੍ਹੋ ਅਤੇ ਬਾਅਦ 'ਚ ਕਿਵੇਂ ਫਿਰ ਮਰਵਾਨ ਜਿਹੜਾ ਕਿਸੇ ਨਾਲ ਵਾਅਦਾ ਕਰ ਲੈਂਦਾ, ਯਜ਼ੀਦ ਦੇ ਪੁੱਤਰ ਨਾਲ ਖਾਲਦ ਨਾਲ ਤੂੰ ਮੇਰਾ ਸਾਥ ਦੇ, ਤੈਨੂੰ ਮੈਂ ਆਪਣੇ ਬਾਅਦ ਖਲੀਫਾ ਬਣਾਉਂ, ਬਾਅਦ 'ਚ ਮੁੱਕਰ ਗਿਆ ਆਪਣੇ ਪੁੱਤਰ ਅਬਦੁਲ ਮਲਿਕ ਨੂੰ ਮੁਰਾਦ ਦਾ। ਅਬਦੁਲ ਮਲਿਕ ਜਿਹੜਾ ਸੀ ਉਹਨੇ ਵਾਅਦਾ ਕੀਤਾ ਕਿ ਅਮਰ ਬਿਨ ਸਈਦ ਤੂੰ ਮੇਰਾ ਸਾਥ ਦੇ, ਚਾਚੇ ਦੇ ਤੈਨੂੰ ਬਣਾਊਂਗਾ, ਮੁੜ ਕੇ ਆਪਣੇ ਹੱਥ ਨਾਲ ਛੁਰੀ ਨਾਲ ਤਬਾਹ ਕੀਤਾ, ਤਮਾਂ ਆਪਣੇ ਪੁੱਤਰਾਂ ਲਈ ਕਰ ਗਈ। ਯਾਨੀ ਤਮਾਸ਼ਾ ਬਣ ਗਿਆ, ਛੋਕਰੇ ਬਹਿੰਦੇ ਜਾਣ, ਲੋਕ ਤਮਾਸ਼ਾ ਵੇਖ, ਬੋਲ ਵੀ ਨਾ ਸਕੇ ਕੀ ਬਣ ਰਿਹਾ। ਇਸ ਕਿਆਮਤ ਦਾ ਮੁਕਾਬਲਾ ਇਮਾਮ ਹੁਸੈਨ ਕੀਤਾ ਕਿ ਕੁਛ ਨਾ ਬਣੇ, ਮਗਰ ਤਾਰੀਖ 'ਤੇ ਲਿਖਿਆ ਜਾ ਇਸਲਾਮ ਆ ਹੈ ਔਰ ਇਹ ਜੋ ਕੁਛ ਕਰ ਰਿਹਾ ਗਲਤ, ਇਹ ਗੈਰ ਆਇਨੀ ਕਾਰਵਾਈ ਕਰਦੇ ਨਾ, ਮੈਂ ਰੋਕ ਸਕਦਾ, ਮੇਰਾ ਬਾਪ ਬੇਬਸ ਕਰਤਾ ਇਹਨਾਂ ਨੇ, ਹਸਨ ਬੇਬਸ ਕਰਿਆ, ਮੇਰੇ ਕੋਲ ਕੀ ਹੈ? ਮਗਰ ਇਹ ਖਾਮੋਸ਼ੀ ਮੋਹਰ ਲੱਗਦੀ ਜਾਂਦੀ ਕਿ ਠੀਕ ਹੈ। ਹਾਤਮ ਸਾਹਿਬ ਲਿਖਦੇ ਆ ਵਕਾਦ ਵਾਕਾ ਜ਼ਾਲਿਕ ਬਾਦ ਅਲੀ ਵਫਕਾ ਮਾ ਹਜ਼ਰਾ ਉਮਰ ਰਜ਼ੀ ਅੱਲਾਹ, ਜਿਵੇਂ ਹਜ਼ਰਤ ਉਮਰ ਨੇ ਡਰਾਇਆ ਸੀ ਵਾਕਈ ਅਲੀ ਤੋਂ ਬਾਅਦ ਉਦਾਂ ਹੀ ਹੋਇਆ। ਕਿਸੇ ਨੇ ਫਿਰ ਨਹੀਂ ਮਸ਼ਵਰਾ ਮੰਗਿਆ, ਤਲਵਾਰ ਨਾਲ ਬਹਿ ਜਾਂਦਾ, ਜਿਹਦੇ 'ਚ ਤਾਕਤ ਹੁੰਦੀ ਦੂਜਿਆਂ ਨੂੰ ਵੱਢ ਕੇ। ਇਸਲਾਮੀ ਹਕੂਮਤ ਜਿਹੜੀ ਸੀ, ਜਿਵੇਂ ਅੱਲਾਹ ਦੇ ਰਸੂਲ ਫਰਮਾਇਆ ਸੀ ਕਿ ਅਲ ਖਿਲਾਫਤ ਬਾਦੀ ਸਲਾਹ ਸੁਣਾ ਸਨ, 30 ਸਾਲ ਮਾੜੀ ਚੰਗੀ ਚੱਲਣੀ ਆ, ਦੋਹਾਂ ਦਾ ਦੌਰ ਬਿਲਕੁਲ ਬਚਿਆ, ਦੋਹਾਂ ਦਾ ਫਿਤਨਿਆਂ 'ਚ ਲੰਘ ਜਾਣਾ, ਸੁਮਤ ਖੂਨ ਮੁਲਕ ਨਾ ਜ਼ੂਜ਼ਾ, ਇਹ ਰਸੂਲ ਨੂੰ ਝੂਠਾ ਕਰੋ ਕਿ ਫਿਰ ਜ਼ਾਲਮ ਬਾਦਸ਼ਾਹੀ ਆ ਜਾਣੀ, ਮੁਆਵਜ਼ਾ ਰਜ਼ੀ ਅੱਲਾਹ ਅਨਹੁ, ਮੁਲਕ ਨਾ ਜ਼ੂਜ਼, ਜੇ ਪੈਗੰਬਰ ਨੇ ਨਹੀਂ ਕਿਹਾ ਤਾਂ ਸਾਨੂੰ ਫਾਂਸੀ ਦਿਓ, ਅਤੇ ਜਾਂ ਤੌਬਾ ਕਰੋ, ਇਹਨਾਂ ਦੀ ਵਕਾਲਤ ਨਾ ਕਰੋ, ਅੱਲਾਹ ਉਹਨਾਂ ਨਾਲ ਜੋ ਕਰਨਾ ਕਰੇ ਤਾਂ ਉਹਨਾਂ ਨੂੰ ਮਾਫ਼ੀ ਦੇ, ਮਗਰ ਸਾਡਾ ਬੇੜਾ ਗਰਕ ਕਰੇ, ਸਾਨੂੰ ਨਹੀਂ ਦੁਨੀਆਂ 'ਚ ਮੁੜ ਕੇ ਆਜ਼ਾਦੀ ਨਸੀਬ ਹੋਈ। ਮੁਸਲਮਾਨ ਮੁਲਕਾਂ ਜਿਹੜਾ ਆਇਆ ਡਿਕਟੇਟਰ ਆਇਆ, ਜਾਬਰ ਆਇਆ ਔਰ ਡੰਡੇ ਦੇ ਜ਼ੋਰ ਨਾਲ ਰਾਜ ਕਰਦਾ ਰਿਹਾ, ਉਹ ਮਸ਼ਵਰਾ ਜਿਹੜਾ ਹਜ਼ਰਤ ਉਮਰ ਰਜ਼ੀ ਅੱਲਾਹ ਅਨਹੁ, ਉਸ ਤੋਂ ਬਗੈਰ ਜਿਹੜਾ ਬਣੇ ਉਹਨੂੰ ਵੱਢ ਦਿਓ, ਵੱਢਣਾ ਕੀ, ਅਸੀਂ ਆਪ ਬੇਬਸ ਹੋ, ਖਤਮ ਹੋ ਗਈ ਹੈ। ਇਸ ਪਾਰੋਂ ਇਹ ਤਮਹੀਦ ਆ ਕਿ ਰਸੂਲ ਕਰੀਮ ਅਲੈਹਿ ਸਲਾਮ ਨੇ ਜਿਹਨਾਂ ਦੋਹਾਂ ਗੁਰੂਆਂ ਦੇ ਬਾਰੇ 'ਚ ਆਖਿਆ ਕਿ ਅਨਸਾਰ ਦੀ ਮੁਹੱਬਤ ਈਮਾਨ ਦੀ ਨਿਸ਼ਾਨੀ, ਇਹਨਾਂ ਨਾਲ ਬੋਝ ਮੁਨਾਫਕਤ, ਅਲੀ ਨਾ, ਉਹਨਾਂ ਦੋਹਾਂ ਦਾ ਪਤਾ
ਦੂਜਿਆਂ ਨਾਲ ਇਹਨਾਂ ਨੂੰ ਰਾਂਝੀ ਕੋਈ ਨਹੀਂ, ਇਹਨਾਂ ਬਦਲੇ ਲੈਣੇ ਤੇ ਇਹਦੇ ਕੋਲ ਲੈਣੇ। ਜੰਗੇ ਖੰਦਕ ਤੁਸੀਂ ਵੇਖ ਲਿਆ, ਅਮਰ ਬਿਨ ਅਬਦੁਲ ਵਾਦ ਪਾਰ ਕਰਾਇਆ, ਜਦੋਂ ਉਹਨੇ ਲਲਕਾਰਿਆ ਕਿਹਾ ਮੁਸਲਮਾਨੋ ਤੁਸੀਂ ਆਉਂਦੇ ਜੰਨਤ ਜਾਂਦਾ ਜਿਹੜਾ ਸ਼ਹੀਦ ਹੋ ਜਾਏ, ਜਿਹਨੇ ਜੰਨਤ ਜਾਣਾ ਛੇਤੀ ਪਜਾ। ਕੀ ਹੋਇਆ ਸੀ ਫਿਰ? ਸਾਹਿਬਾ ਸਾਹਿਬ ਜਿਹੜੇ ਸਿਆਂ ਸਿਰ ਸਿੱਟ ਕੇ ਬਹਿ ਗਏ, ਮਸ਼ਹੂਰੀ ਸੀ ਅਮਰ ਦੇ ਮੁਕਾਬਲੇ, ਹਜ਼ਾਰ ਬੰਦਾ ਨਹੀਂ ਖੜੋ ਸਕਦਾ, ਇੰਨਾ ਉਹਦਾ ਰੌਬ ਸੀ। ਉਸ ਵੇਲੇ ਹਜ਼ਰਤ ਅਲੀ ਖੜਾ ਹੋਇਆ ਕਿ ਮੈਂ ਜਾਣਾ ਰਸੂਲ। ਆਪਨੇ ਫਰਮਾਇਆ ਅਲੀ ਅਮਰ ਆ। ਆਪਨੇ ਫਿਰ ਅਮਰ ਅੱਜ ਕੀ ਹੋਇਆ? ਯਾ ਰਸੂਲ ਅੱਲਾ ਮਦਦ ਯਾਰ। ਹੈਂ ਹਜ਼ੂਰ ਪਾਕ ਨੇ ਰਵਾਨਾ ਕਰਕੇ ਪਿੱਛੇ ਕਿਵੇਂ ਹੱਥ ਉਠਾਇਆ ਕਿ ਅੱਲਾ ਮੈਨੂੰ ਤਨਹਾਰਾ ਛੱਡੀ, ਇੱਕੋ ਹੀ ਹਾਮੀ ਆ ਮੇਰਾ, ਇਹ ਵੀ ਮਰ ਗਿਆ ਕੀ ਰਹਿ ਜਾਣਾ। ਹਜ਼ਰਤ ਅਲੀ ਨੇ ਜਾ ਕੇ ਆਖਿਆ ਕੀ ਕਮਬਖਤਾ ਬਹੁਤ ਬੰਦ? ਕਹਿਣ ਲੱਗਾ ਮੈਂ ਤੈਨੂੰ, ਤੂੰ ਜੰਨਤ ਜਾਣਾ ਚਾਹੁੰਦਾ ਛੇਤੀ ਪਹੁੰਚਾਉਣਾ ਚਾਹੁੰਦਾ, ਅਤੇ ਹੈ ਕੌਣ? ਦੱਸਿਆ ਅਬੂ ਤਾਲਬ ਦਾ ਬੇਟਾ। ਕਹਿਣ ਲੱਗਾ ਅਬੂ ਤਾਲਬ ਮੇਰਾ ਯਾਰ ਸੀ ਯਾਰ, ਮੈਂ ਤੇਰੇ ਨਾਲ ਨਹੀਂ ਲੜਨਾ ਚਾਹੁੰਦਾ, ਦੋਸਤੀ ਸੀ ਮੇਰੀ ਕੁਫਰ ਦੇ ਜ਼ਮਾਨੇ। ਇਹਨਾਂ ਕਿਹਾ ਨਹੀਂ, ਤੂੰ ਮੇਰੇ ਰਸੂਲ ਦਾ ਦੁਸ਼ਮਣ, ਮੈਂ ਲੜਨਾ ਚਾਹੁੰਦਾ, ਮੈਂ ਤੇ ਉਹਦੇ ਦੋਸਤੀ ਨੂੰ ਕੀ ਕਰਨਾ? ਰੰਝ ਚਾਹ ਕੇ ਆਉਂਦਾ, ਸੰਭਲ ਫਿਰ। ਤਲਵਾਰ ਮਾਰੀ, ਥੋੜ੍ਹਾ ਜਿਹਾ ਹੌਦ ਕੱਟਿਆ ਗਿਆ, ਮੁੜ ਕੇ ਆਪ ਨੇ ਕਿਹਾ ਹੁਣ ਤੂੰ ਸੰਭਲ। ਤਲਵਾਰ ਮਾਰੀ ਇੱਥੋਂ ਕੱਟ ਕੇ ਘੋੜਾ ਸਣੇ ਜਿਹੜਾ ਸੀ ਉਹ ਮਾਰਿਆ, ਔਰ ਅੱਲਾਹ ਅਕਬਰ ਦੇ ਨਾਰੇ ਲੱਗ, ਅੱਲਾਹ ਨੇ ਫਤਿਹ ਦੇ ਦਿੱਤੀ, ਇਸਲਾਮ ਦਾ ਗਲਬਾ ਹੋ ਗਿਆ। ਇਸ ਅਲੀ ਗਰੀਬ ਨੂੰ ਫਿਰ ਉਸਾਰਾ ਕਰਨਾ ਭੁਗਤਣਾ ਪੈ ਗਿਆ, ਕੁਛ ਆਪ ਭੁਗਤਿਆ, ਕੁਛ ਪਿੱਛੋਂ ਔਲਾਦ ਨੇ ਭੁਗਤਿਆ। ਇਹ ਪੂਰਾ ਹਦੀਸਾਂ ਕਢਾ ਕੇ ਪੜ੍ਹਾਉਣੀਆਂ ਵੀ ਹਦੀਸਾਂ ਹੈਗੀਆਂ ਕਿ ਨਹੀਂ, ਹਜ਼ਰਤ ਉਮਰ ਪੇਸ਼ ਕੀਏ ਕਹਿੰਦਾ ਗਿਆ ਕਿ ਨਹੀਂ, ਰਸੂਲ ਲਾਏ ਦਵਾਈ ਦਿੰਦੇ ਗਿਆ ਕਿ ਨਹੀਂ, ਕਿ ਅਨਸਾਰ ਤੁਹਾਡਾ ਜ਼ੁਲਮ ਹੋਣੇ। ਇਸ ਤੋਂ ਕਿਉਂ ਅੱਲਾਹ ਦੇ ਰਸੂਲ ਨੂੰ ਝੂਠਾ ਆਉਂਦੇ? ਹਜ਼ੂਰ ਸੱਲਾ ਸਲਮ ਨੂੰ ਸਭ ਨਜ਼ਰ ਆ ਰਿਹਾ ਸੀ, ਔਰ ਜੋ ਇਮਾਮ ਹੁਸੈਨ ਨੂੰ ਹਜ਼ੂਰ ਨੇ ਕਿਹਾ ਸੀ ਇਨਸ਼ਾਅੱਲਾ ਸਬਰ ਕਰੋ, ਵਕਤ ਹੋ ਗਿਆ, ਆਇੰਦਾ ਤੁਹਾਡੇ ਸਾਹਮਣੇ ਆਊਗਾ ਕਿ ਕਿਵੇਂ ਸੀਨੇ 'ਤੇ ਪੈਰ ਨੂੰ ਦੱਸ ਗਿਆ ਸੀ ਤੂੰ ਸ਼ਹੀਦ ਹੋਣਾ, ਕਿਉਂ ਹਦੀਸ ਨਾਲ ਠੱਠਾ ਕਰਦੇ? ਹੁਸੈਨ ਕੋਈ ਪਾਗਲ ਸੀ ਦੀਵਾਨਾ? ਖੁਦਾ ਦਾ ਖੌਫ ਕਰੋ, ਮੈਂਬਰਾਂ ਨੂੰ ਖਰਾਬ ਨਾ ਕਰੋ, ਔਰ ਐਵੇਂ ਯਜ਼ੀਦ ਦੀ ਹਮਾਇਤ ਨਾ ਕਰਦੇ ਫਿਰੋ। ਹੁਸੈਨ ਜੰਨਤ ਦੇ ਜਵਾਨਾਂ ਦਾ ਸਰਦਾਰ ਹੈ। ਅੱਲਾਹ ਦੇ ਰਸੂਲ ਨੇ ਆਖਿਆ ਮਨ ਹੱਬਾ ਹੁਮਾ, ਜਿਹੜਾ ਇਹਨਾਂ ਦੁਆ ਨਾਲ ਮੁਹੱਬਤ ਕਰੇ ਕਦਾ ਹੱਬਾ ਨਹੀਂ, ਔਰ ਮੇਰਾ ਨਾਮ ਹੱਬਾ ਵਾ, ਮਨ ਅਬਗਜ਼ਾ ਹੁਮਾ ਕਦ ਅਬਗਜ਼ਾ ਨਹੀਂ, ਜਿਸ ਕਮਬਖਤ ਦੇ ਦਿਲ 'ਚ ਹਸਨ ਹੁਸੈਨ ਨਾਲ ਵੈਰ ਹੋਇਆ ਮੇਰਾ ਦੁਸ਼ਮਣ। ਪਿਛਲੇ ਪਰਚੇ ਜੁਮੇ 'ਚ ਵੀ ਆਇਆ ਸੀ ਰਸਾਲਾ, ਹੁਣ ਵੀ ਉਹ ਰਸਾਲਾ ਆ ਗਿਆ, ਇਮਾਮ ਹਸਨ ਹੁਸੈਨ ਦੀ ਸ਼ਾਨ ਦਾ ਅਬਦੁਲ ਮਨਾਨ ਨੇ ਲਿਖਿਆ, ਬਹੁਤ ਕੀਮਤੀ ਹੈ ਸਹੀ ਹਦੀਸਾਂ ਨਾਲ ਇਹਨਾਂ ਦੁਆ ਦੀ ਸ਼ਾਨ ਜੋ ਕੁਝ ਹੈ ਉਹ ਲੈ ਲਓ, ਪੜ੍ਹੋ, ਇਹਨਾਂ ਦਿਨਾਂ 'ਚ ਇਮਾਨ ਤਾਜ਼ਾ ਕਰੋ ਵੀ ਇਹ ਕਿਸੇ ਆਮ ਆਦਮੀ ਦੀ ਮੌਤ, ਜੰਨਤ ਦੇ ਜਵਾਨਾਂ ਦੇ ਸਰਦਾਰਾਂ ਦਾ ਮਾਮਲਾ, ਇਹਨੂੰ ਇੱਦਾਂ ਸਮਝਣ ਦੀ ਕੋਸ਼ਿਸ਼ ਕਰੋ। ਅੱਲਾਹ ਤਾਲਾ ਤੌਫੀਕ ਦੇ, ਕੋਈ ਕਿਸੇ ਨੂੰ ਬੁਰਾ ਕਹਿਣਾ ਨਹੀਂ, ਨਾ ਜੰਨਤ ਦੋ ਦਾ ਫੈਸਲਾ ਰੱਬ ਕੋ, ਮਗਰ ਇਸਲਾਮ ਨਾਲ ਬੜਾ ਧੋਖਾ ਹੋਇਆ। ਬਹੁਤ ਹਜ਼ੂਰ ਤੋਂ ਬਾਅਦ ਚਲਾਕੀ ਹੋਈ ਕਿ ਉਹ ਜਿਹਨਾਂ ਦਾ ਹਿੱਸਾ ਹੀ ਕੋਈ ਨਹੀਂ ਸੀ ਮੱਕਾ ਫਤਿਹ ਆਉਣ ਵਾਲੇ, ਉਹ ਤਖਤ ਆ ਗਏ, ਔਰ ਜਿਹੜੇ ਦੀਨ ਦਾ ਬੂਟਾ ਲਾਉਣ ਵਾਲੇ ਸੀ ਮਗਰੂਬ ਹੋ ਬੇਬਸ ਕਰ ਚੁੱਕੇ। ਔਰ ਹਜ਼ਰਤ ਅਲੀ ਨੂੰ ਜੋ ਕੁਛ ਆਪ ਨੇ ਕਿਹਾ ਸੀ ਇਨਸ਼ਾਅੱਲਾ ਅਗਲੇ ਜੁਮੇ ਤੁਹਾਡੇ ਸਾਹਮਣੇ ਸਾਰੀ ਹਦੀਸਾਂ ਆ ਜਾਣਗੀਆਂ। ਰਾਈ ਖਾਮੀ ਹੋਈ ਤਾਂ ਜਾ ਕੇ ਪੁੱਛ ਲਿਓ, ਨਬੀ ਦੱਸ ਗਿਆ ਸੀ ਕਿ ਐਸ਼ਾ ਗਲਤ ਹੋਊਗੀ, ਮਾਵੀਆ ਗਲਤ ਹੋਊਗਾ, ਤੂੰ ਹੱਕ 'ਤੇ ਹੋਏਗਾ, ਅਤੇ ਚਿਕਤਰਾ ਕੋਈ ਨਹੀਂ, ਕਲਮਾ ਗਵਾ ਨਾ ਲੜਾਂ, ਮੈਂ ਕੁਰਾਨ ਨੂੰ ਮਨਾਉਣ ਲਈ ਲੜਿਆ, ਤੈਨੂੰ ਕੁਰਾਨ ਦੀ ਤਸਹੀ ਨਾਲ ਲੜਨਾ ਪੈਣਾ, ਲੜੀ। ਕਦੇ ਆਪਨੇ ਕਿਸੇ ਦੀ ਨਹੀਂ ਸੁਣੀ, ਸਭ ਸਹੀ ਹਦੀਸਾਂ 'ਚ ਮੌਜੂਦ ਆ, ਕਿਸੇ ਇੱਕ ਪਾਸੇ ਸਾਨੂੰ ਤਾਰੀਖਾਂ ਜਾਣ ਦੀ ਜ਼ਰੂਰਤ ਨਹੀਂ। ਬਦਕਿਸਮਤ ਲੋਕ ਜਿਹੜੇ ਅੱਲਾਹ ਦੇ ਰਸੂਲ ਦੇ ਅਹਿਲ ਬੈਤ ਦੇ ਦੁਸ਼ਮਣ ਹੋ ਕੇ ਉਹਨਾਂ ਦੇ ਦੁਸ਼ਮਣਾਂ ਨਾਲ ਮੁਹੱਬਤ ਕਰਦੇ, ਅੱਲਾਹ ਹਿਦਾਇਤ ਦੇ। ਵਾਖਿਰ ਉਦਾਵਨ ਅਲਹਮਦੁਲਿਲਾਹ ਰੱਬਿਲ ਆਲਮੀਨ, ਵਸੱਲੱਲਾਹ ਤਾਲਾ ਅਲਾ ਖੈਰ ਖਲਕੀ ਸੈਯਦਨਾ ਮੌਲਾਨਾ ਮੁਹੰਮਦਿਨ ਅਲੈਹਿ ਸੱਲਮ ਇਸਮੇ ਅਲਹਮਦੁਲਿਲਾਹ ਵਸਲਾਮੁਨ ਅਲਾ ਇਬਾਦਿਹਿ ਅਲਲਜ਼ੀਨਾ ਸੀ। ਮੈਂ ਮਿੰਬਰ ਰਸੂਲ 'ਤੇ ਬੈਠਾ, ਆਖਿਰ ਉਮਰ, ਅਗਰ ਇਸ ਬਾਰੇ 'ਚ ਕੁਛ ਥੋੜ੍ਹੀ ਬਹੁਤ ਲਚਕ ਹੁੰਦੀ ਤਾਂ ਮੈਂ ਇਸ ਉਮਰ 'ਚ ਬਦਨਾਮੀ ਨਾ ਲੈਂਦਾ, ਦਵਾਈ ਮਚੀ ਮਾਦੇ ਸਾਕਾ ਬਿਆਨ ਕਰਦਾ, ਮਗਰ ਮੇਰੇ ਇਮਾਨ ਨੇ ਮੈਨੂੰ ਮਜਬੂਰ ਕਰਤਾ ਕਿ ਅਗਰ ਮੈਂ ਚੁੱਪ ਰਹਾਂ ਤਾਂ ਗੁੰਗਾ ਸ਼ੈਤਾਨ। ਇਹਨਾਂ ਨੇ ਬਹੁਤ ਬੜੀ ਸ਼ਹਾਦਤ 'ਤੇ ਪਰਦਾ ਪਾਤਾ, ਔਰ ਬੜੇ ਜਿਹੜੇ ਪਿੱਛੋਂ ਸਾਜ਼ਿਸ਼ ਕਰਦੇ ਆਉਂਦੇ ਸੀ ਉਹਨਾਂ ਦੀ ਹਮਾਇਤ ਕਰਦੇ, ਇਸ ਪਾਰੋਂ ਉਹਨਾਂ 90 ਸਾਲ ਹਕੂਮਤ ਕੀਤੀ ਹੈ, ਬਾਅਦ 'ਚ ਅੱਬਾਸੀਆਂ ਨੇ 700 ਸਾਲ ਕੀ ਹਾਲੇ ਬੈਦ ਦੀ ਵਾਰੀ ਨਹੀਂ ਆਈ, ਉਹਨਾਂ ਆਪਣਾ ਪਰੋਬ ਗੰਢਾ ਕਰਾਇਆ, ਸਾਰੇ ਮੈਂਬਰ ਕਬਜ਼ੇ 'ਚ ਹੁੰਦੇ ਸੀ ਹਕੂਮਤ ਦੇ, ਹਦੀਸਾਂ ਫੈਲਾ ਦਿੱਤੀਆਂ ਇਹਨਾਂ ਦੀ, ਆਹ ਸ਼ਾਨਾ ਕਾਤਬੇ ਬਈ ਫਲਾਨੀ, ਤੁਹਾਡੇ ਸਾਹਮਣੇ ਪੜ੍ਹਤਾ ਕਿ ਹਦੀਸ ਆਲਮਾਂ ਨੇ ਆਖਿਆ ਮੁਆਵੀਆ ਰਜ਼ੀ ਦੀ ਸ਼ਾਨ 'ਚ ਇੱਕ ਹਦੀਸ ਵੀ ਸਹੀ, ਮਗਰ ਸੈਂਕੜੇ ਪੜ੍ਹੀ ਜਾਂਦੇ, ਝੂਠ ਬੋਲਦੇ। ਅਲੀ ਦੇ ਨਾਲ ਬਰਾਬਰੀ ਕਰੇ, ਅਲੀ ਚੋਹ ਜਿਹਨੂੰ ਹਜ਼ੂਰ ਨੇ ਆਖਿਆ ਤੂੰ ਮੇਰੇ ਲਈ ਇਸ ਤਰ੍ਹਾਂ ਜਿਵੇਂ ਮੂਸਾ ਨਾਲ ਹਾਰੂਨ, ਸਿਰਫ ਨਬੀ ਨਹੀਂ ਹੋਰ ਕੋਈ, ਉਹਦੇ ਨਾਲ ਮੁਕਾਬਲੇ ਕਰਦੇ, ਅੱਲਾ ਹਿਦਾਇਤ ਦੇ। ਇਹ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਇਹਨਾਂ ਦੇ ਜਵਾਬ ਇਨਸ਼ਾਅੱਲਾ ਫਿਰ ਹੀ ਹੋਣੇ, ਹੁਣ ਨਹੀਂ ਮੌਕਾ। ਇਹ ਖਿਲਾਫਤ ਰਾਸ਼ਦਾ ਕਾਨਫਰੰਸ ਮੁਨਕਦ ਹੋ ਰਹੀ ਹੈ, ਮਿੰਟ ਕੁੰਬੜੀ ਬਾਜ਼ਾਰ 5 ਫਰਵਰੀ ਬਰੋਜ਼ ਐਤਵਾਰ, ਜਿਸ ਨੇ ਅਜ਼ੀਮ ਸਕਾਲਰ ਮੀਆਂ ਜਮੀਲ ਸਾਹਿਬ ਔਰ ਦੂਸਰੇ ਖਿਤਾਬ ਫਰਮਾਏਗੇ 5 ਫਰਵਰੀ। ਤਹਿਰੀਕ ਇਸਲਾਮੀ ਕਈ ਪਰਸੋਂ ਬਰੋਜ਼ ਐਤਵਾਰ ਮੁਰਖਾ 5 ਮਸਜਿਦ ਚੋਂ ਇਹ ਕਿਤਾਬਾਂ ਵਗੈਰਾ ਜਿਹੜੀਆਂ ਬਾਹਰੋਂ ਤੁਹਾਨੂੰ ਮਿਲ ਸਕਦੀਆਂ। ਇਹ ਐਲਾਨ ਹੁਣ ਸੁਣ ਲਓ, ਮੇਰੇ ਸਾਹਮਣੇ ਬੈਠੇ ਔਰ ਇੱਕ ਬਹੁਤ ਬੜੇ ਆਲਮੇ ਦੀਨ ਨੇ ਜਿਹੜੇ ਉਸਤਾਦ ਆ ਸਾਡੇ ਇੱਥੇ, ਉਹਨਾਂ ਨੇ ਆਪ ਵੀ ਆਇਆ ਸੀ, ਸਿਫਾਰਿਸ਼ ਵੀ ਕੀਤੀ, ਔਰ ਇਹ ਆਦਮੀ ਨੇ ਜਿਹੜਾ ਇਹਨੂੰ ਮੈਂ ਜਾਣਨਾ, ਮੇਰਾ ਦੋਸਤ ਜੀ, ਇਹ ਮਸਜਿਦ ਦੀ ਜਗ੍ਹਾ ਲੈ ਬੈਠੇ ਅਤੇ 10,000 ਰੁਪਇਆ ਇਹਨਾਂ ਦੇ ਜਿੰਨੇ ਬਕਾਇਆ
ਅਤੇ ਹਾਲ ਇਹ ਆ ਵੀ ਹੁਣ ਇਹ ਮਸਜਿਦ ਨੂੰ ਵਿਚਾਰੇ ਜਾਂਦੇ ਦੂਜਿਆਂ ਕੋਲ ਲਈ ਨਾ ਉਹ ਗਲ ਫੜ ਲੈਂਦੀ ਵੀ ਤੁਸੀਂ ਮਾੜੋ ਯਾਰ ਜੀ ਤੁਹਾਡਾ ਖਿਰਦਾ ਇਸ ਤੋਂ ਅੱਜ ਦੇ ਜੁਮੇ ਖੁਦਾ ਵਾਸਤੇ ਮੁਹਰਮ ਦਾ ਮਹੀਨਾ ਇਹ ਵੀ ਹਦੀਸ ਪਾਕ ਸੁਣ ਲਓ ਕਿ ਰਸੂਲ ਕਰੀਮ ਅਲੈਹਿ ਸਲਾਮ ਨੂੰ ਜਦੋਂ ਪੁੱਛਿਆ ਸਹੀ ਮੁਸਲਿਮ ਤਿਰਮਿਜ਼ੀ 'ਚ ਕਿ ਅੱਲਾਹ ਦੇ ਰਸੂਲ ਫਰਜ਼ਾਂ ਤੋਂ ਇਲਾਵਾ ਕਿਹੜੀ ਨਮਾਜ਼ ਸਭ ਤੋਂ ਅਫਜ਼ਲ ਹੈ? ਫਰਮਾਇਆ ਤਹੱਜੁਦ। ਫਰਮਾਇਆ ਰੋਜ਼ੇ ਕਿਸ ਮਹੀਨੇ ਦੇ ਅਫਜ਼ਲ ਹੈ? ਰਮਦਾਨ ਸ਼ਰੀਫ ਤੋਂ ਬਾਅਦ। ਫਰਮਾਇਆ ਸ਼ਹਿਰੁੱਲਾਹ ਅਲਜ਼ੀ ਤਦੂਨਾ ਅਲਮੁਹੱਰਮ, ਜਿਸ ਮਹੀਨੇ ਨੂੰ ਅੱਲਾਹ ਦਾ ਮਹੀਨਾ ਕਿਹਾ ਜਾਂਦਾ, ਹਾਲਾਂਕਿ 12 ਮਹੀਨੇ ਅੱਲਾਹ। ਫਰਮਾਇਆ ਅੱਲਾਹ ਦਾ ਖਾਸ ਮਹੀਨਾ, ਅੜੇ ਦੇ ਅੰਦਰ ਜਿਹਨੂੰ ਤੁਸੀਂ ਮੁਹਰਮਾਂ ਦੇ ਇਹਦੇ ਰੋਜ਼ੇ ਨਫਲੀ ਬਹੁਤ, ਜਿਹਨਾਂ 'ਚੋਂ 9-10 ਤਾਂ ਬਿਲਕੁਲ ਹੀ ਰੱਖਣੇ ਚਾਹੀਦੇ ਆ, ਉਂਝ ਹੋਰ ਵੀ ਜ਼ਿਆਦਾ ਨਫਲੀ ਜਿੰਨੇ ਕੋਈ ਰੱਖ ਸਕੇ। ਅੱਲਾਹ ਦੇ ਰਸੂਲ ਦਾ ਫਰਮਾਨ ਹੈ ਕਿ ਫਰਜ਼ ਰੋਜ਼ੇ ਰਮਦਾਨ ਤੋਂ ਬਾਅਦ ਜ਼ਿਆਦਾ ਅਫਜ਼ਲ ਰੋਜ਼ੇ ਰਮਦਾਨ ਦੇ। ਇਹ ਨੇਕ ਅਮਲ ਇੱਕ ਆਪਣੇ ਦੱਸਿਆ, ਇਹ ਕਰੋ ਔਰ ਇਸ ਗੱਲ ਨੂੰ ਤੁਸੀਂ ਆਪਣੇ ਦਿਲਾਂ 'ਚ ਬਿਠਾਓ ਕਿ ਇਹਨਾਂ ਦਿਨਾਂ 'ਚ ਨੇਕੀ ਕਰਨਾ ਅੱਲਾਹ ਦਾ ਮਹੀਨਾ। ਇਹ 10,000 ਰੁਪਇਆ ਇੱਕ ਬੰਦਾ ਵੀ ਪੂਰਾ ਕਰ ਦੇ ਤਾਂ ਉਹਦੀ ਵੀ ਕਿਸਮਤ 'ਚ ਨੇਕੀ ਹੈ, ਮਗਰ ਜ਼ਿਆਦਾ ਵੀ ਕਰ ਦਿਓ ਤਾਂ ਅੱਛਾ, ਅੱਲਾਹ ਅਜਰ ਦੇ। ਜ਼ਿਆਦਾ ਤੋਂ ਜ਼ਿਆਦਾ ਤਾਵਨ ਕਰੋ, ਇਹ ਮਦਦ ਹੋਣੀ ਚਾਹੀਦੀ, ਇਹ ਬਿਲਕੁਲ ਖਾਲੀ ਨਾ ਜਾਣ। ਅੱਲਾਹ ਤਾਲਾ ਕਬੂਲ ਫਰਮਾਏ ਅਤੇ 10,000 ਰੁਪਇਆ ਮੇਰੇ ਭਰਾ ਫਿਰ ਕੇ ਸਾਰੇ ਨਾ ਸਫਾਂ ਇਕੱਠਾ ਕਰ ਦਿਓ ਅਤੇ ਰਾਜ਼ੀ ਹੋ ਜਾਏ ਮੌਲਾ ਵੀ। ਔਰ ਮੇਰੇ ਦੋਸਤ ਜਿਹੜੇ ਉਸਤਾਦ ਨਾਲ ਆਏ ਸੀ ਉਹ ਵੀ ਆਉਂਦੇ, ਮੌਲਾ ਤੁਹਾਡੇ ਭਰੋਸੇ ਮੈਂ ਨਾਲ ਆਇਆ, ਮੈਂ ਕੋਈ ਨਹੀਂ, ਮੇਰਾ ਭਰੋਸਾ ਕਦਾ ਅੱਲਾਹ ਦਾ, ਇਸ ਤੋਂ ਜੇ ਤਾਂ ਕਿਸਮਤ 'ਚ ਹੋਇਆ ਤਾਂ 10,000 ਬਣ ਜੂਗਾ, ਜੇ ਬਦਨਸੀਬੀ ਹੋਈ ਤਾਂ ਲੋਕ ਪੈਸੇ ਕੁੱਟ ਲੈਣਗੇ ਅਤੇ ਰਹਿ ਜਾਣਗੇ ਇਸ ਨੇਕੀ ਤੋਂ। ਇਹ ਹੁਣ ਮੇਰਾ ਤੁਹਾਡਾ ਆਪਣਾ ਮਾਮਲਾ ਕਿ ਨੇਕੀ ਖੱਟਣੀ ਹੈ ਕਿ ਨਹੀਂ ਖੱਟਣੀ, ਅੱਲਾਹ ਤੌਫੀਕ ਦੇ ਕਰ ਦਿਓ ਪੂਰਾ। ਅੱਲਾਹ ਮੁਸੱਲੇ ਅਲਾ ਸੈਯਦਨਾ ਵ ਨਬੀਨਾ ਮੁਹੰਮਦ ਵਅਲਾ ਆਲਿਹਿ ਵਸਾਹਬੀ ਬਾਰਕ ਵਸੱਲਮ। ਅੱਲਾਹੁਮਮਾ ਗਫਿਰ ਲਿਲ ਮੁਮਿਨੀਨਾ ਵਲ ਮੁਮਿਨਾਤ ਵਲ ਮੁਸਲਮੀਨਾ ਵਲ ਮੁਸਲਮਾਤ ਵਲ ਅਹਯਾ ਮਿਨ ਵਲ ਅਮਵਾਤ ਇਨਨਾ ਅੱਲਾਹ ਯਾਮੁਰ ਬਿਲ ਅਦਲਿ ਵਲ ਇਹਸਾਨਿ ਵ ਈਤਾਇ ਜ਼ਿਲ ਕੁਰਬਾ ਵਯਨਾ ਅਨਿਲ ਫਹਸ਼ਾਇ ਵਲ ਮੁਨਕਰ ਵਲ ਬਗੀ ਯਾਇਜ਼ੁਕੁਮ ਅੱਲਾਹ ਕੁਮ ਤਜ਼ਕਰੁਨ। ਨਾ ਪੈਸੇ ਇਕੱਠੇ ਕਰਨ ਅਤੇ ਨਾਲੇ ਸੁਣ ਲਓ, ਕਈ ਦੋਸਤਾਂ ਦੀ ਤਰਫੋਂ ਆਈਆਂ ਸੀ ਚਿੱਠਾਂ, ਕੁਛ ਹਕੀਕੇ ਦੇ ਬਾਰੇ ਕੋਈ ਆਉਂਦੇ ਸੀ ਲਾਹੌਰੋਂ ਦੋਸਤ ਆ, ਇਹ ਸੁਣ ਬਈ ਕਿ ਕਈ ਸਾਥੀਆਂ ਦਾ ਆਇਆ ਸੀ ਵੀ ਸਾਡੇ ਨਾਲ ਮਿਸਾਇਲ ਦਾ ਜਵਾਬ ਦਿਓ, ਵਕਤ ਹੋ ਜਾਂਦਾ ਜ਼ਿਆਦਾ। ਔਰ ਇਹ ਕਰੀਬ ਆਪਣੇ ਮਸਜਿਦ ਹੈ, ਉਹਨਾਂ ਭਾਈਆਂ ਵੀ ਆਖਿਆ ਵੀ ਅਸੀਂ 1:30 ਵਜੇ ਤੱਕ ਉਡੀਕਦੇ ਰਹਿੰਦੇ ਹਾਂ, ਫਿਰ ਤੁਸੀਂ ਆਪਣੀ ਗੱਲ ਕਰੋ ਫਿਰ ਖੁਤਬਾ ਸ਼ੁਰੂ ਕਰੋ। ਇਸ ਤੋਂ ਉਹਨਾਂ ਦਾ ਵੀ ਲਿਹਾਜ਼ ਕਰਨਾ, ਤੰਗ ਨਹੀਂ ਕਿਹਨੂੰ ਕਰਨਾ। ਅਤੇ ਬਾਕੀ ਜਿਹੜਾ ਨਾ ਇਹ ਕੰਮ ਉਹ ਹੁਣ ਸਾਥੀ ਜਿਹੜੇ ਸੀ ਸਵਾਲਾਂ ਵਾਲੇ ਲਾਹੌਰ ਵਾਲੇ ਪਰੇਸ਼ਾਨ ਨਾ ਹੋਣ, ਇਨਸ਼ਾ ਅੱਲਾਹ ਨਮਾਜ਼ ਤੋਂ ਬਾਅਦ ਮੈਂ ਹੁਜਰੇ 'ਚ ਬੈਠਣਾ, ਉੱਥੇ ਸਵਾਲ ਜਵਾਬ ਹੁੰਦੇ, ਉਹ ਜਿੰਨੇ ਵੀ ਮਸਾਇਲ ਹੈ ਉਹ ਰਿਕਾਰਡ ਵੀ ਹੋ ਜਾਣਗੇ ਇਨਸ਼ਾ ਅੱਲਾਹ, ਅਤੇ ਨਾਲ ਉਹਨਾਂ ਦਾ ਤਸੱਲੀ ਬਖਸ਼ ਜਵਾਬ ਵੀ ਹੋਜੂ। ਇੱਥੇ ਵਕਤ ਜਿਹੜਾ ਨਾਜ਼ੁਕ ਹੈ ਅਤੇ ਇਸ ਤੋਂ ਜ਼ਰਾ ਜਲਦੀ ਕਰਨ। ਇਹ ਮੌਲਾ ਵੀ ਕਿਤਾਬ ਲੈ ਕੇ ਆਏ ਮਦਨੀ ਸਾਹਿਬ ਇਨਸਾਨੀਅਤ ਮੌਤ ਕੇ ਦਰਵਾਜ਼ੇ ਪਰ, ਇਹਦੇ ਅੰਦਰ ਵੀ ਹਜ਼ਰਤ ਇਮਾਮ ਹੁਸੈਨ ਰਜ਼ੀ ਦੀ ਸ਼ਹਾਦਤ ਦਾ ਵੀ ਬਿਆਨ ਹੈ। ਇਹ ਮਦਨੀ ਸਾਹਿਬ ਕੋਲ ਲੈ ਲਿਓ, ਅੱਲਾਹ ਤੌਫੀਕ ਦੇ। ਚਲੋ ਚਲੋ ਅਸ਼ਤਰ ਨਖੀ ਫੀ ਜਮਾਤ ਉਸਮਾਨ, ਅੱਜ ਜਿਹੜੀ ਮਰਜ਼ੀ ਮਾਰਕ ਅਸ਼ਤਰਵਾਂ ਦਾ ਬੜਾ